शेरे पंजाब 600 AM ते निघा हार्दिक स्वागत है। मैं तुहाडा मेजबान हरजीत सिंह गिल, हरजीत सिंह गिल शो दे विच तुहाडे नाल 9 to 11 बजे तक मेरी सांझ रहनी है। 6 अक्तूबर का दिन है, वरा 2020 का है, मंगलवार है, तो 2282 नानक से संबत 552। अज के प्रोग्राम दे विच तुहाडे नाल गलबात पहले हिस्से दे विच जिहड़ी होनी है वह ये है कि फैडरल गवर्नमेंट ने मापिया ते दादे दादे दादियां ते नाने नानियां पेरेंट्स ते ग्रैंड पेरेंट्स दी दियां एप्लीकेशन खोलनियां 13 अक्तूबर नूं, 13 अक्तूबर तो लैके 3 नवंबर तक। इस ते गलबात होएगी कि यह एप्लीकेशन तो बाद लॉटरी सिस्टम जिहड़ा है वह लॉटरी सिस्टम दे विच की कहानी है, इस तो लोग की सोचते हैं, कुछ माहिर भी ये शामिल होंगे। तो उस तो बाद अगले हिस्से दे विच विलकिनसन वालों लिबरल बीसी लिबरल दे लीडर वालों जिहड़ी गल वीकेंड ते की गई सी सरी दे पुलिस दे बारे उहदा एक सर्वेखण होया, सर्वेखण च लोगों ने की किया वह गलबात होएगी। होर कई खबरां छोटियां छोटियां तुहाडे नाल, गवर्नमेंट इशू कैंपेन ट्रेल ते की हो रहा है, तो जॉन टर्नर साढ़े साबका प्रधानमंत्री अज सपुरदे खाक किए जा रहे हैं टोरंटो के इस समय, नवजोत सिद्धू कित्थे खड़ा, केड़ी कहानी हो रही है, मिडल ईस्ट दे विच की हो रहा है, ट्रंप ते बाइडन दोनों जे आउंदे ने कनेडा नूं किस तरह जिहड़ा होएगा, चर्च ऑफ इंग्लैंड दे विच छोटे बच्चों के नाल जिहड़ा सैक्सुअल अब्यूज़ होया उसकी गलबात नाल होएगी। तो टैक्सस दे विच एक होर स्या रंग का बंदा जिहड़ा है वह मारिया गया, उसकी गलबात तुहाडे नाल। इस देश दे विच ज्यों ही असी आने शुरू होए 1897 पहला कहिंदे ने 1900 च लाइए तो 120 वरे हो गए। इस देश की जब इमीग्रेशन की प्रवास की गल हुंदी दुनिया दे विचों इस देश नूं इस जगह पर रखा जाता है कि बहुत यार सौख है, पहला एक जना चले जाए फिर मापिया नूं सद्दू, मापिया दे नाल जवाक आउण जाणगे, जवाक जा आउणगे तां उत्थे जिंदगी जिहड़ी है वह सीधी होएगी। बच्चे छोटी उम्र दे विच 15 वरिया दे 16 वरिया दे 10 वरिया तो लैके जिन्ने ते 18 जां पहला 20 साल सी 21 साल सी कई बार तां वध उम्र दे भी, पर पढ़दे आउंदे जे वह पढ़ते आते तो उन्होंने इत्थे आ के वध उम्र दे विच भी उन्हां दी नाल डिपेंडेंट बन के आउंदे, ते जब 5-6 जणिआं दा कट्ठा जथा उतरदा वैनकूवर जां टोरंटो एयरपोर्ट ते तां बहजा बहजा हो जाती, जब आ के घरे बहिंदे धी दे जां पुत दे लहरां बहरां हो जांदियां, कहिंदे सिट लो सपंजा कल नूं जिंदगी शुरू है, इन्ना के कम सी। ते उत्थों दूजे दिन मिलन गिलन वाले आ जाते, तीजे दिन चलो भी सोशल इंश्योरेंस नंबर अपलाई कर चलिए, पुरानिया एस्ट्रो दियां बैना GMC दियां लद लेंदे ते चले जाते, उहदे बाद अपलाई करके आउंदे सिन नंबर, जवाक छोटियां दी एडमिशनां शुरू हो जांदियां स्कूलां दे विच, ते स्कूलां दे विच ओह जा वड़दे ते बाकी कामकार दी गल चलदी, जिथे प्रौणा जां पुत लग्गिया हुंदा है उत्थे देखदे वी कोई छेती जिहड़ा कम करन वाला उहनूं लै वड़दे, जे कोई ना कम करन वाला हुंदा तां बापू बेबे बड़े हुंदे उहनूं कहिंदे लै हुण जवाक सांभो तुसीं, जद बेबी नहीं सी प्लैन करदे, बेबी होए हुंदे सी लै बेबे आ इत्थों टूटी खोलनी है, इत्थों तत्ता पानी है, इत्थों ठंडा पानी है, आह फोन आऊगा तो इत्थे ऐं बोलना, दोनों बह जांदे गल चल पैंदी, घर रुड़ पैंदा, घर कहदा रुड़दा, बल्ले बल्ले हो जाती चैक, एक जिथे आउंदी उत्थे 4 चिकां जद पंजाबियां दे डिगण लगदियां तो हो जाती गल सीधी, बेसमेंट दे विच रहिंदा परिवार, बस 4 सालां दे विच जिहड़े जवान हो जाते मुछफुट हो जाते उन्हां दे विआह की गल हुंदी, कई बार करमी हुंदी पहलां वी 3 कुड़ियां जाणगियां, तिन्नां दे नाल गाहां परौणे दे भूआ चाचे ताए दे पुत आउणगे, इन्हां दा टैक्स बहुत है, पंजाब गया होया पहली बार मुड़ के बाद टैक्स बहुत आ, उत्थे टैक्स भर के फिर मैं थोड़ा टब्बर सद्दणा, रात नूं राठ होया परौणा कहिंदा बैठ के, इह फिर गल उत्थे विगड़िओ ना जाके, करम की गल चलनी आ मेरे टब्बर दे जीआं दे नाल, इहदा इहनां नाल विआह हो, गल पूरी हो जाती, जिंदगी रुड़ जाती, एक घर दा 30 जी कुछ दिनों दे विच हो जाते,
कुछ सालों च मतलब हो जाते। उहदे बाद ज्यों कंसरवेटिव सरकार जोर फड़ गई, उन्हां दी आइडियोलॉजी तुहानू सब नू पता है, उहदे विच फिर ज्यों गल चली कहनी आउणी ओवरहाल करन लगे। कारण पहला यह वध्या भी बैकलॉग हो गया, क्रैचैन दे टाइम दे विच बैकलॉग बैकलॉग बैकलॉग, लिबरल वाले अपनी रोटियां सेकते रहे इमीग्रेशन दे थले, दे दिओ एप्लीकेशन दे दिओ एप्लीकेशन दे दिओ एप्लीकेशन एप्लीकेशन, जे लाइन दे विच लगी पई होई फाइलां च सड़ जाणियां दिल्ली, इधर टैक्स दे दे बंदे दा बस हो जाणा, उहदा फायदा कोई नहीं सी। लोगों का रोह हो गया, लोग गल्लां करन लग गए, कणता गए क्रैचैन ते पाल मार्टन तो। उहदे बाद हरप्रोहणी आ गए, हरप्रोहणी लै आए तो उन्होंने फिर अपना एजेंडा कैनी करता गर्म, हौली हौली इमीग्रेशन में वो कहना ना ना ना, ना तुसी आपां बैकलॉग कढ देना थोड़ा, उन्होंने बंदे प्रचारन लग गए बैकलॉग कढ देंगे बैकलॉग कढ देंगे, की करोगे कहते सुपर वीजा देने थोड़े मापियां दा ठा आउण, रादर छे साल वेट करने लई तुसी छे महीने च मापे सदो, पुत्तां धीआं ने सुलाह कर ली बई यार साढ़े मापे हुण सानू उड़ीकदे आ उत्थे, इधर एप्लीकेशन दे राही सत्त साल आना नहीं, चल कोल तां आउण कोल तां रहण, पोते पोतियां नूं तां सांभण, सर्व होजू काम सही होजू। ओके एक्सैप्ट कर लिया, लोग करा लेंदे ने पेन, जिद्दण जिद्दण बखी च दर्द होवे उहदे बाद सिर दुखण लग जावे, सिर दुखना लगता ही नहीं क्योंकि बखी च जिहड़ी गोली वांगू दर्द आउंदा सी उहदे सामने सिर दा दर्द है ही नहीं। उह कहिंदे चल ठीक है फिर इस तरह करो सुपरवीजर तो सद लो, आउण मापे तो रहन जवाक तो सांभण, डिपेंडेंट पिछे रह गए, इमीग्रेशन कोई नहीं, कल नूं दसां वरिआं नूं कोई जिहड़ी है पेंशन मिलनी है वो नहीं, सिस्टम ब्रेक हो गया, लोग विजिट वीजे ते आउण लग गए, उहदे ते धांधलियां होण लग गईआं, अगे वीजा वधाओ जी ये ते दीजे ते बहुत ते गल्लां चल पईआं। हुण फिर दुबारा जित गए, जस्टिन ट्रूडो कहा ना ना ना, पेरेंट्स ते ग्रैंड पेरेंट्स तो मैं शाह रखने, ये तो लाइफ लाइन है कैनेडा दी, असी इंट्रोड्यूस करांगे फिर, पहला बैकलॉग क्लीयर कर ली। हुण बैकलॉग ये हुण किनू पता है बैकलॉग, बैकलॉग किन्ना है, किन्नियां एप्लीकेशन है, पारदर्शी सिस्टम कोई नहीं, पता कुछ नहीं लगता, थब्बा किन्ना 60,000 है जी 70,000 है। हुण उन्हां दे गां जिहड़े कैंडीडेट ने वो जिहड़ा हुण आके कहिंदे आ उहो प्रचारन लग जांदे आ, असीं बैटर दैन नथिंग ते सुलाह करके मापे सद ले, अच्छा उत्थों उह सद्दे दा सही, फिर उत्थे उह ऐथराइज़ नहीं कम करन लई, वर्क परमिट वाली कहानी चल पई, वर्क परमिट वाली कईआं दी चल पई, कई लीगल इलीगल कम करन लग गए, कैश ते करन लग गए, मावां बच्चे सांभण लग गईआं, बापू गोडे गोडे गारे च तुनता जाके 70 साल की उम्र च गम छू पा के। कारण क्योंकि खर्चे बहुत सी, कोई MSP कवर नहीं, कोई डॉक्टर कवर नहीं, कोई इमीग्रेशन नहीं, पिछे जवाक जिहड़े डिपेंडेंट रह गए वह झाकद बापू कुछ भेज, जिहड़े छोटी उम्र के कई तो छोटिया नूं छड्डिया चाचे तायां दे कोल, एडा ज़्यादा औखा करता कम। उस कम दे विचों फिर लिबरल कहिंदे चंगा ए उह करदे आ, जगों 13वीं कम जिहड़ा कदे भी कनेडा दे विच नहीं होया वह शुरू किया। वो की किया, वह कहिंदे एप्लीकेशन करो, एप्लीकेशन तो बाद फिर लॉटरी सिस्टम कर देंगे, फिर लॉटरियां सिस्टम होंदे ने भी 15-15 साल पेरेंट्स लई ब्लड रिलेशन लई अप्लाई तुसीं करो अमरीका च, ते उहदे बाद लॉटरी सिस्टम दे विच तुहाडा नाम आजू ते तुसीं उहनूं करा लो। ते हुण वो लॉटरी सिस्टम ने एडा कम खराब किया, वो लॉटरी सिस्टम दे विच दुनिया तंग हो गई, 70,000 बंदा 80,000 बंदा इक्के बंदा 4 कंप्यूटर तो जिहड़ा वह अप्लाई करता, 4 च वह नौ पै जाता एक बंदा, तो वह किवें पता लगू वह 3 ने नौ कढ़ तक नहीं। लॉटरी सिस्टम की दी है, लॉटरी सिस्टम च नौ की दा आऊ ये किने दसना, पारदर्शी सिस्टम है नहीं। हुण दुबारा फिर इस साल लई 10 जिहड़ा सिर्फ 10,000 वह कहिंदे इस बार लैना, तो 3 वीक का पीरियड है, 13 अक्तूबर तो शुरू होकर 3 नवंबर तक, वो बाद फिर जेडे स्पोंसर्स नूं इमीग्रेशन कनेडा गलबात करूँ तो 60 दिन एप्लीकेशन हो। 7782220600 मैं तो गलबात करनी चाहना है कि यह सिस्टम की पसंद है, तो
ਇਹਦੇ 'ਚ ਕੀ ਸੋਧਾਂ ਆਉਣ, ਕੀ ਤੁਹਾਡਾ ਸੁਨੇਹਾ ਜਾਵੇ। 7782220600 ਕੁਛ ਮੈਂ ਮਾਹਰ ਵੀ ਲੈਣ ਦੀ ਦਾ ਯਤਨ ਕਰ ਰਿਹਾ, ਕੋਸ਼ਿਸ਼ ਕਰਾਂਗਾ ਕੋਈ ਵਕੀਲ ਸਾਹਿਬ ਸੱਦੇ ਜਾਣ ਬ੍ਰਿਜਮੋਹਨ, ਉਹਨਾਂ ਨਾਲ ਮੈਂ ਕੋਸ਼ਿਸ਼ ਕਰ ਰਿਹਾ, ਉਹ ਜਿਹੜੇ ਨੇ ਕੋਰਟ ਦੇ ਵਿੱਚ ਨੇ ਸ਼ਾਇਦ ਆ ਜਾਣ। ਸਿਮਰਨ ਸਿੰਘ ਰੰਧਾਵਾ ਸਾਡੇ ਵਕੀਲ ਨੇ, ਉਹਨਾਂ ਨਾਲ ਮੈਂ ਗੱਲਬਾਤ ਕਰਨ ਦਾ ਕੋਸ਼ਿਸ਼ ਕਰ ਰਿਹਾ। ਇਹ ਜਿਹੜਾ ਕੁਛ ਹੋ ਰਿਹਾ ਇਹਦੇ 'ਤੇ ਕੋਈ ਗੱਲ ਹੋਣੀ ਚਾਹੀਦੀ ਹੈ। ਮੁੰਡੇ ਘਰਾਂ ਦੇ ਵਿੱਚ, ਧੀਆਂ ਘਰਾਂ ਦੇ ਵਿੱਚ ਡਿਪਰੈਸ਼ਨ ਦੇ ਵਿੱਚ ਚਲੇ ਗਏ, 5-5 ਸਾਲ ਹੋ ਗਏ ਉਹਨਾਂ ਨੂੰ ਇਹ 100 ਲੱਖ ਡਾਲਰ ਦਿਖਾਉਂਦਿਆਂ, ਅਤੇ ਉਹ ਕਿੰਨਾ ਚਿਰ ਦਿਖਾਉਣਗੇ? ਸਮਝ ਨਹੀਂ ਆਉਂਦੀ ਇਹ ਕੀ ਸਿਸਟਮ ਹੈ। ਹਰਜੀਤ ਗਿੱਲ ਸ਼ੋਅ ਦੇ ਵਿੱਚ ਤੁਸੀਂ ਸ਼ਾਮਲ ਹੋ ਸ਼ੇਰੇ ਪੰਜਾਬ ਰੇਡੀਓ 'ਤੇ। ਗੁਰਪ੍ਰੀਤ ਸਿੰਘ ਜੀ, ਤੁਸੀਂ ਏਅਰ 'ਤੇ ਹੋ, ਲਾਈਨ ਨੰਬਰ 1। ਸਤਿ ਸ਼੍ਰੀ ਅਕਾਲ ਵੀਰ ਜੀ। ਭਾਈ ਮੈਨੂੰ, ਮੈਂ 2012 ਜਿੱਥੇ ਕੈਨੇਡਾ ਆਇਆ ਸੀ ਤੇ ਉਦੋਂ ਦਾ ਹੀ ਮੈਂ ਆਪਣੇ 13 ਜੀ ਟਰੱਕ ਚਲਾਉਣ ਲੱਗਿਆ ਤੇ ਟੈਕਸ ਫੁੱਲ ਭਰਦਾ ਵਾ। ਹੁਣ 4-5 ਸਾਲ ਹੋ ਗਏ, ਮੇਰੇ ਪੇਰੈਂਟਸ ਵੈਸਟਰਵੀਏ ਦੇ ਆਉਂਦੇ ਆ, $2000 ਦੀ ਟੈਕਸ, 2000-2500 ਦੀ, ਤੇ 2000 ਈਚ ਬੰਦੇ ਦਾ। ਹਾਂਜੀ, ਇੰਸ਼ੋਰੈਂਸ ਭਰ ਰਿਹਾ ਵਾ ਮੈਂ, 4000 ਆਪਣੇ ਸਾਲ ਦਾ ਇੰਸ਼ੋਰੈਂਸ ਤੇ $4000 ਹੀ ਪੈਂਦਾ ਵਾ ਟੈਕਸ ਦਾ ਹਰ ਇੱਕ ਸਾਲ ਜਿਹੜਾ ਮੈਂ ਭਰਦਾ ਵਾ। ਜੇ ਮੈਂ ਨਹੀਂ ਖਾਦਾ ਤਾਂ ਮੈਂ ਇੱਥੇ ਇੱਕ ਬੰਦਾ, ਮੈਂ ਜਾਂ ਮੇਰੀ ਵਾਈਫ ਨੂੰ ਕੰਮ ਛੱਡੂਗਾ, ਕਰੀਏ ਕੀ, ਕੋਈ ਆਉਂਦਾ ਹੀ ਨਹੀਂ। 5 ਸਾਲ ਹੋ ਗਏ, $8000 ਦਾ ਪੱਕਾ ਹੀ ਕਰਜ਼ਾ। ਅੱਛਾ ਗੁਰਪ੍ਰੀਤ ਸਿੰਘ ਜੀ, ਇਹ ਦੱਸੋ ਉਹ ਜਿਹੜੀ ਇਹ ਹੁਣ ਐਪਲੀਕੇਸ਼ਨ ਲੈਂਦੇ ਆ ਉਹਦੇ ਵਿੱਚ ਨਾਂ ਆਇਆ ਤੁਹਾਡਾ ਕਿਤੇ? ਨਹੀਂ, ਮੈਂ ਲਾਸਟ ਈਅਰ, ਉਸ ਤੋਂ ਪਹਿਲਾਂ ਵੀ ਸ਼ਾਇਦ ਮੈਂ ਟਰਾਈ ਕੀਤਾ ਸੀ, ਪਰ ਲਾਸਟ ਈਅਰ ਤਾਂ ਮੈਨੂੰ ਯਾਦ ਆ ਮੈਂ ਇੰਡੀਆ ਨੂੰ ਗਿਆ ਸੀਗਾ, ਉਸ ਤੋਂ ਬਾਅਦ 'ਚ ਇੱਥੇ ਮੈਂ ਵਕੀਲ ਨੂੰ ਪੈਸੇ ਲੈ ਗਿਆ, ਵਕੀਲ ਨੇ ਲਾਇਆ ਕਿ ਨਹੀਂ ਲਾਇਆ ਇਹ ਨਹੀਂ ਪਤਾ, ਆਇਆਂ ਨੂੰ ਕਹਿੰਦਾ ਉਹਦਾ ਜੀ ਹੋਇਆ ਨਹੀਂ। ਮੈਨੂੰ ਲੱਗਦਾ ਕਿ ਜੇ ਵਕੀਲ ਨੇ 10 ਬੰਦਿਆਂ ਦੀਆਂ 20 ਬੰਦੇ ਦੀਆਂ ਫਾਈਲਾਂ ਫੜ ਲਈਆਂ ਹੋਣਗੀਆਂ, ਕਿਹਦੀ ਕਿਹਦੀ ਫਾਈਲ ਲਊਗਾ ਉਹ? ਭਾਈ ਸਾਹਿਬ, ਵਕੀਲ ਦਾ ਤਾਂ ਬਾਅਦ ਚ ਆਊ ਨਾ, ਜੇ ਤੁਹਾਡਾ ਜਿਹੜਾ ਆਨਲਾਈਨ ਅਪਲਾਈ ਕਰਨਾ 10000 ਚ ਨਾਂ ਆਊਗਾ, ਵਕੀਲ ਤਾਂ ਬਾਅਦ ਚ ਨਾਮ ਆਊਗਾ। ਮੈਂ ਉਹੀ ਦੱਸਦਾ ਵੀ ਸਾਨੂੰ ਉਸ ਟਾਈਮ ਪਤਾ ਨਹੀਂ ਸੀ, ਇਹ ਹੁੰਦਾ ਵੀ ਵਕੀਲ ਤੋਂ ਕਰਾ ਲਓ, ਪਰ ਮੈਂ ਜਿਹੜਾ ਜਿੰਨਾ ਮੈਂ ਪਤਾ ਕਰਿਆ ਜਿੰਨੇ ਬੰਦਿਆਂ ਨੇ ਆਪਣੇ ਆਪ ਅਪਲਾਈ ਕੀਤਾ ਉਹਨਾਂ ਬੰਦਿਆਂ ਦੇ ਤਕਰੀਬਨ ਜਿੰਨੇ ਮੇਰੀ ਨੌਲੇਜ ਦਾ ਲੱਗ ਗਿਆ, ਹੁਣ ਮੈਂ ਇਸ ਵਾਰ ਟਰਾਈ ਆਪ ਹੀ ਕਰੂੰਗਾ। ਤੇ ਮੈਂ ਜਿਹੜੇ ਬੰਦੇ ਸੁਣਦੇ ਆ ਮੈਂ ਕਹਿੰਦਾ ਆਪਣੇ ਆਪ ਟਰਾਈ ਕਰਿਓ, ਕਦੇ ਕਿਸੇ ਵਕੀਲ ਤੋਂ ਨਾ ਲਵਾਇਓ, ਕਦੇ ਕਿਸੇ ਦੂਜੇ ਤੋਂ ਲਵਾਇਓ। ਬੰਦੇ ਨੇ ਨਾਲ ਅਪਲਾਈ ਕੀਤਾ, ਉਹਨੇ ਕਹਿ ਦਿੰਦਾ ਵੀ ਮੈਂ ਅਪਲਾਈ ਕੀਤਾ ਸੀ, ਤੁਹਾਡਾ ਲੱਗੇ $1000 ਲੈ। ਧੰਨਵਾਦ ਵੀਰ ਜੀ। ਗੁਰਪ੍ਰੀਤ ਸਿੰਘ ਗੱਲਬਾਤ ਕਰ ਰਹੇ ਸੀ ਪ੍ਰੋਗਰਾਮ ਤੁਹਾਡੇ ਤੱਕ, ਡੇ ਟੂ ਡੇ ਹੋਲਸੇਲ ਕੈਸ਼ ਐਂਡ ਕੈਰੀ। ਸਰੀ ਦੇ ਵਿੱਚ ਨਾ ਜੇ ਤੁਸੀਂ ਜਾਵੋ 128 ਸਟਰੀਟ 'ਤੇ, 128 ਸਟਰੀਟ 'ਤੇ 74-83 'ਤੇ ਇੱਕ, ਜਦ 76 ਵਾਲੇ ਪਾਸੇ ਨੂੰ ਜਾਓ ਨਾ ਖੱਬੇ ਬੰਨੇ ਵੇਖਿਓ, ਵੇਅਰ ਹਾਊਸ ਹੈ। ਵੇਅਰ ਹਾਊਸ ਇੱਕ ਨਹੀਂ, ਕਈ ਵੇਅਰ ਹਾਊਸ ਨੇ, ਅਤੇ ਉਹਦੇ ਵਿੱਚ ਵੜ ਕੇ ਵੇਖਿਓ, ਤੁਹਾਨੂੰ ਲੱਗੂ ਕਿ ਪੰਜਾਬੀਆਂ ਦੇ ਕੌਸਕੋ 'ਚ ਆ ਵੜੇ। ਉਹਦੇ 'ਚ ਗਰੋਸਰੀ ਅਤੇ ਘਰ ਦੀਆਂ ਹੋਰ ਆਈਟਮਾਂ, ਤਾਜ਼ੇ ਜਿਹੜੇ ਸਬਜ਼ੀਆਂ ਅਤੇ ਫਲ, ਹੋਰ ਕਿਚਨ ਦਾ ਮਤਲਬ, ਇੱਕ ਘਰ ਬੰਨਣਾ ਹੋਵੇ ਵਿੱਚ ਦੀ ਲੰਘੇ ਆਓ ਅਤੇ ਘਰ ਬੰਨਿਆ ਜਾਓ। ਕੁਆਲਿਟੀ ਇਹ ਉਹ ਨੇ ਜਿਹੜੇ ਗੁਰੂ ਜੀ ਪ੍ਰੋਡਕਟ ਨੇ, ਜਿਹੜੇ ਜਲੰਧਰ ਤੋਂ ਇੱਥੇ 70% ਸਮਾਨ ਉਹ ਡਿਲੀਵਰ ਪਹਿਲਾਂ ਕਰਦੇ ਰਹੇ ਨੇ, ਉਹਨਾਂ ਨੇ ਸ਼ੁਰੂ ਕੀਤਾ ਡੇ ਟੂ ਡੇ ਹੋਲਸੇਲ। 74-83-128 ਸਟਰੀਟ 'ਤੇ daetodayholesale.ca ਇਹ ਉਹਨਾਂ ਦਾ ਨੰਬਰ ਹੈ, ਵੈਬਸਾਈਟ ਹੈ। ਇਹਦੇ 'ਤੇ ਜਾ ਕੇ 604-503-8787 ਨੰਬਰ ਹੈ, ਸਾਰਾ ਸਮਾਨ ਤੁਹਾਡੇ ਘਰ ਦਾ, ਗਰੋਸਰੀ ਤੋਂ ਲੈ ਕੇ ਘਰ ਨੂੰ ਸਾਜੋ ਸਮਾਨ, ਅਤੇ ਤੰਦੂਰ ਵੀ ਇਹਨਾਂ ਦੇ ਹੈਗੇ ਆ ਜੇ ਬਾਹਰ ਭੱਠੀ ਲਾਉਣੀ ਹੈ। ਡੇ ਟੂ ਡੇ, ਡੇ ਟੂ ਡੇ ਹੋਲਸੇਲ .ca ਹਰਜੀਤ ਸਿੰਘ ਗਿੱਲ ਸ਼ੋਅ ਦੇ ਸਪੋਂਸਰ ਨੇ। ਸਰ ਪਰਮਵੀਰ ਸਿੰਘ ਗਰੇਵਾਲ ਜੀ, ਤੁਸੀਂ ਏਅਰ 'ਤੇ ਹੋ। ਹੈਲੋ ਬਾਈ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। ਬਾਈ ਇੰਨਾ ਔਖਾ ਕੰਮ ਨਾ, 4 ਸਾਲ ਤੋਂ ਤਾਂ ਮੈਂ ਇਨਕਮ ਬਣਾ ਰਿਹਾ, ਫਿਰ ਬੇਟੀ ਹੋਈ, ਇਨਕਮ ਮੈਨੂੰ ਹੋਰ ਵਧਾਉਣੀ ਪੈ ਗਈ, ਵੀ ਫੈਮਿਲੀ ਮੈਂਬਰ ਹੁਣ 5 ਹੋ ਗਏ। ਠੀਕ ਹੈ ਜੀ। ਫਿਰ ਇੰਸ਼ੋਰੈਂਸ ਦਾ ਬਾਈ ਦੱਸ ਗਿਆ, ਹੁਣ ਮੈਂ ਆਪਦੇ ਪੇਰੈਂਟਸ ਦਾ ਕਹਾਂ, ਮੇਰੇ ਪੇਰੈਂਟਸ ਤਾਂ ਇੱਥੇ ਸਾਡੇ ਕੋਲ ਆ, ਸੁੱਖ ਬਹੁਤ ਆ ਵੀ ਹਾਂ ਚੱਲ ਜਵਾਕਾਂ ਨੂੰ ਸਾਂਭ ਰਹੇ ਆ। ਹੁਣ ਮੈਡੀਕਲ ਦੀ ਸਭ ਤੋਂ ਵੱਡੀ ਪ੍ਰੋਬਲਮ ਆ ਰਹੀ ਹੈ, ਜੇ ਮੈਂ ਕਹਾਂ ਇੰਸ਼ੋਰੈਂਸ ਵਾਲੇ ਕਹਿੰਦੇ ਜੀ ਜੇ ਤਾਂ ਐਮਰਜੈਂਸੀ ਆ ਕੋਈ ਫੇਰ ਤਾਂ ਅਸੀਂ ਕਵਰ ਕਰਦੇ ਹਾਂ, ਉਹ ਵੀ 1 ਟਾਈਮ, ਜੇ ਨਾਨ ਐਮਰਜੈਂਸੀ ਚੀਜ਼ ਆ ਉਹ ਕਵਰ ਨਹੀਂ ਹੁੰਦੀ। ਹੁਣ ਮੇਰੇ ਮੰਮਾ ਦਾ ਮੋਢਾ ਦੁਖਦਾ, ਉਹ ਮੈਂ ਪੱਲਿਓ ਇਲਾਜ ਦੇ ਰਿਹਾ ਵੀ ਹਾਂ, ਕਦੇ $600 ਫੀਸ ਆ, ਕਦੇ $800 ਫੀਸ ਆ,
ਠੀਕ ਹੈ ਜੀ। ਹੁਣ ਡੈਡੀ ਦੇ ਮੋਤੀ ਆ ਗਿਆ, ਦੋਨੇ ਅੱਖਾਂ ਦਾ ਆਪਰੇਸ਼ਨ ਹੋਣਾ, ਇੰਡੀਆ ਕਰਕੇ ਇੰਡੀਆ ਜਾ ਨੀ ਸਕਦੇ ਕੋਵਿਡ ਆ, ਠੀਕ ਹੈ ਜੀ। ਡਾਕਟਰ ਨੇ 23,000 ਇੱਕ ਅੱਖ ਦਾ ਮੰਗਿਆ, ਇੰਸ਼ੋਰੈਂਸ ਵਾਲਿਆਂ ਨੂੰ ਪੁੱਛਿਆ, ਉਹ ਕਹਿੰਦੇ ਨਾ ਜੀ ਨਾ, ਇਹ ਐਮਰਜੈਂਸੀ ਥੋੜੀ ਆ, ਬੰਦਾ ਥੋੜੀ ਮਾਰ ਰਿਹਾ। 23,000 ਪਰਮਵੀਰ, 23,000 ਇੱਕ ਅੱਖ ਦਾ? ਹਾਂਜੀ, ਕਿਉਂਕਿ ਉਹ ਇੱਥੇ ਉਹ ਨੇ ਆਪਣੇ ਕਹਿ ਲੋ ਇੰਸ਼ੋਰੈਂਸ ਕੱਖ ਨੀ ਕਵਰ ਕਰ ਰਹੀ ਉਹਦਾ, ਮੈਨੂੰ ਨੀ ਪਤਾ ਮੈਂ ਕਾਹਦਾ ਸਾਲ ਦਾ 4,000 ਦੇ ਰਿਹਾ। ਤੇ ਉਹ ਕੀ ਕਹਿੰਦੇ ਅੱਖਾਂ ਦੀ, ਅੱਖਾਂ ਕਵਰ ਨੀ ਹੈ ਉਹਦੇ ਚ? ਉਹ ਕਹਿੰਦੇ ਜੀ ਜੇ ਤਾਂ ਕੁਛ ਵੱਜਿਆ ਐਕਸੀਡੈਂਟ ਹੋ ਗਿਆ ਫੇਰ ਤਾਂ ਅੱਖ ਕਵਰਡ ਆ, ਇਹ ਚੀਜ਼ ਆਹ ਗਈ ਇਹ ਨੀ ਕਵਰਡ। ਸਾਰੇ ਪਾਸੇ ਲੱਗੇ ਹੋਏ ਵੀ ਭਰਦੀ ਹੈ ਫਾਰਮ, ਦੋ ਜਾਣੇ ਦਾ ਭਰਨ ਕਰਕੇ ਟਾਈਮ ਲੱਗਣਾ ਸੀ ਜ਼ਿਆਦੇ, ਠੀਕ ਹੈ ਜੀ। ਪਹਿਲੀ ਗੱਲ ਤਾਂ ਲੌਗਇਨ ਨੀ ਹੋਇਆ ਅੱਧਿਆਂ ਦਾ, ਮਤਲਬ ਸਾਈਟ ਤੇ ਨੀ ਖੁੱਲੀ ਜਿਹਦੀ ਮੇਰੀ ਖੁੱਲੀ, ਜਾਨੂੰ ਮੈਂ ਡਨ ਕੀਤਾ ਦੋ ਜਾਣੇ ਦੀ ਇਨਫੋਰਮੇਸ਼ਨ ਭਰ ਕੇ, ਜਦ ਤੂੰ ਪਹਿਲਾਂ ਤਾਂ ਹੋ ਲਿਆ ਕੰਮ, ਇਹਨਾਂ ਨੇ ਇੱਕ ਇੱਕ ਸਪੋਂਸਰ ਕਰਨਾ ਸੀ ਉਹ ਲੱਕੀ ਰਹਿ ਗਏ। ਉਹ ਤੋਂ ਪਹਿਲਾਂ ਫਾਈਲਾਂ ਭਰ ਭਰ ਭੇਜੀਆਂ, ਹਰ ਵਾਰੀ ਕਹਿ ਦਿੰਦੇ ਜੀ ਜਿਹੜੇ ਫਸਟ ਕਮ ਫਸਟ ਸਰਵ ਫਾਈਲ ਭੇਜ ਦੋ, ਉੱਥੇ ਜਾ ਕੇ ਮੁੜ ਕੇ 6 ਮਹੀਨੇ ਮਗਰੋਂ ਕਹਿ ਦਿੰਦੇ ਜੀ ਨਹੀਂ ਜੀ ਤੁਹਾਡਾ ਤਾਂ ਨੰਬਰ ਹੀ ਹੈ ਨੀ, ਉਹ ਤੋਂ ਪਹਿਲਾਂ ਵਾਲਿਆਂ ਦਾ ਹੋ ਗਿਆ ਫਾਈਲ ਵਾਪਸ ਲੈ ਲਓ। ਸੋ ਮਤਲਬ ਬਹੁਤ ਪ੍ਰੋਬਲਮ ਵੀ ਇਹਨਾਂ ਨੂੰ ਚਾਹੀਦਾ ਵੀ, ਠੀਕ ਹੈ ਬੈਕਲੌਗ ਬਣਦੀ ਹੈ ਮੈਂ ਮੰਨਦਾ ਇਹਨਾਂ ਦੀ ਗੱਲ, ਵੀ ਘੱਟ ਘੱਟ ਤੁਸੀਂ ਹੋਰ ਨੀ ਤਾਂ ਮੈਡੀਕਲ ਤਾਂ ਦੇ ਦੋ, ਵੀ ਅਸੀਂ ਤੰਗ ਨੀ ਕਰਦੇ ਵੀ ਹਾਂ ਘੱਟ ਘੱਟ ਸਾਨੂੰ ਤਾਂ ਕੁਛ ਸੌਖਾ ਹੋਵੇ, ਵੀ ਕਿਸੇ ਪਾਸੇ ਤਾਂ ਬੰਦਾ ਸੌਖਾ ਰਹੇ ਵੀ ਚਲੋ ਵੀ ਚੱਲ ਠੀਕ ਆ, ਤੁਸੀਂ PR ਨੀ ਦੇਣੀ, ਤੁਸੀਂ ਪੈਨਸ਼ਨ ਦੇਣ ਤੋਂ ਡਰਦੇ ਹੋ, ਘੱਟੋ ਘੱਟ ਮੈਡੀਕਲ ਦਾ ਸਟੂਡੈਂਟ ਨੂੰ ਦਿੰਦੇ ਹੋ ਯਾਰ ਮੈਡੀਕਲ $15 ਨੂੰ, ਮੈਂ ਸਟੂਡੈਂਟ ਆਇਆ ਸੀ ਮੈਂ ਪੇ ਕਰਦਾ ਰਿਹਾ, ਤੁਸੀਂ ਇਹਨਾਂ ਦੀ ਸੇਮ ਉਹ MSP ਚਾਲੂ ਕਰ ਦੋ, ਮੈਡੀਕਲ ਤਾਂ ਦੇ ਦੋ ਘੱਟੋ ਘੱਟ, ਕਰਨਾ ਸ਼ੁਰੂ ਕਰ ਦਾਂ ਰਾਈਟ, ਮੈਨੂੰ ਕੋਈ ਪ੍ਰੋਬਲਮ ਨੀ ਕਰ ਦਿੰਦੀ, PR ਨਹੀਂ ਹੁੰਦੀ ਘੱਟੋ ਘੱਟ, ਇਹ ਤਾਂ ਹੈ ਵੀ ਉਹ ਸੇਫ ਨੇ, ਮੈਂ ਹੁਣ ਨਾ ਕਰ ਲਿਆ ਜੋਗਾ ਹੀ, 23,000 ਉੱਧਰ ਲਾਊਂਗਾ, 7-8 ਸੌ ਸਾਲ ਹਰ ਵਾਰੀ ਲੱਗ ਜਾਂਦਾ ਡਾਕਟਰ ਦੇ ਜਾਂਦੇ ਆ, ਬੰਦਾ ਕੀ ਕਮਾਵੇ ਉੱਤੋਂ ਹੀ ਹੋਏ, ਟੈਨਸ਼ਨ ਇੰਨੀ ਆ। ਬਿਲਕੁਲ ਪਰਮਵੀਰ, ਮੈਂ ਸਮਝਦਾ ਤੁਹਾਡੀ ਮੁਸ਼ਕਲ, ਬਹੁਤ ਜ਼ਿਆਦਾ ਔਖਾ ਹੈ। ਸ਼ਾਹ ਅਮਰੀਕ ਸਿੰਘ ਰੇਹਿਲ ਜੀ, ਲਾਈਨ ਨੰਬਰ 3। ਸਤਿ ਸ਼੍ਰੀ ਅਕਾਲ ਰੀਲ ਸਾਹਿਬ। ਗਿੱਲ ਸਾਹਿਬ ਪਤਾ ਕੀ ਆ, ਇਹ ਠੀਕ ਹੈ ਭਰਨ ਦਾ ਥੋੜਾ ਹੈਗਾ ਤਾਂ ਸੌਖਾ ਕੰਮ ਆ, ਏਡਾ ਔਖਾ ਵੀ ਨਹੀਂ ਹੈ। ਪਿਛਲੇ ਸਾਲ ਅਸੀਂ ਭਰੀ ਸੀ, ਭਰੀ ਗਈ ਸੀ ਐਪਲੀਕੇਸ਼ਨ, ਲੇਕਿਨ ਜਿਹੜੇ ਕਹਿੰਦੇ ਨੇ ਬਿਜਾਈ ਜੀ ਕਹਿ ਦੇ ਪਹਿਲਾਂ ਵਕੀਲ ਨੂੰ, ਵਕੀਲ ਤਾਂ ਅੱਖੇ ਨੀ ਖੁੱਲਦੀ, ਵਕੀਲ ਨੂੰ ਅਸੀਂ ਵੀ ਕਿਹਾ ਸੀ ਤੇ ਵਕੀਲ ਦਾ ਕਹਿੰਦਾ ਮੇਰੇ ਨਾਲ ਸਾਈਡ ਨੀ ਖੁੱਲੀ, ਜਾਨੂੰ ਸਾਈਡ ਖੁੱਲੀ ਕਿਹਾ, ਜਾਨੂੰ ਕੰਮ ਹੋ ਗਿਆ। ਬਿਲਕੁਲ ਆਪ ਭਰੇ ਪਹਿਲਾਂ, ਆਪ ਬੰਦਾ ਕੋਸ਼ਿਸ਼ ਕਰੇ ਘਰੋਂ ਐਪਲੀਕੇਸ਼ਨ ਭਰਨ ਦਾ, ਕੋਈ ਚੱਕਰ ਨੀ, ਗੱਲ ਬਾਅਦ ਚ ਵਕੀਲ ਨਾਲ ਕਰ ਲਓ ਤੁਸੀਂ ਟਾਈ ਅਪ। ਪਰ ਵੀਰ ਜੀ ਐਪਲੀਕੇਸ਼ਨ ਤੋਂ ਬਾਅਦ ਫਿਰ ਲੋਟਰੀ ਚ ਨਾਂ ਵੀ ਆਉਣਾ ਚਾਹੀਦਾ ਨਾ? ਹਾਂ, ਲੋਟਰੀ ਚ ਨਾਂ ਆਉਣਾ ਵੀ, ਉਹ ਵੀ ਲੱਕੀ ਹੈ, ਲੇਕਿਨ ਜਿਹੜਾ ਸੁਪਰਵਾਈਜ਼ਰ ਦੇ ਉਰੇ ਹੁੰਦਾ ਨਾ, ਉਹਦੇ ਇਹਨਾਂ ਨੂੰ ਮੈਡੀਕਲ ਕਵਰ ਕਰ ਦੇਣਾ ਚਾਹੀਦਾ, ਚਲੋ ਬਾਕੀ ਦਾ ਹੋਰ ਤਾਂ ਕੋਈ ਤੰਗੀ ਨਹੀਂ ਹੁੰਦੀ, ਅਗਲੇ ਨੂੰ ਮੈਡੀਕਲ ਦੀ ਤੰਗੀ ਹੋ ਜਾਂਦੀ ਹੈ। ਥੈਂਕ ਯੂ ਰੀਹਲ ਸਾਹਿਬ। ਗੱਲ ਇੱਕ ਜਿਹੜੀ ਆ ਰਹੀ ਆ, ਪਰਮਵੀਰ ਦੀ ਤੁਸੀਂ ਦੇਖ ਰਹੇ ਸੀ ਵੀ ਕਿੰਨੀ ਕਿੰਨਾ ਗੁੱਸਾ ਅਤੇ ਕਿੰਨਾ ਦੁੱਖ ਹੈ, ਐਟਲੀਸਟ ਹੋਰ ਨਹੀਂ ਕੁਛ, MSP ਉਹ ਕਵਰ ਕਰਦੇ ਹੋ, ਹੋਰ ਵੀ ਦਿੰਦੇ ਹੋ, 15 ਲੈ ਲਓ, 20 ਲੈ ਲਓ, 30 ਲੈ ਲਓ, ਕੁਛ ਲੈ ਲਓ। SRT ਲੋਜਿਸਟਿਕਸ ਨੂੰ Class 1 ਲਾਈਸੈਂਸ ਡਰਾਈਵਰ ਚਾਹੀਦੇ ਨੇ। SRT ਲੋਜਿਸਟਿਕਸ ਡਰਾਈਵਰ ਓਨਰ ਓਪਰੇਟਰ ਹਾਇਰ ਕਰ ਰਹੇ ਨੇ, ਫਲੈਟ ਬੈੱਡ, ਸਟੈਪ ਡੈੱਕ, ਵੈਨ ਅਤੇ ਡਰਾਈਵ ਵੈਨ ਅਤੇ ਰੀਫਰ ਦਾ ਕੰਮ ਹੈ। BC ਤੋਂ ਮੈਨੀਟੋਬਾ, ਅੰਟੇਰੀਓ, ਕਬੈਕ, ਕੈਲੀਫੋਰਨੀਆ, ਅਰੀਜ਼ੋਨਾ, ਟੈਕਸਿਸ ਅਤੇ ਫਲੋਰੀਡਾ ਅਤੇ ਈਸਟਰਨ US ਦੇ ਲੋਡ ਨੇ। ਟੀਮ ਡਰਾਈਵਰ ਅਪਲਾਈ ਕਰ ਸਕਦੇ ਨੇ, ਘੱਟੋ ਘੱਟ ਸਾਲ ਦਾ ਤਜਰਬਾ ਚਾਹੀਦਾ, ਵਧੀਆ ਪੇ ਅਤੇ ਡੈਡੀਕੇਟਡ ਲੇਨ ਜਿਹੜੀਆਂ ਨੇ ਅਸਾਈਨ ਹੋਣਗੀਆਂ। 604-825-1507 604-825-1504 602-604-625-1504 604-625-1607-604-613-6234 SRT ਲੋਜਿਸਟਿਕਸ ਨੂੰ Class 1 ਡਰਾਈਵਰ ਅਤੇ ਓਨਰ ਆਪਰੇਟਰ ਚਾਹੀਦੇ ਨੇ। ਸਰ ਜਸਵਿੰਦਰ ਸਿੰਘ ਵਿਦੇਸ਼ਾ ਜੀ, ਤੁਸੀਂ ਏਅਰ 'ਤੇ ਲਾਈਨ ਨੰਬਰ 1। ਰਾਜੀ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਰਾਜੀ ਸਿੰਘ ਜੀ, ਇਹ ਜਿੱਦਾਂ ਤੁਸੀਂ ਮੈਂਸ਼ਨ ਕੀਤਾ, ਕਾਲਰਾਂ ਨੇ ਵੀ ਦੱਸਿਆ, ਇਹ 'ਚ ਕਈ ਮੁੱਦੇ ਨੇ ਜੀ। ਦੇਖੋ, ਇਹ ਜਿਹੜੀ ਪ੍ਰੋਬਲਮ ਆ ਨਾ, ਫੈਮਿਲੀ ਕਲਾਸ ਇਮੀਗ੍ਰੇਸ਼ਨ ਜਦੋਂ ਓਪਨ ਸੀਗੀ ਪਹਿਲਾਂ, ਤੁਸੀਂ ਹੁਣ ਇੰਪਲਾਇਰਾਂ ਨੂੰ ਪੁੱਛ ਕੇ ਦੇਖੋ ਜੀ, ਲੇਬਰ ਉਹਨਾਂ ਨੂੰ ਕਿਉਂ ਨੀ ਮਿਲ ਰਹੀ,
ਜਿਹੜੀਆਂ ਕਲਾਸਾਂ ਦੇ ਵਿੱਚ ਹੁਣ ਇਹ ਇਮੀਗ੍ਰੇਸ਼ਨ ਲਿਆ ਰਿਹਾ ਜੀ, ਉਹਨਾਂ ਤੇ ਲਿਮਿਟੇਸ਼ਨ ਕਿੰਨੀਆਂ ਆ? ਜੇ ਬੱਚੇ ਆ ਰਹੇ 20 ਘੰਟੇ ਕੰਮ ਕਰ ਸਕਦੇ, ਉਦੋਂ ਬਾਅਦ ਕਰਨਗੇ, ਉਹ ਲੀਗਲ ਨੀ ਹੈਗੇ। ਫੈਮਿਲੀ ਕਲਾਸ ਦੇ ਨਾਲ ਬੱਚੇ ਆਉਂਦੇ ਸੀਗੇ ਜੀ, ਫੈਮਿਲੀਆਂ ਸੈਟਲ ਕਿੰਨੀ ਛੇਤੀ ਹੁੰਦੀਆਂ ਸੀਗੀਆਂ, ਹੁਣ ਪਰਿਵਾਰਾਂ ਲਈ ਇਹਨਾਂ ਨੇ ਮੁਸ਼ਕਲ ਕਿੰਨੀ ਖੜੀ ਕੀਤੀ। ਇਹਨਾਂ ਨੂੰ ਅਸਲੀ ਸਮੱਸਿਆ ਇਹਨਾਂ ਨੂੰ ਪੈਨਸ਼ਨ ਦੀ ਸੀਗੀ ਜੀ, ਉਹ ਪੈਨਸ਼ਨ ਦਾ ਹੌਲੀ ਹੌਲੀ ਇਹਨਾਂ ਨੇ ਕੰਮ ਨਿਬੇੜਿਆ ਵੀ ਇਹ 10 ਸਾਲਾਂ ਬਾਅਦ ਐਲੀਜੀਬਲ ਹੋ ਜਾਂਦੇ ਆ, ਇਹਨਾਂ ਨੂੰ ਹੌਲੀ ਹੌਲੀ ਗਲੋ ਕਿੱਦਾਂ ਲਾਉਣਾ। ਇਹ ਬਹੁਤ ਵੱਡਾ ਇੱਕ ਫਾਈਨੈਂਸ਼ੀਅਲ ਇਹ ਜਿਹੜੀ ਆ ਨਾ ਜੀ ਬੈਨੀਫਿਟ ਦਿੱਤਾ ਜਾ ਰਿਹਾ ਹੋਰ ਧਿਰਾਂ ਨੂੰ, ਜਿਹਨਾਂ ਦੇ ਨਾਲ ਜਿਹਨਾਂ ਦੇ ਕੋਲੋਂ ਵੱਡੀਆਂ ਵੱਡੀਆਂ ਫੰਡਿੰਗ ਆਉਂਦੀਆਂ। ਦੇਖੋ ਆ ਜਿਹੜੀ ਆ ਟਰੈਵਲ ਆਪਣੀ ਜਿਹੜੀ ਸੁਪਰ ਵੀਜ਼ਾ ਇੰਸ਼ੋਰੈਂਸ ਆ ਨਾ ਜੀ, ਬਹੁਤ ਵੱਡਾ ਐਕਸਪੈਂਸ ਆ ਜੀ ਇਹ ਹਰੇਕ ਪਰਿਵਾਰ ਦੇ ਉੱਤੇ। ਇਹ ਇੱਕ ਐਕਸਪੈਂਸ ਖੜਾ ਕਰ ਦਿੱਤਾ ਜੀ, ਪਲੱਸ ਉਹਨਾਂ ਦੇ ਉੱਤੇ ਆਲਵੇਜ਼ ਇੱਕ ਤਲਵਾਰ ਲਟਕ ਰਹੀ ਆ ਵੀ ਉਹ ਪੱਕੇ ਨੀ ਹੈਗੇ। ਮੈਡੀਕਲ ਦੀ ਕਵਰੇਜ ਉਹਨਾਂ ਦੀ ਹੈ ਨੀਗੀ ਜੀ, ਉਹ ਜੇ ਹੈਗੀ ਵੀ ਉਹ ਤੇ ਲਿਮਿਟੇਸ਼ਨ ਆ ਜਿਹੜੀ ਉਹ ਇੰਸ਼ੋਰੈਂਸ ਪਾਲਿਸੀ ਵੀ ਕਰਾਉਂਦੇ ਆ, ਉਹਦੇ ਚ ਹਰੇਕ ਚੀਜ਼ ਇੱਥੇ ਵਾਂਗੂ ਥੋੜੀ ਆ ਜੀ, ਜਿਵੇਂ ਆਪਾਂ ਇੱਥੇ ਵਾਲੇ ਵਾਕ ਇਨ ਹੋ ਜਾਂਦੇ ਆ। ਇਹ ਸਾਰਾ ਕੁਛ ਇੱਕ ਵੈਲ ਪਲੈਂਡ ਪਾਲਿਸੀ ਨਾਲ ਕੀਤਾ ਗਿਆ ਜੀ, ਕਿਉਂਕਿ ਆਪਣੇ ਭਾਈਚਾਰੇ ਦੀ ਪੋਲੀਟੀਕਲੀ ਐਕਟੀਵਿਟੀ ਬਹੁਤ ਜ਼ਿਆਦਾ ਜੀ ਜੀ। ਔਰ ਇਹ ਜਿਹੜੇ ਪੋਲੀਟੀਸ਼ੀਅਨ ਆ ਜੀ, ਇਹ ਬੜੀ ਦੂਰ ਦੀ ਸੋਚਦੇ ਆ, ਇਹਨਾਂ ਨੂੰ ਆ ਸਿਗਾ ਵੀ ਹੌਲੀ ਹੌਲੀ ਇਹਨਾਂ ਦੇ ਨੰਬਰ ਕਿਸੇ ਤਰ੍ਹਾਂ ਡਾਊਨ ਕਰੋ। ਦੂਸਰੇ ਪਾਸੇ ਆ ਜਿਹੜੀ ਲੁੱਟ ਘਸੋਟਾ ਅਰਜੀਤ ਸਿੰਘ ਜੀ, ਸਾਰਿਆਂ ਨਾਲੋਂ ਵੱਡਾ ਕਾਰਨ ਉਹਦਾ ਇਹ ਚੀਜ਼ ਬਣੀ ਆ ਜਿਹੜੀ ਫੈਮਿਲੀ ਇਮੀਗ੍ਰੇਸ਼ਨ ਰੋਕੀ ਇਹਨਾਂ ਨੇ। ਫੈਮਿਲੀ ਇਮੀਗ੍ਰੇਸ਼ਨ ਰੋਕ ਕੇ ਤੁਸੀਂ ਕਸਟਮਰ ਲਿਆ ਕੇ ਇੱਥੇ ਲੁੱਟਣ ਵਾਲਿਆਂ ਕੋਲ ਸਿੱਟ ਰਹੇ ਹੋ ਵਿਜ਼ਟਰ। ਯੈਸ, ਆ ਰਾਗੀਆਂ ਢਾਡੀਆਂ ਦਾ ਰੌਲਾ ਪਿਆ ਜੀ, ਰਾਗੀਆਂ ਢਾਡੀਆਂ ਦੇ ਅਰਜੀਤ ਸਿੰਘ ਜੀ, ਮੈਂ ਐਡ ਦੀ ਫੋਟੋ ਭੇਜੀ ਇੱਥੇ ਦੇ ਐਮਪੀਆਂ ਨੂੰ, ਔਰ ਮੈਨੂੰ ਉਹਨਾਂ ਦਾ ਆਨਸਰ ਸੀਗਾ ਉਹਨਾਂ ਨਾਲ ਫੋਨ ਤੇ ਗੱਲ ਕਰਕੇ ਵੀ ਭਾਈ ਇਹ ਲੀਗਲੀ ਆ, ਜੇ ਕੋਈ ਕਰਦੇ ਤਾਂ ਉਹ ਟ੍ਰਾਂਸਫਰ ਕਰ ਸਕਦੇ ਆਪਣਾ ਵਰਕ ਪਰਮਿਟ, ਫਿਰ ਰੌਲਾ ਕਿਉਂ ਪੈਂਦਾ ਜੀ ਵੀ ਇਹ ਗਲਤ ਹੋ ਰਿਹਾ ਬੰਦੇ ਟ੍ਰਾਂਸਫਰ ਕਰਾਈ ਜਾਂਦੇ। ਬਿਲਕੁਲ ਠੀਕ ਹੈ, ਇਹ ਜਿਹੜਾ ਸਾਰਾ ਕੁਛ ਉਹਨਾਂ ਨੂੰ ਕਸਟਮਰ ਗੌਰਮੈਂਟ ਲਿਆ ਕੇ ਸਿੱਟ ਰਹੀ ਆ ਜੀ, ਲੋਕਾਂ ਨੂੰ ਲੁੱਟਣ ਦਾ ਰਾਹ ਖੋਲ ਦਿੱਤਾ ਜੀ। ਆ ਜਿਹੜੇ LMI ਆ ਜਾਂ LMI ਏ ਜਾਂ ਹੋਰ ਆ, ਅੱਜ ਤੋਂ 10-12 ਸਾਲ ਪਹਿਲਾਂ ਕਿਉਂ ਨੀ ਡਰਾਈਵਰਾਂ ਦੀ ਸ਼ੋਰਟੇਜ ਪੈਦਾ ਹੋਈ ਜੀ? ਬਿਲਕੁਲ, ਕਿਉਂ ਨੀ ਸਾਰੇ ਵਰਕਰਾਂ ਦੀ ਸ਼ੋਰਟੇਜ ਪੈਦਾ ਹੋਈ? ਬੰਦਾ ਇੱਥੇ ਆ ਕੇ ਕੰਮ ਸਿੱਖਦਾ ਸੀ, ਟ੍ਰੇਡ ਪਰਸਨ ਜਿਹੜੇ ਸਾਡੇ ਵੱਡੀਆਂ ਵੱਡੀਆਂ ਕੰਪਨੀਆਂ ਸਟਾਰਟ ਕਰਕੇ ਬੈਠੇ ਆ, ਸਾਡੇ ਆਪਣੇ ਫੈਮਿਲੀ ਮੈਂਬਰਾਂ ਦੇ ਬਿਜ਼ਨਸ ਨੇ, ਉਹਨਾਂ ਨੇ ਇੱਥੇ ਕੰਮ ਸਿੱਖ ਕੇ ਬਿਜ਼ਨਸ ਖੜੇ ਕੀਤੇ ਹੈ ਨਾ ਜੀ, ਅਸੀਂ ਇੱਥੇ ਕੰਮ ਸਿੱਖ ਕੇ ਆਪਣੇ ਬਿਜ਼ਨਸ ਚਲਾ ਰਹੇ ਆ ਨਾ ਉਹਨਾਂ। ਇਹ ਜਿਹੜਾ ਇਹ ਜੀ ਐਜੂਕੇਟਡ ਹੋਣੇ ਚਾਹੀਦੇ ਆ ਜੀ, ਐਜੂਕੇਸ਼ਨ ਵਾਲਾ ਇੱਕ ਬਿਗੈਸਟ ਸਕੈਮ ਆ ਜੀ, ਇਹਨਾਂ ਦੇ ਬੰਦਿਆਂ ਦੇ ਕਾਲਜ ਆ, ਇਹਨਾਂ ਦੇ ਵੱਡੀਆਂ ਦੇ ਕਾਲਜ ਆ, ਕਈ ਕਾਲਜਾਂ ਦੇ ਵਿੱਚ ਤਾਂ ਸਿਰਫ ਸਰਟੀਫਿਕੇਟ ਹੀ ਦਿੱਤਾ ਜਾਂਦਾ ਜੀ। ਇਹ ਸਾਰਾ ਕੁਛ ਇੱਕ ਦਾਣਾ ਵਾਲਾ ਸੋਰਟ ਆਊਟ ਹੋਣਾ ਚਾਹੀਦਾ ਜੀ। ਧੰਨਵਾਦ ਤੁਹਾਡਾ ਬਹੁਤ ਬਹੁਤ। ਫੈਮਿਲੀ ਇਮੀਗ੍ਰੇਸ਼ਨ ਦੇ ਨੰਬਰ ਵਧਣੇ ਚਾਹੀਦੇ ਜੀ। ਲਾਸਟ ਇੱਕ ਸੈਂਟੈਂਸ ਮੈਂ ਕਹਿਣਾ ਚਾਹੁੰਦਾ ਜੀ, ਜਿਹੜਾ ਐਪਲੀਕੇਸ਼ਨ ਭਰਨ ਵਾਲਾ 5-7 ਮਿੰਟ ਦਿੱਤੇ ਲੋਕਾਂ ਨੂੰ ਜੀ, ਔਰ ਲੋਕਾਂ ਕੋਲੋਂ ਹਜ਼ਾਰ ਡਾਲਰ ਜਿਹਦਾ 500-500 ਲੋਕੀ ਕੰਸਲਟੈਂਟ ਲੈ ਗਏ, ਭਰਨ ਦੇ ਲੋਕਾਂ ਤੋਂ ਭਰਨ ਨਹੀਂ ਆਉਂਦੇ ਕੰਪਿਊਟਰਾਂ ਤੇ, ਕਿਵੇਂ ਭਰਨਗੇ ਜੀ? ਧੰਨਵਾਦ ਜੀ ਬਹੁਤ ਬਹੁਤ। ਥੈਂਕ ਯੂ ਵਿਦੇਸ਼ਾ ਸਾਹਿਬ। ਉੱਗੇ ਵਕੀਲ ਬ੍ਰਿਜਮੋਹਨ ਹੋਣੀ ਮੇਰੇ ਨਾਲ ਨੇ, ਉਹਨਾਂ ਤੋਂ ਵੀ ਪੁੱਛਦੇ ਹਾਂ। ਬ੍ਰਿਜਮੋਹਨ ਜੀ ਸਵਾਗਤ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਬਾਈ ਜੀ, ਸਾਰਿਆਂ ਨਾਲ ਪਹਿਲਾਂ ਤਾਂ ਅੱਜ ਸਵਾਦ ਆ ਗਿਆ ਤੁਹਾਡੀ ਗੱਲਬਾਤ ਸੁਣ ਕੇ। ਤੁਹਾਡਾ ਜਿਹੜਾ ਐਕਸਪਲੇਨ ਕਰਨ ਦਾ ਤਰੀਕਾ ਸੀਗਾ ਉਹਨੂੰ ਅਸੀਂ ਬਹੁਤ ਹੀ ਜ਼ਿਆਦਾ ਮਿਸ ਕਰ ਰਹੇ ਸੀਗੇ, ਸੋ ਥੈਂਕ ਯੂ ਵੈਰੀ ਮੱਚ। ਤੁਸੀਂ ਜਿਸ ਤਰੀਕੇ ਨਾਲ ਇਹ ਜਿਹੜੀ ਆਪਣੀ ਕਰੰਟ ਪ੍ਰੋਬਲਮ ਕ੍ਰੀਏਟ ਕੀਤੀ ਹੈ ਇਮੀਗ੍ਰੇਸ਼ਨ ਦੀ, ਉਹਦੇ ਬਾਰੇ ਤੁਸੀਂ ਦੱਸਿਆ। ਯੂਨੋ ਆਪਣਾ ਜਿਹੜਾ ਜਦ ਆਪਾਂ ਕੈਨੇਡੀਅਨ ਇਮੀਗ੍ਰੇਸ਼ਨ ਦੀ ਗੱਲਬਾਤ ਕਰੀ ਦੀ ਹੈ, ਆਪਾਂ ਉਹਦੇ 'ਚ ਇੱਕ ਲਫ਼ਜ਼ ਬਹੁਤ ਜਿਹੜਾ ਜ਼ਰੂਰੀ ਆ ਭੁੱਲ ਜਾਈਦਾ, ਕਦੀ ਕੈਨੇਡੀਅਨ ਇਮੀਗ੍ਰੇਸ਼ਨ 'ਚ ਜਿਹੜੀ ਬੇਇਨਸਾਫੀ ਹੋ ਰਹੀ ਹੈ, ਇਨਜਸਟਿਸ ਇਨ ਕੈਨੇਡੀਅਨ ਇਮੀਗ੍ਰੇਸ਼ਨ ਸਿਸਟਮ, ਜਦ ਆਪਾਂ ਗੱਲਬਾਤ ਕਰੀ ਦੀ ਹੈ ਇਮੀਗ੍ਰੇਸ਼ਨ ਦੀ, ਇਹ ਕੋਈ ਅੱਜ ਦੀ ਗੱਲ ਨਹੀਂ, ਕੱਲ ਦੀ ਨਹੀਂ। 1600 ਤੋਂ ਲੈ ਕੇ ਗੋਰੇ ਫਰਾਂਸ ਤੋਂ ਕੰਮ ਕਰਨ ਲਈ ਕੈਨੇਡਾ 'ਚ ਆਏ ਸੀ ਤੇ ਹਜੇ ਤੱਕ ਆ ਰਹੇ ਹੈ। ਅਸੀਂ ਸਾਰਿਆਂ ਨੇ ਕਾਨੂੰਨ 'ਚ ਉਹ ਤਬਦੀਲੀਆਂ ਹੁੰਦੀਆਂ ਵੇਖੀਆਂ ਜਿਹਨਾਂ ਨਾਲ ਕੈਨੇਡਾ 'ਚ ਆਉਣ ਵਾਲਿਆਂ ਦੀ ਗਿਣਤੀ ਵੀ ਵਧੀ ਹੈ ਜੀ, ਅਤੇ ਕੈਨੇਡਾ 'ਚ ਹੁਣ ਉਹ ਛੇਤੀ ਵੀ ਪਹੁੰਚ ਰਹੇ ਹੈ ਜੀ। ਕੈਨੇਡਾ 'ਚ ਸਾਰੇ ਇੱਕੋ ਹੀ ਮੰਤਵ, ਭਾਵ ਜ਼ਿੰਦਗੀ ਵਧੀਆ ਬਤੀਤ ਕਰਨ ਲਈ ਹੀ ਆਉਂਦੇ ਹਨ। ਤੁਸੀਂ ਚਾਹੇ ਨਾਗਰਿਕ ਹੋਵੋ ਜਾਂ PR ਜਾਂ ਵੀਜ਼ੇ ਤੇ ਆਏ ਹੋਵੋ, ਪਰ ਕਾਨੂੰਨ 'ਚ ਜਿਹੜੀ ਗੁਪਤ ਬੇਇਨਸਾਫੀ ਹੋਣ ਕਰਕੇ ਬਦਕਿਸਮਤੀ ਨਾਲ ਕਾਨੂੰਨ ਸਭ ਤੇ ਇੱਕੋ ਜਿਹਾ ਲਾਗੂ ਨਹੀਂ ਹੁੰਦਾ। ਲਿਬਰਲ ਸਰਕਾਰ ਹਮੇਸ਼ਾ ਹੀ ਇਮੀਗ੍ਰੇਸ਼ਨ ਦਾ ਜਿਹੜਾ ਹੈਗਾ ਕਾਰਡ ਖੇਲਦੇ ਹੈ, ਉਹ ਹਮੇਸ਼ਾ ਯੂਨੋ ਆਪਣੇ ਵੱਲੋਂ ਇਹ ਕਹਿੰਦੇ ਹੈ ਕਿ ਜੀ ਵੀ ਅਸੀਂ ਇਮੀਗ੍ਰੈਂਟਸ ਦੀ ਮਦਦ ਕਰਦੇ ਹਾਂ, ਅਸੀਂ ਇਮੀਗ੍ਰੈਂਟ ਦੇ ਯੂਨੋ ਹਿੱਤ ਦੀਆਂ ਗੱਲਾਂ ਬਾਤਾਂ ਕਰਦੇ ਹਾਂ, ਪਰ ਜਦ ਇਹ ਲਾਟਰੀ ਸਿਸਟਮ ਐਂ ਖੋਲਦੇ ਹੈ, ਇਹ ਤਾਂ ਇੱਕ ਕਿਸਮ ਦਾ ਮਜ਼ਾਕ ਹੋ ਜਾਂਦਾ ਕਿ ਜੀ ਵੀ ਤੁਸੀਂ ਇੰਨੇ ਮਿੰਟਾਂ ਸਕਿੰਟਾਂ 'ਚ ਇਹ ਕਰਨਾ ਉਹ ਕਰਨਾ ਯੂਨੋ, ਪਰ ਉਸ ਵੇਲੇ ਉਹ ਇਹ ਨਹੀਂ ਸੋਚਦੇ ਕਿ ਵੀ ਲੋਕਾਂ ਦੀਆਂ ਭਾਵਨਾ ਨਾਲ ਤੁਸੀਂ ਖੇਡ ਰਹੇ ਹੋ, ਉਹਨਾਂ ਦੇ ਇਮੋਸ਼ਨਸ ਨਾਲ ਖੇਡ ਰਹੇ ਹੋ। ਤੁਸੀਂ ਇੱਕ ਵਾਰ ਅੱਖ ਮੀਚ ਕੇ ਸੋਚੋ ਉਸ ਧੀ ਬਾਰੇ ਜਿਹੜੀ ਆਪਣੇ ਮਾਪਿਆਂ ਨੂੰ ਬੁਲਾਉਣਾ ਚਾਹੁੰਦੀ ਹੈ, ਸਾਰੀ ਰਾਤ ਬੈਠ ਕੇ
उस वक्त का इंतजार कर दी है ताकि एप्लीकेशन खुले ताकि एप्लीकेशन भर सके भर सके ते उस वे अखा च इंजू देखो किन्ने आते होने जो जो एप्लीकेशन भरन का जो टाइम लंघ जाता है क्योंकि इन्हों का सिस्टम क्रैश हो जाता है जी। सो इन्हां गल्लां बातां करनियां बहुत सौखियां पर ये एक किस्म का जिवें जवाक नूं लॉलीपॉप देने वाली गल है उवें ये करदे आ आई थिंक दैट्स वेरी वेरी रोंग। ते फिर गल उत्थी आके खड़ जांदी है कि भी ये लॉटरी सिस्टम का मतलब की है। यो एक पासे तां कहिंदे आ कि भी हर एक इंसान दी यू नो समानता इक्वल है इक्वालिटी है जी। जे कोई इत्थे 3 साल पहलां आया वो भी लॉटरी सिस्टम च पार्टीसपेट कर सकता है, 30 साल पहला आया वो भी लॉटरी सिस्टम च पार्टीसपेट कर सकता है। सो लोगों की इस गल नू यू नो बहुत ही इंतु परंतु है। दूजे पासे एप्लीकेशन तो बेचारे वो भरनगे जिन्होंने यू नो कंप्यूटर आना जिवें तुहाडे पिछे श्रोते दस के भी हटे हैं तुसी भी दस्या यू नो जिहड़े बंदियां नू बेचारियां नू कंप्यूटर ऑन ही नहीं करना आंदा जिन्हां नू एबीसी लिखनी नहीं आंदी जिन्हां नू इंग्लिश बोलनी नहीं आंदी वो बेचारे यू नो दे कैन डू एनीथिंग बिल्कुल। सो सो इहदा सीधा आंसर की है यू नो की कैनेडा इहदे लई कर सकदा है 10,000 बंदा इन्हां ने स्पॉट एसकी अवेलेबल कीता 30,000 इन्हां ने 2021 च करना कोविड करके ते आम तौर पर इहदा नंबर हैगा 20,000 दा पर जे बंदा लख तों उपर अपलाई कर रहा सिस्टम इहदा क्रैश होना ही होना है। यू नो मैं तो सिर्फ यही कहूंगा कि भी लिबरल सरकार नू प्रैक्टिकल होन दी लोड़ है ठीक है वह चाहते हैं भी लोग इत्थे आन सारे नालों बड़ी जिहड़ी इमीग्रेशन च वाधा होना चाहिए वह फैमिली का होना चाहिए ताकि लोगों की जिहड़ी यू नो स्ट्रोंग फाउंडेशन बने उन्होंने माँ प्यो इत्थे आन उन्होंने दादा दादी इत्थे आन ताकि उन्होंने यू नो इस देश विच फखर महसूस होवे जी। जी जी ब्रिजमोहन जी तुसी अदालत विच सो फिर भी तुसी बेनती मन के मेरे नाल शामिल होयो धन्यवाद बहुत बहुत। मैं इस विषय ते एक कंप्लीट टॉक शो तुहाडे नाल करना चाहुंदा आने वाले समय च प्लीज एक दिन समा कढ़ियो ते स्टूडियो च बैठ के आपां गल्लां करांगे। हरजीत जी जिथे कि गल बेइंसाफी दी हुंदी है उत्थे मैं तुहाडे नाल बह के पूरा महीना गलबात कर सकदा पर कोई टाइम नहीं मुकूगा जी। धन्यवाद जी उहदे वास्ते रहो थैंक यू। ब्रिजमोहन जी गलबात कर रहे सी तुसी समझी कि कहानी की है। करन बसरां जी मैनू 1.5 मिनट दिओ जी हुणे आया मैं प्लीज़ मैं एडवरटाइजमेंट उपर चल गया मेरा समा वापस आना जी हुणे। जिंदगी चल मान भी जा थोड़ा सा कुछ सुलझ भी जा मैंने कल भी तुझे दरखास्त की थी मैं आज भी तुझे इल्तजा करता हूँ जिंदगी चल मान भी जा मेरा वो गुस्से हुआ दोस्त मनवा दे पापा को छोड़ तो आया खुदा के पास पर एक बार तो उनकी डांट पड़वा दे मैम मैम कहते थे जिस टीचर को वो आज मुझे सर कहती हैं उस मैम से एक बार फिर मुझे नॉटी बॉय कहला जिंदगी चल मान भी जा कल रात फोन पे कजन के साथ मेरी वो फोटो देख मन भर आया कजन के साथ भूतों की बातों वाली रात दे जा वो छोटी सी गली जिसमें घंटों हम साइकिल चलाया करते थे फिर एक बार वो साइकिल की बेफिक्र सवारी करवा जिंदगी चल मान भी जा चॉकलेट की सिल्वर रैपर पर मेरा नाम चौक की वो फाइल्स स्कूल से घर तक बस में वो स्टुपिड बातों की राइड खट्टी इमली शहतूत और आम तोड़ने की वो दिन भर की प्लानिंग फिर करवा जिंदगी चल मान भी जा किराया कुछ भी ले कोई तो टिकट होगी कहीं तो मिलेगा वो बोर्डिंग पास जिनसे मैं खुद से मिलाऊं मुझे एक बार मुझसे मिलवा ऐ जिंदगी चल मान भी जा। हरजीत गिल शो दे विच तुसी मेरे नाल शामिल हो करन बसरां जी तुसी एयर ते ऑनलाइन नंबर 2 ते माफी चाहुंना बहुत लंबा समा वेट करना पिया जी तुहानूं बसरां साहब हां जल साहब जी सुविंदर पदेशा होनी भी बहुत बढ़िया गल दस के गए आ एंड सोने दे सुहागा ब्रिजमोहन जी आए सके दस के गए हैगे आ जी। मैं दो गल्लां करूंगा कहिंदे ठोका दे के बंगा दा कढ लिया चक्की रहा दोनों ही बारी साडे भाईचारे ने वोटां पाईआं ट्रूडो गवर्नमेंट नूं इमीग्रेशन दे मसले दे उत्ते 2015 दे विच इमीग्रेशन दा मसला बहुत वड्डा सीगा पर मैं स्वागत करदा ਸਾਡੇ ਇਮੀਗ੍ਰੇਸ਼ਨ ਮਿਨਿਸਟਰ ਦਾ ਕਿ ਉਹ ਲੋਟਰੀ ਸਿਸਟਮ ਰਾਹੀਂ ਸਾਰਾ ਕੁਝ ਕਰ ਰਹੇ ਹੈਗੇ ਆ ਸਵਾਗਤ ਤਾਂ ਕਰੂੰਗਾ ਜੇ ਟਰੂਡੋ ਸਾਹਿਬ ਨੂੰ ਬੇਨਤੀ ਆ ਕਿ ਜਿਹੜੇ ਆਪਣੇ ਕੈਂਡੀਡੇਟ ਐਲਾਨਦੇ ਆ
ਉਹਨਾਂ ਨੂੰ ਵੀ ਕਹਿਣਗੇ ਭਾਈ ਇੱਕ ਘੜਾ ਰੱਖ ਲਾ ਉਹ ਚ ਪਰਚੀਆਂ ਪਾਓ ਤੇ ਜਿਹੜੀ ਫਿਰ ਪਰਚੀ ਨਿਕਲੂਗੀ ਉਹੀ ਐਮ ਪੀ ਦਾ ਕੈਂਡੀਡੇਟ ਹੋਊਗਾ ਜਿਹੜੀ ਪਾਰਟੀ ਕੋਲ ਮੈਜੋਰਟੀ ਆਊਗੀ ਉਹਦਾ ਕੋਈ ਪ੍ਰਧਾਨ ਮੰਤਰੀ ਦਾ ਕੈਂਡੀਡੇਟ ਪਹਿਲਾਂ ਨੀ ਹੋਊਗਾ ਇੱਕ ਫਿਰ ਪਰਚੀਆਂ ਫਿਰ ਲੋਟਰੀ ਕੱਢਣ ਜਿੰਨੇ ਜਿੱਤੇ ਹੋ 150-200 ਉਹਨਾਂ ਵਿੱਚੋਂ ਫਿਰ ਜਿਹਦੀ ਪਰਚੀ ਨਿਕਲਿਆ ਜੀ ਉਹ ਪ੍ਰਧਾਨ ਮੰਤਰੀ ਬਣ ਜਾਊਗਾ ਏਦਾਂ ਹੀ ਕੌਂਸਲਰ ਰੱਖਣ ਸਾਰੇ ਜਿਹੜਾ ਕੌਂਸਲਰ ਜਿਹੜੇ ਜਿੱਤ ਗਏ ਫਿਰ ਉਹਨਾਂ ਵਿੱਚ ਉਹ ਪਰਚੀ ਕੱਢਣ ਫਿਰ ਇੱਕ ਮੇਅਰ ਬਣਾ ਦੇਣ ਸਿਟੀ ਦਾ ਏਦਾਂ ਹੀ ਪ੍ਰੀਮੀਅਰ ਬਣਾ ਦੇਣ ਕੋਈ ਕੋਈ ਕਾਇਦਾ ਕਾਨੂੰਨ ਵੀ ਹੁੰਦਾ ਲੋਟਰੀ ਸਿਸਟਮ ਕੀ ਗੱਲ ਅਸੀਂ ਭਿੱਖ ਮੰਗੇ ਆ ਇਹ ਹੱਕ ਹੈ ਕਿ ਇਮੀਗ੍ਰਾਂਟ ਹੈ ਜੋ ਸਿਟੀਜਨ ਇਸ ਕੰਟਰੀ ਦਾ ਕਿ ਉਹ ਆਪਣੀ ਜਿਹੜੀ ਪੇਰੈਂਟਸ ਹੈਗੇ ਆ ਗ੍ਰੈਂਡ ਪੇਰੈਂਟਸ ਹੈਗੇ ਆ ਆਪਣੇ ਭੈਣ ਭਾਈ ਹੈਗੇ ਆ ਉਹਨਾਂ ਨੂੰ ਸਪੋਂਸਰ ਕਰ ਸਕਦਾ ਹੈਗਾ ਜ਼ਿਆਦਾ ਇਹ ਪ੍ਰੋਵੀਜ਼ਨ ਹੀ ਬੰਦ ਕਰ ਦੇਣ ਕਿ ਜੀ ਅਸੀਂ ਬਹੁਤ ਜ਼ਿਆਦਾ ਦਾਨਿਸ਼ਮੰਦ ਹੈਗੇ ਆ ਅਮੈਰੀਕਾ ਦੇ ਵਿੱਚ ਚੇਨ ਇਮੀਗ੍ਰੇਸ਼ਨ ਹੈ ਜਿਹੜੀ ਗਿੱਲ ਸਾਹਿਬ ਤੁਸੀਂ ਅਪਲਾਈ ਕਰ ਦਿੱਤਾ ਟਰਨ ਬਾਈ ਟਰਨ ਤੁਹਾਡਾ ਨੰਬਰ ਸਾਰਿਆਂ ਦਾ ਆਈ ਜਾਣਾ ਪਤਾ ਉਹਨਾਂ ਲੋਕਾਂ ਨੂੰ ਕਿ 12-13 ਸਾਲ ਲੱਗਣੇ ਆ ਸਾਰੇ ਪਰਿਵਾਰ ਨੇ ਆ ਜਾਣਾ ਉੱਥੇ ਜਿਹੜੇ ਉਹਨਾਂ ਦੇ ਡਿਪੈਂਡੈਂਟ ਬੱਚੇ ਉਹ ਵੀ ਆ ਜਾਣੇ ਹੈਗੇ ਆ ਕੋਈ ਇਸ਼ੂ ਨੀ ਹੈਗਾ ਕਿ ਤੁਸੀਂ ਕੰਮ ਕਰਦੇ ਆ ਕਿ ਨਹੀਂ ਕਰਦੇ ਹੈਗੇ ਉਹਨਾਂ ਨੂੰ ਪਤਾ ਹੈ ਉੱਥੇ ਪਤਾ ਹੁੰਦਾ ਕਿ 206 ਚੱਲ ਰਿਹਾ ਹੈਗਾ 208 ਚੱਲ ਰਿਹਾ ਹੈਗਾ 210 ਚੱਲ ਰਿਹਾ ਹੈਗਾ ਔਰ ਈਵਨ ਦੋ ਜਿਹੜੇ ਵੱਡੇ ਬੱਚੇ ਵੀ ਹੈ ਜੇ ਉਹਨਾਂ ਦੇ ਗ੍ਰੈਂਡ ਪੇਰੈਂਟਸ ਜਾਂ ਪੇਰੈਂਟਸ ਜਿਹੜੇ ਹੈਗੇ ਉਹ ਸਿਟੀਜਨ ਸਭ ਆ ਜਾਂਦੇ ਆ ਆਪਣੇ ਬੱਚਿਆਂ ਨੂੰ ਬੁਲਾ ਸਕਦੇ ਆ ਹਨਾ ਜੀ ਬਿਲਕੁਲ ਔਰ ਇਹ ਤਰੀਫਾਂ ਕਰਦੇ ਆ ਇਸ ਕੰਟਰੀ ਦੀਆਂ ਮੈਨੂੰ ਦੱਸੋ ਤੁਸੀਂ ਇਹਦੇ ਵਿੱਚ ਇੱਕ ਕ੍ਰਾਈਟੇਰੀਆ ਸੈੱਟ ਹੋਣਾ ਚਾਹੀਦਾ ਦੇਖੋ ਇਮੀਗ੍ਰੇਸ਼ਨ ਇਹਨਾਂ ਨੂੰ ਚਾਹੀਦੀ ਸੀ ਜਿਹੜਾ ਬੱਚਾ 21-22 ਦਾ ਹੋ ਗਿਆ ਕੀ ਗੱਲ ਉਹ ਬਜ਼ੁਰਗ ਹੋ ਗਿਆ ਉਹ ਆ ਕੇ ਇਹਨਾਂ ਦੀ ਪੈਨਸ਼ਨ ਤੇ ਬੈਠੂਗਾ ਬੱਚੇ ਇਹ ਕਹਿੰਦੇ ਸਾਨੂੰ ਯੰਗ ਬਲੱਡ ਚਾਹੀਦਾ ਆ ਉਹ ਯੰਗ ਬਲੱਡ ਤਾਂ ਉੱਥੋਂ ਆ ਰਿਹਾ ਸੀਗਾ ਇੰਡੀਆ ਤੋਂ ਔਰ ਮਾਪੇ ਨਾਲ ਆ ਰਹੇ ਸੀ ਜਿਹੜੇ ਉਹਨਾਂ ਉੱਤੇ ਕੁੰਡਾ ਜਿੰਦਾ ਲਾ ਕੇ ਰੱਖਦੇ ਬਿਲਕੁਲ ਆ ਜਿਹੜੇ ਬੱਚਿਆਂ ਨੂੰ ਬੁਲਾ ਰਹੇ ਇੱਥੇ ਸਟੂਡੈਂਟਾਂ ਨੂੰ ਵਿਚਾਰਿਆਂ ਨੂੰ ਉਹਨਾਂ ਦੇ ਨਾਲ ਜਿੰਨਾ ਸ਼ੋਸ਼ਣ ਹੋ ਰਿਹਾ ਇੱਥੇ ਇਸ ਕੰਟਰੀ ਦੇ ਵਿੱਚ ਔਰ ਆ ਜਿਹੜਾ ਲੁਟੇਰਾ ਗੈਂਗ ਬੈਠਾ ਹੈਗਾ ਇਹ ਕਾਰਪੋਰੇਸ਼ਨਾਂ ਵੱਡੀਆਂ ਵੱਡੀਆਂ ਬਿਲਕੁਲ ਚਾਹੇ ਫਾਈਲ ਬਿਜ਼ਨਸ ਸੈਂਟਰ ਹੋਵੇ ਚਾਹੇ ਜੋਰਗ ਹੋਵੇ ਚਾਹੇ ਕੋਈ ਵੀ ਹੋਵੇ ਇਮੀਗ੍ਰੇਸ਼ਨ ਦੇ ਫਰਾਡ ਹੈ ਜਿਹੜੇ ਵੱਡੇ ਵੱਡੇ ਉਹਨਾਂ ਦੇ ਮੋਹਰੇ ਇਹ ਦਾਣਾ ਸਿੱਟ ਰਹੇ ਉਹਨਾਂ ਨੂੰ ਫੜ ਕੇ ਬੱਚਿਆਂ ਨੂੰ ਸਾਡਿਆਂ ਉੱਤੇ ਉਹਨਾਂ ਤੋਂ ਫੀਸਾਂ ਦਾ ਲੈਂਦੇ ਆ ਉਹਨਾਂ ਲਈ ਅਕੋਮੋਡੇਸ਼ਨ ਦਾ ਬੰਦੋਬਸਤ ਨਹੀਂ ਕਰਦੇ ਹੈਗੇ ਪਿਛਲਾ ਇਮੀਗ੍ਰੇਸ਼ਨ ਮਿਨਿਸਟਰ ਕਹਿੰਦਾ ਸੀ ਕਿ ਸਾਨੂੰ ਲੰਬਰ ਤੋਂ ਜ਼ਿਆਦਾ ਜਿਹੜੀ ਹੈਗੀ ਹੈ ਇਹਦੀ ਜੀਡੀਪੀ ਦੇ ਉਹਦੇ ਨਾਲ ਵੀ ਜ਼ਿਆਦਾ ਸਾਨੂੰ ਪੈਸੇ ਇਕੱਠੇ ਹੋ ਰਹੇ ਆ ਤੁਸੀਂ ਉਹਨਾਂ ਲਈ ਕੋਈ ਹੋਸਟਲ ਬਣਾਵੋ 2-4 ਬਿਲੀਅਨ ਡਾਲਰ ਕਿਤੇ ਲਾ ਕੇ ਕੋਈ ਬਿਲਡਿੰਗਾਂ ਖੜੀਆਂ ਕਰ ਦਿੰਦੇ ਨਾਲੇ ਜੋਬਾਂ ਕ੍ਰੀਏਟ ਕਰਦੇ ਇੱਥੇ ਸੋ ਗੱਲ ਸਾਹਿਬ ਮੈਂ ਤਾਂ ਵੋਟਾਂ ਤਾਂ ਇਸ ਕਰਕੇ ਪਈਆਂ ਸੀਗੀਆਂ ਕਿ ਇੱਕ ਤਾਂ ਜਿਹੜੇ ਡਿਸਪੋਜ਼ਲ ਕੇਸ ਸੀਗੇ ਉਹ 4-4 ਸਾਲ ਲੜਕਦੇ ਸੀਗੇ ਔਰ ਦੂਸਰਾ ਪੇਰੈਂਟਸ ਦਾ ਮਸਲਾ ਸੀਗਾ ਉਹ ਤਾਂ ਹੱਲ ਹੋਇਆ ਨੀ ਕੋਈ ਵੀ ਔਰ ਲੋਕਾਂ ਨੇ ਫਿਰ ਡਰਦਿਆਂ ਨੇ ਵੋਟਾਂ ਪਾਤੀਆਂ ਕਿ ਪਤਾ ਨੀ ਕੀ ਹੋ ਜਾਣਾ ਆ ਚਲੋ ਖੈਰ ਠੀਕ ਹੈ ਜੋ ਹੋ ਗਿਆ ਬਟ ਜਿਹੜਾ ਤੁਸੀਂ ਮਸਲਾ ਚੱਕਿਆ ਬਿਲਕੁਲ ਸਹੀ ਹੈ ਬਿਲਕੁਲ ਵੀ ਲੋਟਰੀ ਸਿਸਟਮ ਦਾ ਮਤਲਬ ਹੀ ਕੋਈ ਨੀ ਹੈਗਾ ਇਹਦੇ ਵਿੱਚ ਗਿੱਲ ਸਾਹਿਬ ਜੇ ਬੈਕ ਲਾਓ ਗਿਆ ਨਾ ਇਹਨਾਂ ਨੂੰ ਕਰਨਾ ਚਾਹੀਦਾ ਕਿ ਸੀਨੀਅਰ ਵੀ ਦੇਖਣੀ ਚਾਹੀਦੀ ਆ ਫਰਜ਼ ਕਰ ਲਓ ਕੋਈ ਬੰਦਾ ਅੱਜ ਤੋਂ 30 ਸਾਲ ਪਹਿਲਾਂ ਕੈਨੇਡਾ ਵਿੱਚ ਇਮੀਗ੍ਰਾਂਟ ਆਇਆ ਉਹ ਤੋਂ 5 ਸਾਲਾਂ ਬਾਅਦ ਉਹਨੇ ਸਿਟੀਜ਼ਨਸ਼ਿਪ ਲੈ ਲਈ ਇਹ ਨਹੀਂ ਕਿ ਜਿਹੜਾ ਹਾਲੇ 8 ਸਾਲ ਹੋਏ ਆ ਇੱਥੇ ਆਹ ਹੁਣ ਇਲੈਕਸ਼ਨ ਦੇ ਵਿੱਚ ਵੀ ਇਹੀ ਆ ਅਬ ਇੱਥੇ 10 ਸਾਲ ਐਮ ਨਹੀਂ ਹੋਏ ਤੇ ਉਹਨਾਂ ਕੋਲ ਕਿੱਥੋਂ ਇੰਨੇ ਪੈਸੇ ਆ ਗਏ ਕਰਪਸ਼ਨ ਦੇ ਪੈਸੇ ਆ ਜਿਹੜੇ ਕੈਂਡੀਡੇਟ ਵੀ ਬਣਦੇ ਆ ਪਾਰਟੀਆਂ ਦੇ ਖਾਸ ਤੌਰ ਦੇ ਉੱਤੇ ਜਿਹੜੇ ਬਜਰੂਆ ਪਾਰਟੀਆਂ ਆ ਚਾਹੇ ਉਹ ਕੰਜ਼ਰਵੇਟਿਵ ਆ ਚਾਹੇ ਲਿਬਰਲ ਆ ਚਾਹੇ ਬੀਸੀ ਲਿਬਰਲ ਆ ਜਦ ਇਦਾਂ ਦੇ ਕੈਂਡੀਡੇਟ ਲੈ ਕੇ ਆਉਣੇ ਆ ਪੈਸਾ ਭਾਰੀ ਹੋ ਗਿਆ ਕਦਰਾਂ ਕੀਮਤਾਂ ਕੈਨੇਡਾ ਦੀਆਂ ਗਰਕਦੀਆਂ ਜਾ ਰਹੀਆਂ ਹੈਗੀਆਂ ਸੋ ਬੇਨਤੀ ਇਹੀ ਆ ਕਿ ਸਾਨੂੰ ਜ਼ੋਰਦਾਰ ਆਵਾਜ਼ ਉਠਾਉਣੀ ਚਾਹੀਦੀ ਹੈ ਥੈਂਕ ਯੂ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਬਹੁਤ ਬਹੁਤ ਤੁਸੀਂ ਉਡੀਕਦੇ ਰਹੇ ਥੋੜ੍ਹਾ ਜਿਹਾ ਵੱਧ ਨਵਜੋਤਪਾਲ ਸਿੰਘ ਜੀ ਲਾਈਨ ਨੰਬਰ 1 ਤੁਸੀਂ ਏਅਰ ਤੇ ਉਸ ਤੋਂ ਬਾਅਦ ਸਿਮਰਨ ਸਿੰਘ ਰੰਧਾਵਾ ਉਹ ਕੇ ਵਕੀਲ ਇਸ ਤੋਂ ਬਾਅਦ ਗੱਲ ਕਰਨਗੇ ਜੀ ਆਪਣੇ ਪ੍ਰਭਜੋਤਪਾਲ ਸਿੰਘ ਜੀ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਫਤਿਹ ਮੰਡੀ ਸਿੰਘ ਸਾਹਿਬ ਸਭ ਤੋਂ ਪਹਿਲਾਂ ਤਾਂ ਦੂਜਾ ਸਾਨੂੰ ਇਸ ਗੱਲ ਦਾ ਗਿਆਨ ਹੋਣਾ ਚਾਹੀਦਾ ਕਿ ਕੋਈ ਤਕਰੀਬਨ ਕੈਨੇਡਾ ਦੇ ਵਿੱਚ 60 ਤੋਂ ਜ਼ਿਆਦਾ ਰਾਈਡਿੰਗਸ ਹੈਗੀਆਂ ਜੇ ਅਸੀਂ ਮੁੱਦਿਆਂ ਤੇ ਇਕੱਠੇ ਹੋ ਕੇ ਵੋਟ ਪਾ ਦਈਏ ਨਾ ਪੰਜਾਬੀ ਭਾਈਚਾਰਾ ਅਸੀਂ ਇਲੈਕਸ਼ਨ ਦਾ ਜਿਹੜਾ ਰੁੱਖ ਬਦਲ ਸਕਦੇ ਹਾਂ ਸਾਨੂੰ ਇਸ ਗੱਲ ਦਾ ਅਹਿਸਾਸ ਹੋਣਾ ਚਾਹੀਦਾ ਤੇ ਉਹ ਅਹਿਸਾਸ ਕਰਕੇ ਫਿਰ ਜਿਹੜੇ ਨਿਤ ਨਵੇਂ ਆਪਣੇ ਮੁੱਦੇ ਆਉਂਦੇ ਆ ਸਾਨੂੰ ਉਹਨਾਂ ਦੀ ਸਮਝ ਦੇ ਹਿਸਾਬ ਨਾਲ ਸਾਨੂੰ ਵੋਟ ਪਾਉਣੀ ਚਾਹੀਦੀ ਆ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ ਵੀ ਅਸੀਂ ਸਾਨੂੰ ਦੂਜਾ ਆ ਕੇ ਆਪਣੇ ਕਿਸੇ ਨੇ ਕਹਿਤਾ ਵੀ ਭਰਾ ਨੇ ਕਹਿਤਾ ਜਾਂ ਕਿਸੇ ਨੇ ਚਾਚੇ ਤਾਏ ਨੇ ਕਹਿਤਾ ਜਾਂ ਜੇ ਕਿਸੇ ਨੇ ਮੇਰਾ ਕੰਮ ਕਰਾਇਆ ਮੈਂ ਜਾਂ ਸ਼ਾਇਦ ਕੰਮ ਕਰਾ ਦੂੰਗਾ ਇਸ ਲਿਹਾਜ਼ ਜੀ ਜੇ ਅਸੀਂ ਵੋਟ ਪਾਉਣੀ ਆ ਤਾਂ ਫਿਰ ਇਹੋ ਜਿਹੀਆਂ ਗੱਲਾਂ ਹੋਣੀਆਂ ਹੈਗੀਆਂ ਹੁਣ ਦੂਸਰੀ ਗੱਲ ਇਹ ਹੈਗੀ ਆ ਸਦਾ ਹੀ ਜਿਹੜੇ ਆ ਇਲੈਕਸ਼ਨ ਆ ਜਦੋਂ ਹੁੰਦੀਆਂ ਤੇ ਜਿਹੜੀਆਂ ਇਹ ਪਾਰਟੀਆਂ ਹੈਗੀਆਂ ਸਪੈਸ਼ਲੀ ਲਿਬਰਲ ਪਾਰਟੀ ਜਾਂ ਹੋਰ ਇਹੋ ਜਿਹੀਆਂ ਪਾਰਟੀਆਂ ਜਿਹੜੀਆਂ ਇਹ ਆਮ ਗੱਲ ਕਰਦੀਆਂ ਜੀ ਅਸੀਂ ਜਿਹੜਾ ਤੁਹਾਡੇ ਜਿਹੜੇ ਨਿਆਣੇ ਹੈਗੇ ਆ ਉਹਨਾਂ ਲਈ ਅਸੀਂ ਚਾਈਲਡ ਕੇਅਰ ਲਈ ਤੁਹਾਨੂੰ ਪੈਸੇ ਦੇਵਾਂਗੇ ਠੀਕ ਦੇਖੋ ਜਿਹਨਾਂ ਦੇ ਨਹੀਂ ਬੱਚੇ ਸਾਂਭਣ ਨੂੰ ਹੈਗੇ ਉਹਨਾਂ ਲਈ ਉਹ ਵਧੀਆ ਸਿਸਟਮ ਹੈਗਾ ਆ ਪਰ ਦੂਸਰੇ ਪਾਸੇ ਜਿਹੜਾ ਸਾਡਾ ਜਿਸ ਅਸੀਂ ਸਮਾਜ ਚੋਂ ਆਏ ਆ ਸਾਡੇ ਜਿਹੜੇ ਬਜ਼ੁਰਗ ਆ ਸਾਡੇ ਬੱਚਿਆਂ ਨੂੰ ਸਾਂਭਦੇ ਆ ਉਹ ਕੱਲਾ ਉਹਨਾਂ ਦੀ ਦੇਖਭਾਲ ਨਹੀਂ ਕਰਦੇ ਉਹਨਾਂ ਨੂੰ ਜਿਹੜੀਆਂ ਕਲਚਰਲ ਜਿਹੜੀਆਂ ਵਧੀਆ ਵੈਲਿਊਜ਼ ਆ ਉਹ ਵੀ ਦਿੰਦੇ ਹੈਗੇ ਆ ਤੇ ਅੱਜ ਜਿਹੜਾ ਇੱਥੇ ਸਾਡੇ ਜਿਹੜੇ ਨਿਆਣੇ ਆਪੋ ਵਿੱਚ ਹੀ ਲੜ ਰਹੇ ਹੈਗੇ ਆ ਪੈਸੇ ਧੱਲੇ ਪਿੱਛੇ ਫਿਰਦੇ ਆ ਗੋਲੀਆਂ
ਉਹ ਜਿਹੜਾ ਆ ਫੈਮਿਲੀ ਦੇ ਜਿਹੜਾ ਜਿਹੜਾ ਆ ਸਟਰਕਚਰ ਆ ਉਹ ਟੁੱਟਣ ਦੀ ਵੀ ਇੱਕ ਨਿਸ਼ਾਨੀ ਹੈਗੀ ਆ। ਇਹ ਜਿਹੜਾ ਇਹ ਗਲਤ ਕਰਦੇ ਮੈਂ ਇੱਕ ਜਿਹੜਾ ਹੁਣ ਆਪਣੇ ਬ੍ਰਿਜਮੋਹਨ ਸਾਹਿਬ ਆਏ ਸੀ ਮੇਰੇ ਤੋਂ ਬਾਅਦ ਵੀ ਜਿਹੜੇ ਅਗਲੇ ਕਾਲਰ ਆ ਉਹ ਵੀ ਵਕੀਲ ਹੈਗੇ ਆ, ਮੈਂ ਇਹ ਪੁੱਛਣਾ ਚਾਹੁੰਦਾ ਵੀ ਜਿਹੜਾ ਅਸੀਂ ਇੱਕ ਜਿਹੜੇ ਕਲਾਸ ਸੂਟ ਆ ਅਮੈਰੀਕਾ ਜੇ ਤਾਂ ਬਹੁਤ ਸੋਹਣੇ, ਇੱਥੇ ਕੀ ਕੈਨੇਡਾ ਦੇ ਵਿੱਚ ਕੋਈ ਇਹੋ ਜਿਹਾ ਨੀ ਕਲਾਸ ਸੂਟ ਹੋ ਸਕਦਾ ਵੀ ਇਹ ਜਿਹੜਾ ਲੋਟਰੀ ਸਿਸਟਮ ਆ, ਅਸੀਂ ਇਮੀਗ੍ਰੈਂਟ ਨਹੀਂ, ਅਸੀਂ ਇੱਥੇ ਦੇ ਸਿਟੀਜ਼ਨ ਹੈਗੇ ਜੀ, ਅਸੀਂ ਆਪਣੇ ਆਪਣੇ ਪਰਿਵਾਰ ਨੂੰ ਇਕੱਠਾ ਕਰਨਾ ਚਾਹੁੰਦੇ ਹਾਂ, ਕੋਈ ਇਹੋ ਜਿਹਾ ਕੋਈ ਉਪਰਾਲਾ ਨੀ ਹੋ ਸਕਦਾ ਵੀ ਜਿੱਦਾਂ ਹੁਣ ਜਿਹੜਾ ਆਹ ਧਾਂਦਲੀਆਂ ਹੋ ਰਹੀਆਂ ਆ ਜਿਹੜਾ ਐਲ ਐਮ ਆਈ ਵਗੈਰਾ ਦੇ ਥੱਲੇ ਜਿਹੜੀ ਆ 60-70 ਹਜ਼ਾਰ ਨੂੰ ਵਿਕਦੀ ਆ, ਇਹਦੇ ਖਿਲਾਫ਼ ਕੋਈ ਕੋਰਟ ਦੇ ਵਿੱਚ ਕੋਈ ਕਲਾਸ ਸੂਟ ਨੀ ਕਰਿਆ ਜਾ ਲਜਾਇਆ ਜਾ ਸਕਦਾ। ਪਤਾ ਕਰਦੇ ਤਾਂ ਅਸੀਂ ਇੱਕ ਪਾਸੇ ਤਾਂ ਅਸੀਂ ਜਿਹੜਾ ਹੈਲਥ ਕੇਅਰ ਦੀ ਗੱਲ ਕਰਦੇ ਹਾਂ ਵੀ ਇਨਸਾਨੀ ਹੱਕ ਹੈਗਾ ਆ, ਤੇ ਦੂਸਰੇ ਪਾਸੇ ਅਸੀਂ ਆ ਜਿਹੜਾ ਆ ਸੁਪਰ ਵੀਜ਼ੇ ਦੇ ਨਾਂ ਥੱਲੇ ਜਿਹੜਾ ਆ ਜਿਹੜਾ ਉਹ ਇਨਸਾਨੀ ਹੱਕ ਆ ਜਿਹੜੇ ਇੱਥੇ ਆ ਰਹੇ ਹੈਗੇ ਆ ਉਹਨਾਂ ਦਾ ਅਸੀਂ ਇਨਸਾਨੀ ਹੱਕ ਦੱਬ ਰਹੇ ਹਾਂ। ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਇਸ ਸਨ ਸਰਦਾਰ ਪ੍ਰਭਜੋਤਪਾਲ ਸਿੰਘ ਜੀ, ਹੁਣ ਮੇਰੇ ਨਾਲ ਉੱਘੇ ਵਕੀਲ ਨੇ ਸਰਦਾਰ ਸਿਮਰਨ ਸਿੰਘ ਰੰਧਾਵਾ, ਉਹ ਵੀ ਆਪਣਾ ਇਸ 'ਤੇ ਵਰਸ਼ਨ ਦੇਣਾ ਚਾਹੁੰਦੇ ਨੇ। ਰੰਧਾਵਾ ਸਾਹਿਬ ਸਵਾਗਤ ਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਸਾਹਿਬ, ਧੰਨਵਾਦ ਬਹੁਤ ਬਹੁਤ, ਐਂਡ ਸਾਡੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਵੀਰ ਜੀ। ਅੱਛਾ ਇਹ ਦੱਸਿਓ ਕਿ ਇਹ ਜਿਹੜਾ ਲੋਟਰੀ ਸਿਸਟਮ ਕੀਤਾ ਹੈ, ਇਹ ਇਹਨੂੰ ਤੁਸੀਂ ਵਕੀਲ ਦੀ ਨਿਗਾਹ ਨਾਲ ਕਿਸ ਤਰ੍ਹਾਂ ਦੇਖਦੇ ਹੋ, ਇਹ ਕਿਸ ਤਰ੍ਹਾਂ ਹੋਣਾ ਚਾਹੀਦਾ? ਇਹ ਸ਼ਾਹ ਰਾਗਾ ਪੇਰੈਂਟਸ ਗ੍ਰੈਂਡ ਪੇਰੈਂਟਸ ਕਲੋਜ਼, ਤੁਸੀਂ ਇਹ ਹਜ਼ਾਰਾਂ ਫਾਈਲਾਂ ਤੁਹਾਡੇ ਹੱਥ ਦੀ ਲੰਘਦੀਆਂ ਨੇ, ਕੀ ਤੁਸੀਂ ਸੋਚਦੇ ਹੋ ਇਸ ਨੂੰ, ਇਹ ਕਿਵੇਂ ਕਰਨਾ ਚਾਹੀਦਾ? ਲੋਕ ਬਹੁਤ ਦੁਖੀ ਆ ਸਵੇਰ ਦੇ ਅੱਜ। ਗਿੱਲ ਸਾਹਿਬ, ਜਿਵੇਂ ਤੁਹਾਨੂੰ ਯਾਦ ਹੋਏਗਾ ਕਿ ਜਿਹੜਾ ਪਿਛਲੀ ਵਾਰੀ ਇਹਨਾਂ ਨੇ ਐਪਲੀਕੇਸ਼ਨ ਲਈਆਂ ਸੀ, ਤੇ ਇਹਨਾਂ ਦੀ ਜਿਹੜੀ ਵੈਬਸਾਈਟ ਸੀ ਜਿੱਥੇ ਆਨਲਾਈਨ ਐਪਲੀਕੇਸ਼ਨ ਲੈ ਰਹੇ ਸੀ, ਤੇ ਉਹ ਵੈਬਸਾਈਟ ਹੀ ਕ੍ਰੈਸ਼ ਕਰ ਗਈ ਸੀ, ਬਹੁਤੇ ਲੋਕਾਂ ਕੋਲ ਐਪਲੀਕੇਸ਼ਨ ਫੇਲ ਹੀ ਨਹੀਂ ਕੀਤੀ ਜਾ ਸਕੀ। ਐਂਡ ਉਹਦੇ 'ਚ ਤੁਹਾਨੂੰ ਇਹ ਵੀ ਯਾਦ ਹੋਊਗਾ ਕਿ ਤਕਰੀਬਨ 900 ਬੰਦੇ ਨੇ ਗਵਰਨਮੈਂਟ ਨੂੰ ਸੂ ਕੀਤਾ ਸੀ ਉਸ ਮਸਲੇ ਦੇ ਵਿੱਚ, ਤੇ ਗਵਰਨਮੈਂਟ ਨੇ ਬੈਕਡੋਰ ਉਹਨਾਂ ਬੰਦਿਆਂ ਦੇ ਨਾਲ ਸੈਟਲਮੈਂਟ ਕਰਕੇ ਉਹਨਾਂ ਦੀ ਐਪਲੀਕੇਸ਼ਨ ਵੀ ਅਪਰੂਵ ਕਰ ਲਈਆਂ, ਬਿਲਕੁਲ। ਐਂਡ ਬਹੁਤੇ ਲੋਕਾਂ ਨੂੰ ਉਸ ਬਾਰੇ ਪਤਾ ਹੀ ਨਹੀਂ ਲੱਗਿਆ। ਸੋ ਇਹ ਜਿਹੜਾ ਸਿਸਟਮ ਆ, ਹੁਣ ਤੁਸੀਂ ਦੇਖੋ ਫੋਰ ਐਗਜ਼ਾਮਪਲ ਮੈਂ ਅਪਲਾਈ ਕਰਦਾ ਆ ਨਾ, ਤੇ ਮੈਨੂੰ ਇਨਵੀਟੇਸ਼ਨ ਨਹੀਂ ਆਉਂਦਾ, ਸੋ ਮੈਂ ਤੇ ਇਹੀ ਸਮਝਣਾ ਨਾ ਕਿ ਮੇਰਾ ਡਰਾ ਹੀ ਨਹੀਂ ਨਿਕਲੀ, ਨਹੀਂ ਲੋਟਰੀ ਨਹੀਂ ਨਿਕਲੀ ਹੈ ਨਾ। ਸੋ ਜਿਹੜੀ ਟ੍ਰਾਂਸਪੇਰੈਂਸੀ ਆ ਉਹ ਕਿੱਦਾਂ ਕਿਸੇ ਨੂੰ ਪਤਾ ਲੱਗੂ ਹੈ ਕਿਹੜੇ ਸਿਸਟਮ ਰਾਹੀਂ ਐਪਲੀਕੇਸ਼ਨ ਪਿਕ ਕੀਤੀਆਂ, ਸੋ ਇਹ ਬਹੁਤ ਵੱਡਾ ਫਲਾਅ ਇਹਦੇ ਵਿੱਚ ਹੈਗਾ ਆ। ਕੋਈ ਨਾ ਕੋਈ ਹੋਰ ਡਿਫਰੈਂਟ ਮੇਰੇ ਮੈਨੂੰ ਇਹ ਲੱਗਦਾ ਕਿ ਜਿਹੜੇ ਸਟੇਕ ਹੋਲਡਰ ਹੈਗੇ ਲੋਕਾਂ ਤੋਂ ਵੀ ਇਨਪੁਟ ਲੈਣੀ ਚਾਹੀਦੀ ਹੈ ਕੋਈ ਸਿਸਟਮ ਅਡਾਪਟ ਕਰਨ ਲੱਗਿਆ, ਕਿਹੜਾ ਸਿਸਟਮ ਬੈਸਟ ਹੈਗਾ ਆ, ਉਹਦੇ ਤੋਂ ਬਾਅਦ ਫਿਰ ਇਹ ਕੋਈ ਸਿਸਟਮ ਅਡਾਪਟ ਕਰਨਾ ਚਾਹੀਦਾ। ਇਹਦੇ ਜਿੱਥੇ ਟ੍ਰਾਂਸਪੇਰੈਂਸੀ ਬਿਲਕੁਲ ਨਹੀਂ ਹੋਊਗੀ, ਮੈਨੂੰ ਇਨਵੀਟੇਸ਼ਨ ਨਹੀਂ ਆਇਆ 60 ਦਿਨ ਦੇ ਵਿੱਚ, ਸੋ ਮੈਂ ਸਮਝਣਾ ਮੇਰਾ ਡਰਾ ਹੀ ਨਹੀਂ ਨਿਕਲਿਆ, ਉਹਦਾ ਆਪਾਂ ਨੂੰ ਪਤਾ ਕਿਵੇਂ ਲੱਗੂਗਾ ਕਿ ਇਹ ਡਰਾ ਕਿਹੜੇ ਤਰੀਕੇ ਨਾਲ ਕੱਢਿਆ, ਕਿਹੜੀ ਐਪਲੀਕੇਸ਼ਨ ਇਹਨਾਂ ਨੇ ਪਿਕ ਕੀਤੀ। ਸੋ ਬਿਲਕੁਲ ਜੀ, 70 ਐਪਲੀਕੈਂਟ ਉਹਨਾਂ ਨੇ ਗਵਰਨਮੈਂਟ ਸੂ ਕੀਤੀ ਸੀ ਕਿ ਸਾਨੂੰ ਸਾਡੇ ਇੱਥੇ ਇੰਟਰਨੈਟ ਦੀ ਸਪੀਡ ਨਹੀਂ ਸੀ, ਅਸੀਂ ਉਹਨੇ ਪੜ੍ਹੇ ਲਿਖੇ ਨਹੀਂ, ਕੰਪਿਊਟਰ ਆਪਰੇਟ ਨਹੀਂ ਸੀ ਕਰ ਸਕਦੇ। ਜਦ ਸਰਕਾਰ ਨੂੰ ਕੀਤਾ ਸੂ, 70 ਨੂੰ ਬਿਨਾਂ ਕਿਸੇ ਦੱਸੇ ਉਹਨਾਂ ਨੂੰ ਐਪਲੀਕੇਸ਼ਨਾਂ ਦੇਤੀਆਂ, ਲੈ ਵੀ ਕਰ ਲਓ ਮਾਪਿਆਂ ਨੂੰ ਅਪਲਾਈ। ਮੈਨੂੰ ਸਮਝ ਨਹੀਂ ਲੱਗਦੀ ਇਹ ਦੇਸ਼, ਜਿੱਥੇ ਦੇਸ਼ ਇਮੀਗ੍ਰੈਂਟਸ ਦਾ 300 ਸਾਲ ਪਹਿਲਾਂ ਆ ਗਿਆ, ਕੋਈ 400 ਵਰੇ ਪਹਿਲਾਂ ਆ ਗਿਆ, ਇਹ ਕਿਤੇ ਇਸੇ ਤਰ੍ਹਾਂ ਤਾਂ ਨਹੀਂ ਵੀ ਕਿਸੇ ਖਾਸ ਵਰਗ ਨੂੰ ਰੋਕਣ ਦੇ ਲਈ ਇਹ ਕੰਪਿਊਟਰ 'ਤੇ ਇਹ ਐਪਲੀਕੇਸ਼ਨ ਲਿਆ ਦਿਓ। ਸੇਮ ਟੋਕਨ ਉਸੇ ਕਾਰਨ ਲਿਬਰਲ ਪ੍ਰੋ ਇਮੀਗ੍ਰੈਂਟ ਦੀ ਗਵਰਨਮੈਂਟ ਹੈ, ਅਤੇ ਇਹਨਾਂ ਨੂੰ ਜਿਹੜਾ ਲੋਕ ਜਿਤਾਉਂਦੇ ਨੇ ਇਮੀਗ੍ਰੇਸ਼ਨ ਦੇ ਮੁੱਦੇ 'ਤੇ ਜਿਤਾਉਂਦੇ ਨੇ। ਸੋ ਇਹ ਜਿਹੜੀਆਂ ਐਪਲੀਕੇਸ਼ਨ ਆਉਂਦੀਆਂ ਨੇ ਜਿਹਨਾਂ ਦਾ ਨਾਂ ਪੈ ਜਾਂਦਾ, ਰੰਧਾਵਾ ਸਾਹਿਬ ਜਦ ਉਹ ਐਪਲੀਕੇਸ਼ਨਾਂ ਤੁਹਾਡੇ ਕੋਲ ਆਉਂਦੀਆਂ ਨੇ, ਉਹ 9 ਤੋਂ ਬਾਅਦ ਐਪਲੀਕੇਸ਼ਨ ਦਾ ਬਾਅਦ 'ਚ ਆਉਂਦੀਆਂ, 9 ਤੋਂ ਬਾਅਦ ਉਹ ਲੋਟਰੀ ਦੇ ਵਿੱਚ ਫਿਰ ਆ ਕੇ ਦੱਸਦੇ ਹੋਣਗੇ ਵੀ ਸਾਨੂੰ ਪਤਾ ਨਹੀਂ ਲੱਗਿਆ ਜੀ ਸਾਡਾ 9 ਨਹੀਂ ਆਇਆ, ਉਹ ਕਿਹੋ ਜਿਹੀਆਂ ਮੁਸ਼ਕਲਾਂ ਸੀ? ਗਿੱਲ ਸਾਹਿਬ, ਇਹ ਸਿਸਟਮ ਤੇ ਹੋਣਾ ਅਕਤੂਬਰ 13 ਤੋਂ ਲੈ ਕੇ ਨਵੰਬਰ 3 ਤੱਕ ਇਹਨਾਂ ਨੇ ਐਪਲੀਕੇਸ਼ਨ ਲੈਣੀਆਂ, ਤੇ ਹਾਲੇ ਬੜੀ ਲਿਮਿਟਡ ਚ ਇਨਫੋਰਮੇਸ਼ਨ ਆਈ ਹੈ ਇਹਦੇ ਬਾਰੇ, ਹੁਣ ਆਉਣ ਵਾਲੇ ਦਿਨਾਂ 'ਚ ਇਹ ਸਾਰੀ ਪ੍ਰੋਪਰਲੀ ਇਨਫੋਰਮੇਸ਼ਨ ਆਊਗੀ। ਸੋ ਪਹਿਲਾਂ ਜਿਹੜੇ ਜਿਹੜੇ ਬੰਦੇ ਐਲੀਜੀਬਲ ਹੈਗੇ ਆ ਉਹਨਾਂ ਨੇ ਅਪਲਾਈ ਆਪਣਾ ਇੰਟਰਸਟ ਸ਼ੋਅ ਕਰਨਾ ਆ, ਫਿਰ ਉਹ ਉਹਨਾਂ ਸਾਰਿਆਂ ਨੂੰ ਹੀ 60 ਦਿਨ ਦੇ ਵਿੱਚ ਐਪਲੀਕੇਸ਼ਨ ਕਰਨੀ ਪਊਗੀ, 60 ਦਿਨ ਦੇ ਵਿੱਚ ਆਪਣੇ ਸਾਰੇ ਡਾਕੂਮੈਂਟ ਸਬਮਿਟ ਕਰਨੇ, ਐਪਲੀਕੇਸ਼ਨ ਫਾਈਲ ਕਰਨੀ ਆ, ਫਿਰ ਉਸ ਤੋਂ ਬਾਅਦ ਜਿਹਨਾਂ ਨੂੰ ਜਿਹਨਾਂ ਦੀ ਐਪਲੀਕੇਸ਼ਨ ਪਿਕ ਹੋਊਗੀ ਲੋਟਰੀ ਸਿਸਟਮ 'ਚ, ਉਹਨਾਂ ਨੂੰ ਇਨਵੀਟੇਸ਼ਨ ਆਉਣੇ ਆ। ਸੋ ਇਹ ਟੋਟਲੀ ਕਿਉਂਕਿ ਹਾਲੇ ਬਹੁਤ ਲਿਮਿਟਡ ਇਨਫੋਰਮੇਸ਼ਨ ਇਹਦੇ ਬਾਰੇ ਆਈ ਹੈ, ਐਂਡ ਜਿਹੜਾ ਇੱਕ ਇਨਕਮ ਦਾ ਬੈਂਚ ਮਾਰਕ ਸੀ ਉਹ ਪਹਿਲਾਂ ਜਿਹੜੀ ਆਪਣੀ ਮਿਨੀਮਮ ਇਨਕਮ ਹੈਗੀ ਆ ਐਜ਼ ਪਰ ਦਾ ਫੈਡਰਲ ਗਵਰਨਮੈਂਟ ਦੀਆਂ ਗਾਈਡਲਾਈਨਸ ਹੈਗੀਆਂ, ਉਹਦੇ 'ਚ 30% ਐਡ ਕਰਕੇ
इनकम काउंट की जाती सी 30% वाला जोड़ा सी माइनस करता सो जी भी हूँ मिनीम इनकम हैगी उही मनी जाऊगी सो 30% का उद्दे इन्होंने रिलीफ दिता है इनकम सिमर सिंह रंधावा उगे वकील चौंक मेहता तो गलबात कर रहे थे किस दिन आप डिटेल के रंधावा साहब इस बारे गलबात कर रही हूँ तो समय लिए धन्यवाद बहुत बहुत हाँ जी श्योर श्योर जो सर थैंक यू एंड जो सारी इन्फॉर्मेशन आ गई फिर आप डिटेल एक बार 13 तो पहला आप डिटेल गल कर लेंगे धन्यवाद रंधावा साहब थैंक यू सिमर सिंह दावा मास्टर्स ऑफ लॉ ने ते तुसी सुन रहे सी प्रोग्राम तुहाडे तक ASAP कंटेनर सल्यूशन पहुँचाउंदी आ कंटेनर भूत नहीं है डरन की नहीं लोड़ असी तो वो फर्नीचर लिया चीन तो समान वधिया लिया फिर वह कहते भी आऊगा लाहांगे रैप करांगे दरा मूहरे खड़ा जाणगे बिचों किवें लावांगे 6 फुट उच्चा है फिर सट्टा मरावांगे नहीं ये नहीं गल है हरजीत सिंह सिद्धू ते अर्श ढिल्लोंआ ने सैट करता तुहाडा काम ASAP कंटेनर डॉक ते उतरन तो सॉरी पोर्ट ते उतरन तो लैके तुहाडे घर तक पोर्ट तो उतर तो लैके तुहाडे बिजनेस तक पोर्ट तो उतरन ते लैके तुहाडे सूबे तक किसी भी सूबे च क्रॉस डॉकिंग करवानी है उस तो बाद समान सामभ के घर तक पहुँचाउणा है समान हले घर रेडी नहीं समान वेयरहाउस च रखना है तो उहदे लई ASAP कंटेनर ASAP कंटेनर दे कोल उन्होंने वर्कर चाहिए ने लोड ते अनलोड करने लई कंटेनर ते कैम वर्कर की लोड़ है 7782555563 7782589624 7782515563 7788962478 पहला नंबर अर्श ढिल्लों का दूजा नंबर सराह हरजीत सिंह सिद्धू होना का लाइन नंबर 2 सराह बलविंदर सिंह जी तुसी एयर ते हो सत श्री अकाल भाई जी सत श्री अकाल वीर जी ਪਹਿਲਾਂ ਤਾਂ ਵਧਾਈਆਂ ਆਪਣੇ ਰੇਡੀਓ ਦੀਆਂ ਨਵੀਂ ਦੀਆਂ ਤੇ ਮੈਂ ਵੀ ਇਹਦੇ ਬਾਰੇ ਗੱਲ ਕਰਦਾ ਸੀ ਬਾਈ ਜੀ ਜਿਹੜਾ ਇਹ ਨਾ ਸਾਰਾ ਚਲਾਇਆ ਰਿਹਾ ਇਹ ਗਵਰਨਮੈਂਟ ਦਾ ਫਰਾਡ ਹੀ ਚਲਾਏ ਹੋਏ ਆ ਸਾਰੇ ਬੰਦੇ ਆਪਣੀ ਨਾ ਸੋਈਆਂ ਬਣਾਈਆਂ ਹੋਈਆਂ ਪੈਸੇ ਇਕੱਠੇ ਕਰਨ ਲਈ ਆ ਸੁਪਰ ਵੀਜ਼ਾ ਕਰਤਾ ਦੂਜਾ ਕਰਤਾ ਇਹ ਜਿਹੜਾ ਪਹਿਲਾਂ ਆਪਣਾ ਨਾ ਜੀ ਪਹਿਲਾਂ ਆਪਣਾ 87 ਤੱਕ ਲੋਕ ਕੈਨੇਡੀਅਨ ਸਿਟੀਜ਼ਨ ਹੋ ਕੇ ਆਉਂਦੇ ਹੁੰਦੇ ਸੀ 3 ਸਾਲ 'ਚ ਬੰਦਾ ਸੈਟਅਪ ਹੋ ਜਾਂਦਾ ਸੀ ਤੇ ਹੁਣ 4 ਸਾਲ ਲੱਗ ਜਾਂਦੇ ਸਿਟੀਜ਼ਨ ਲੈ ਕੇ ਆਪਾਂ ਅਪਲਾਈ ਕਰਦੇ ਜਦੋਂ 4 ਸਾਲ ਲੱਗਦਾ ਬੰਦੇ ਜਵਾਬ ਜੋ ਕੋਈ ਵੱਡੇ ਇੰਗਲਿਸ਼ ਵੀ ਆਉਣ ਲੱਗ ਜਾਂਦੀ ਆ ਸੈੱਟ ਵੀ ਹੋ ਜਾਂਦਾ ਮਾੜਾ ਮੋਟਾ ਤੇ ਜਦੋਂ ਇਹਨਾਂ ਨੇ ਉਦੋਂ ਖੋਲਿਆ ਸਿਟੀਜ਼ਨ ਚੱਕ ਦੀ ਉਦੋਂ ਵੀ ਫਲੱਡ ਹੋਣ ਲੱਗ ਗਿਆ ਤੇ ਉਦੋਂ ਵੀ ਆਪਣਾ ਕੇ ਮੱਲੀ ਸਾਹਿਬ ਕੂਚੇ 'ਚ ਰਹਿ ਗਿਆ ਹਦਾਸ ਹੁੰਦਾ ਸੀਗਾ ਜੀ ਉਦੋਂ ਚੱਲਿਆ ਵਿਗੜਦਾ ਹੁਣ ਤੱਕ ਸਾਰਾ ਵਿਗੜੀ ਗਿਆ ਤੇ ਜਿਹੜਾ ਇਨਕਮ ਦਾ ਫਿਰ ਹੌਲੀ ਹੌਲੀ ਇਨਕਮ ਵਧਾਉਣ ਲੱਗ ਗਏ ਆਪਣੀ ਜਨਤਾ ਵੀ ਉਹੀ ਜੀ ਹੈ ਜਿੰਨੀ ਵਧਾਇਆ ਘਰ ਉਨੀ ਬਣਾ ਕੇ ਦੇ ਦਿੰਦੇ ਆ ਮਤਲਬ ਇਹ ਸੋਚੋ ਵੀ ਆਪਾਂ ਕਹਿੰਦੇ ਹੁੰਦੇ ਕਾਲ ਕਰਦੇ ਹਾਂ ਅਸੀਂ ਇਨਕਮ ਬਣਾਉਂਦੇ ਹਾਂ ਇਨਕਮ ਦਾ ਕੰਮ ਕਰਦੇ ਹਾਂ ਪੈਸੇ ਬਣਦੇ ਹੈਗੇ ਹਨਾ ਜੀ ਉਹ ਇਨਕਮ ਵਧਾਈ ਗਏ ਆਪਾਂ 2-3 ਜਾਣੇ 1 ਦੇ ਨਾਮ ਤੇ ਕਰੀ ਗਏ ਜਾਂ ਜੋਬ ਲੈਟਰਾਂ ਲਈਏ ਮੁੱਲ ਲਈਏ ਆਪਾਂ ਹੀ ਵਧਾਈ ਗਏ ਉਨੀ ਹੋਰ ਕਾਹ ਵਧਾਈ ਗਏ ਬਿਲਕੁਲ ਹਾਂਜੀ ਇਹਨਾਂ ਨੂੰ ਚਾਹੀਦਾ ਇਨਕਮ ਰੱਖਣ ਜਿੰਨੀ ਮਿਨੀਮ ਇਨਕਮ ਰੱਖੀ ਹੋਈ ਹੈ ਨਾ ਵੀ ਇੰਨੇ ਬੰਦਾ ਹੈਗਾ ਉਸ ਹਿਸਾਬ ਨਾਲ ਐਪਲੀਕੇਸ਼ਨ ਲੈਣ ਪਹਿਲੀ ਗੱਲ ਤਾਂ ਫਿਰ ਮੈਡੀਕਲ ਹਰੇਕ ਦਾ ਹੋਣਾ ਚਾਹੀਦਾ ਤੇ ਉਹੀ ਇਹਨਾਂ ਸਿਟੀਜ਼ਨਸ਼ਿਪ ਕਰ ਦੇਣ ਤੇ ਨਾਲੇ ਤਾਂ ਵਧੀਆ ਸੈਟ ਹੁੰਦਾ ਨਾਲੇ ਮਾਂ ਪਿਓ ਦੇ ਨਾਲ ਜਾਣਾ ਚਾਹੁੰਦੇ ਇੱਥੇ ਆ ਕੇ ਮਾੜਾ ਮੋਟਾ ਜਿਹਨੇ ਪੜ੍ਹਨਾ ਨਾ ਪੜ੍ਹ ਲੈਂਦਾ ਨਾਲੇ ਉਹਨੂੰ ਘਰ ਘਰ ਅਗਲਾ ਲੈ ਲੈਂਦਾ ਗਾ ਕਿਸੇ ਦੀ ਜਿਹੜੀ ਮਾਸਿਸ ਲੋਡ ਨਹੀਂ ਪੈਂਦੀ ਜਿਹੜੇ ਹੁੰਦੇ ਹੈਗੀ ਥੈਂਕ ਯੂ ਬਾਈ ਜੀ ਧੰਨਵਾਦ ਜੀ ਬਹੁਤ ਬਹੁਤ ਸਾਹਿਬ ਬਲਵਿੰਦਰ ਸਿੰਘ ਜੀ ਸਰਾਰ ਜਸਮੀਤ ਸਿੰਘ ਜੀ ਵਿਨੀਪੈਗ ਤੋਂ ਧੰਨਵਾਦ ਸਰਦਾਰ ਜੀ ਸੌਰੀ ਜਸਵੀਰ ਸਿੰਘ ਜੀ ਧੰਨਵਾਦ ਕੋਈ ਨੀ ਜੀ ਕੋਈ ਨੀ ਅੱਛਾ ਇਹ ਜਿਹੜਾ ਤੁਸੀਂ ਵਿਸ਼ਾ ਕੀਤਾ ਨਾ ਇਹਦੇ 2 ਪਹਿਲੂ ਨੇ ਇੱਕ ਚੀਜ਼ ਤਾਂ ਬਿਲਕੁਲ ਸਾਨੂੰ ਕਲੀਅਰ ਕਮਿਊਨਿਟੀ ਨੂੰ ਸਮਝ ਲੈਣੀ ਚਾਹੀਦੀ ਆ ਵੀ ਅਸੀਂ ਬਹੁ ਗਿਣਤੀ 'ਚ ਵੀ ਹੋ ਜਾਈਏ ਜਾਂ ਸਾਡੇ ਕਾਰੋਬਾਰ ਵੀ ਹੋ ਜਾਣ ਰੁਤਬਿਆਂ 'ਤੇ ਵੀ ਚਲੇ ਜਾਈਏ ਜਿਹੜਾ ਚਿੱਟੇ ਅਤੇ ਕਾਲੇ ਅਤੇ ਭੂਰੇ 'ਚ ਵਿਤਕਰਾ ਨਾ ਇਹ ਤਾਕਤ ਦੇ ਜ਼ਰੀਏ ਲੁਕਵੇਂ ਤਰੀਕੇ ਨਾਲ ਵਰਤਿਆ ਜਾਂਦਾ ਉਦਾਹਰਨ ਦੇ ਤੌਰ ਦੇ ਉੱਤੇ ਅਸੀਂ ਵੀ ਜਦੋਂ ਕੋਈ ਕੰਮ ਕੀਤੇ ਨੇ ਉਹਨਾਂ ਕੰਮਾਂ ਵਿੱਚ ਅਸੀਂ ਵੀ ਉਹਦੀਆਂ ਨਜਾਇਜ਼ ਪਰਤਾਂ ਖੋਲੀਆਂ ਉਦਾਹਰਨ ਦੇ ਤੌਰ 'ਤੇ ਅਸੀਂ ਨਜਾਇਜ਼ ਸੰਬੰਧ ਬਣਾ ਕੇ ਮਾਂ ਬਾਪ ਨੂੰ ਲਿਆਉਣ ਦੀ ਬਜਾਏ ਉਹਨਾਂ ਦੇ ਨਾਲ ਆਪਣੇ ਰਿਸ਼ਤੇਦਾਰਾਂ ਦੇ ਬੱਚੇ ਲਿਆਉਣ ਦੀ ਖਾਤਰ ਜਾਂ ਭੈਣ ਨੇ ਭਾਈ ਨਾਲ ਵਿਆਹ ਕਰਾ ਕੇ ਇੱਥੋਂ ਤੱਕ ਕਿ ਬਾਪ ਨੇ ਧੀ ਨਾਲ ਵਿਆਹ ਕਰਾ ਕੇ ਵੀ ਇਮੀਗ੍ਰੇਸ਼ਨ ਲੈਣ ਦੀ ਕੋਸ਼ਿਸ਼ ਕੀਤੀ ਆ ਜਿਹੜੀ ਨੀਚ ਜਰਦੇ ਦੀ ਮਾੜੀ ਕਰਤੂਤ ਸੀ ਜੀ ਜੀ ਉਹਨਾਂ ਨੂੰ ਮੁੱਖ ਰੱਖ ਕੇ ਇਹਨਾਂ ਨੇ ਸਾਡੇ ਨਾਲ ਜਿਹੜਾ ਲੁਕਮਾ ਜਿਹਨੂੰ ਸਿਸਟੈਮਿਕ ਤੁਸੀਂ ਰੇਸਿਜ਼ਮ ਕਹਿੰਦੇ ਆਪਾਂ ਜੀ ਉਸ ਨੂੰ ਵਰਤਣ ਦਾ ਜਿਹੜਾ ਪਹਿਲੂ ਹਾਸਲ ਕੀਤਾ ਉਹਦੇ 'ਚ ਵੱਡਾ ਸੀ ਯੂਰਪ ਦੇ ਬੰਦੇ ਜਿਹੜੇ ਆਉਂਦੇ ਸੀ 10 ਸਾਲਾਂ ਬਾਅਦ ਉਹਨਾਂ ਨੂੰ ਪੈਨਸ਼ਨ ਦਿੰਦੇ ਆ ਇਹ ਜੀ ਸਾਡੇ ਬੰਦੇ ਜਦੋਂ ਆ ਗਏ ਉਹਨਾਂ ਨੂੰ ਇਹਨਾਂ ਨੇ ਪੈਨਸ਼ਨ ਨਹੀਂ ਸੀ ਦੇਣੀ ਕਿਉਂ ਕਿਉਂਕਿ ਅਸੀਂ ਭੂਰੇ ਸੀ
ਸਾਡਾ ਪੂਰਾ ਰੰਗ ਇਹਨਾਂ ਨੂੰ ਦੰਦੀ ਵੱਢਦਾ, ਕੰਮ ਅਸੀਂ ਜੋ ਮਰਜ਼ੀ ਕਰੀਏ ਜੋਤੀ ਜਾਣ ਸਾਨੂੰ, ਪਰ ਉਹਦੇ ਵਿੱਚ ਸਾਨੂੰ ਇਹ ਕਹਿ ਨੀ ਸਕਦੇ ਕਿਉਂਕਿ ਸਾਡੀਆਂ ਵੋਟਾਂ ਨੇ। ਮੈਨੂੰ ਇਉਂ ਲੱਗਦਾ ਵੀ ਲਿਬਰਲ ਨੇ, ਜੇ ਤੁਸੀਂ ਹਿਸਟਰੀ ਨੂੰ ਵੇਖਣ ਦੀ ਕੋਸ਼ਿਸ਼ ਕਰੋ, ਪੀਸੀ ਨੇ ਜੇ ਸਾਡੇ ਨਾਲ ਧੱਕਾ ਕੀਤਾ ਤਾਂ ਖੁੱਲ੍ਹ ਕੇ ਕੀਤਾ ਜੀ, ਔਰ ਉਹ ਨੰਗੇ 'ਚ ਧਰੋ ਕੇ ਕਰਦੇ ਨੇ, ਔਰ ਉਹਦਾ ਸਾਨੂੰ ਰੋਸ ਵੀ ਹੈ ਨੀ, ਅਸੀਂ ਉਹਦੇ ਨਾਲ ਲੜ ਸਕਦੇ ਹਾਂ ਜੀ। ਲਿਬਰਲ ਜਿਹੜੀ ਧੱਕਾ ਕਰਦੀ ਹੈ ਤੁਹਾਨੂੰ, ਜਿਵੇਂ ਅੱਜ ਭਾਰਤ ਦੇ ਵਿੱਚ ਬੀਜੇਪੀ ਕਰ ਰਹੀ ਹੈ ਨਾ ਪੰਜਾਬ ਨਾਲ, ਖੂਬ ਉਹ ਸਿੱਖਾਂ ਦੇ ਨਾਲ ਇਹ ਚੀਜ਼ਾਂ ਕਰ ਰਹੇ ਨੇ, ਜਾਂ ਪੰਜਾਬੀਆਂ ਦੇ ਨਾਲ ਇਹ ਗੱਲ ਕਰ ਰਹੇ ਨੇ, ਜਾਂ ਭਾਰਤੀਆਂ ਨਾਲ ਇਹ ਗੱਲ ਕਰ ਰਹੇ ਨੇ। ਉਹਦਾ ਕਾਰਨ ਹੈ ਕਿ ਇਹ ਸਾਨੂੰ ਹੱਕ ਦੇਣ ਦੀ ਬਜਾਏ ਸਾਡੇ ਤੋਂ ਬੈਨੀਫਿਟ ਲੈਣ ਲੈ ਕੇ, ਸਾਡੇ ਤੋਂ ਪੈਸਾ ਲੈ ਕੇ, ਸਾਡੇ ਬੱਚਿਆਂ ਨੂੰ ਲਿਆ ਕੇ ਜਿਹੜੇ ਬੈਨੀਫਿਟ ਇਹ ਆਪਦੇ ਚਿੱਟੇ ਰੰਗ ਨੂੰ ਦੇਣਾ ਚਾਹੁੰਦੇ ਨੇ ਉਹ ਸਾਨੂੰ ਨੀ ਦੇਣਾ ਚਾਹੁੰਦੇ, ਪਰ ਕਿਉਂਕਿ ਓਪਨਲੀ ਡਿਨਾਈ ਨੀ ਕਰ ਸਕਦੇ, ਇਹਨਾਂ ਨੇ ਇੱਕ ਛਵੀ ਬਣਾਈ ਹੋਈ ਆ ਵੀ ਅਸੀਂ ਜੀ ਮਨੁੱਖੀ ਹੱਕਾਂ ਦੇ ਅਲੰਬਰਦਾਰ ਆ। ਤੋ ਬੇਸਿਕਲੀ ਇਹਦੇ ਪਿਛੋਕੜ ਦੇ ਵਿੱਚ ਸਾਡੀ ਕਮਿਊਨਿਟੀ ਨੂੰ ਐਜੂਕੇਟ ਹੋਣ ਦੀ ਲੋੜ ਹੈ। ਜਿਹੜੇ ਸਾਡੇ ਚੋਂ ਖਰੀਦੇ ਹੋਏ ਬਾਜ, ਹਿਰਨ ਤੇ ਹੰਸ ਨੇ ਨਾ, ਮਤਲਬ ਏਦਾਂ ਦੇ ਜਾਨਵਰਾਂ ਨੂੰ ਗੁਰੂ ਸਾਹਿਬ ਤਸ਼ਬੀਹ ਦਿੰਦੇ ਨੇ, ਮਤਲਬੀ ਕਿਸਮ ਦੇ ਲੋਕਾਂ ਨੂੰ ਖਰੀਦ ਕੇ ਉਹਨਾਂ ਤੋਂ ਰੌਲਾ ਪਵਾਉਂਦੇ ਨੇ, ਫਿਰ ਸਾਨੂੰ ਇਹ ਕਾਬੂ ਕਰਕੇ ਵੋਟਾਂ ਲੈ ਕੇ ਆਪਦੀ ਸਰਕਾਰ ਬਣਾਉਂਦੇ ਨੇ, ਮੁੜ ਕੇ ਸਾਨੂੰ ਇਹ ਨਚਾਉਂਦੇ ਨੇ। ਇਹਦਾ ਇੱਕੋ ਇੱਕ ਹੱਲ ਹੈ ਕਿ ਅਸੀਂ ਇਹ ਜੇ ਕਿਸਮ ਦੇ ਲੋਕਾਂ ਨੂੰ ਸਮਝੀਏ। ਹੁਣ ਤੁਸੀਂ ਜਸਟਿਨ ਕੈਨੀ ਦੀ ਗੱਲ ਕੀਤੀ ਸੀ, ਉਹਨਾਂ ਨੇ ਜਦੋਂ ਇਹ 10 ਸਾਲ ਦਾ ਵੀਜ਼ਾ ਜਾਂ ਜਿਹੜਾ ਸਾਡੇ ਮਾਪਿਆਂ ਨੂੰ ਵੀਜ਼ਾ ਦੇਣਾ ਸ਼ੁਰੂ ਕੀਤਾ, ਉਦੋਂ ਸਾਡੇ ਹੀ ਜਿਹੜੇ ਇਹ ਮੂਹਰੇ ਆਗੂ ਸੀ ਇਹਨਾਂ ਨੇ ਕਮਿਊਨਿਟੀ ਵਿੱਚ ਰੇਡੀਓ ਸਟੇਸ਼ਨ ਵਾਲਿਆਂ ਨੇ, ਅਖਬਾਰਾਂ ਵਾਲਿਆਂ ਨੇ, ਦੇਖੋ ਜੀ ਬਹੁਤ ਸਹੂਲਤ ਕਰਤੀ, ਸਾਡੇ ਮਾਪੇ ਹੁਣ ਆ ਸਕਦੇ ਨੇ। ਹੁਣ ਜਦੋਂ ਮਾਪਿਆਂ ਦੇ 2-2 ਲੱਖ ਪੈਣ ਲੱਗ ਗਿਆ, ਮਾਪੇ ਹਸਪਤਾਲਾਂ 'ਚ ਲੁੜਕਣ ਲੱਗ ਗਏ, ਜਿਹਦੇ ਘਰੋਂ ਜਾਂਦੇ ਨੇ, ਤਕਲੀਫ ਤਾਂ ਉਹਨੂੰ ਹੋਈ ਆ। ਸੋ ਇਹ ਚੀਜ਼ਾਂ ਸਾਨੂੰ ਸਮਝਣ ਦੀ ਲੋੜ ਹੈ। ਜੇ ਅਸੀਂ ਬਰਾਬਰ ਦਾ ਕੰਮ ਕਰਦੇ ਹਾਂ, ਬਰਾਬਰ ਦੇ ਟੈਕਸ ਦਿੰਦੇ ਹਾਂ, ਬਰਾਬਰ ਦਾ ਮੁਲਕ ਦੇ ਵਿੱਚ ਹਿੱਸੇਦਾਰੀ ਪਾਉਂਦੇ ਹਾਂ, ਬਰਾਬਰ ਦੀ, ਹੁਣ ਤਾਂ ਸਾਡੇ ਨੌਜਵਾਨ ਆਪਦੀਆਂ ਜਵਾਨੀਆਂ ਵੀ ਕੁਰਬਾਨ ਕਰਦੇ ਨੇ ਇੱਥੋਂ, ਇਸ ਕਰਕੇ ਸਾਡਾ ਹੱਕ ਬਣਦਾ। ਔਰ ਸਾਨੂੰ ਇਹਨਾਂ ਨੂੰ ਖੁੱਲ੍ਹ ਕੇ ਇਸ ਚੀਜ਼ ਦੇ ਉੱਤੇ ਨਿੰਦਣਾ ਚਾਹੀਦਾ ਕਿ ਜੇ ਅਸੀਂ ਮੁਲਕ ਦੇ ਬਰਾਬਰ ਦੇ ਹਿੱਸੇਦਾਰ ਹਾਂ, ਇਸ ਮੁਲਕ 'ਚ ਜੰਮੇ ਹਾਂ, ਹੁਣ ਸਾਡੇ ਜਿਹੜੇ ਜੇ ਬਰਾਊਨ ਕਿਸਮ ਦੇ ਬੱਚੇ ਜਾਂ ਕਾਲੇ ਕਿਸਮ ਦੇ ਬੱਚੇ ਸਾਡੇ ਘਰਾਂ 'ਚ ਜੰਮ ਪਏ, ਉਹਨਾਂ ਦਾ ਗੁਨਾਹ ਵਾ ਵੀ ਉਹ ਕਾਲੇ ਅਤੇ ਬਰਾਊਨ ਨੇ। ਸਾਨੂੰ ਇਹ ਚੀਜ਼ ਨੂੰ ਮਹਿਸੂਸ ਕਰਨ ਦੀ ਲੋੜ ਹੈ, ਹੱਕ ਦੇ ਵਿੱਚ ਆਪਣੀ ਮਜਬੂਰੀ ਦੀ ਨੂੰ ਜਾਂ ਆਪਣੀ ਲੋੜ ਨੂੰ ਜਾਂ ਆਪਣੀ ਜਿਹੜੀ ਲੁਕਵੀ ਸਾਡੀ ਜਿਹੜੀ ਇਹ ਲੁੱਟ ਖਸੋਟ ਆ ਨਾ, ਇਹਦੀ ਖਾਤਰ ਅਸੀਂ ਕਰਦੇ ਹਾਂ ਬਾਈ ਜੀ। ਇਹਦਾ ਜਿਹੜਾ ਸੇਕ ਹੈ ਇਹ ਸਾਨੂੰ ਕਿਤੇ ਨਾ ਕਿਤੇ ਮਿਲਣਾ ਹੀ ਮਿਲਣਾ, ਸੁਚੇਤ ਹੋਣ ਦੀ ਲੋੜ ਹੈ। ਧੰਨਵਾਦ ਸਰਦਾਰ ਬਹਾਦਰ। ਧੰਨਵਾਦ ਬਹੁਤ ਬਹੁਤ ਸਰ। ਜਸਵੀਰ ਸਿੰਘ ਗਰੇਵਾਲ ਗੱਲਬਾਤ ਕਰ ਰਹੇ ਸੀ। ਇੱਕ ਛੋਟਾ ਜਿਹਾ ਵਪਾਰਕ ਸੰਦੇਸ਼, ਵਾਪਸ ਆਉਣਾ। ਜੀ ਸਿੰਘ ਗਿੱਲ ਸ਼ੋਅ ਦੇ ਵਿੱਚ ਤੁਸੀਂ ਸ਼ਾਮਿਲ ਹੋ। ਅਗਲੇ ਕਾਲਰ ਨੇ ਸਰ ਚਰਨ ਸਿੰਘ ਔਜਲਾ ਜੀ, ਲਾਈਨ ਨੰਬਰ 1, ਤੁਸੀਂ ਏਅਰ ਤੇ ਹੋ। ਹੈਲੋ, ਸਤਿ ਸ੍ਰੀ ਅਕਾਲ ਗਿੱਲ ਸਾਹਿਬ। ਸਤਿ ਸ੍ਰੀ ਅਕਾਲ ਔਜਲਾ ਸਾਹਿਬ, ਵਧਾਈਆਂ ਤੁਹਾਨੂੰ ਨਵੇਂ ਸਟੇਸ਼ਨ। ਧੰਨਵਾਦ, ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ। ਗੱਲ ਇਹ ਆ, ਆਪਾਂ ਜਿਹੜਾ ਹੈ ਨਾ, ਹਰੇਕ ਗੱਲ ਨੂੰ ਡਿਸਕ੍ਰਿਮੀਨੇਸ਼ਨ ਫੜ ਕੇ ਬਹਿ ਜਾਂਦੇ ਹਾਂ, ਇਹ ਚੰਗੀ ਨੀ ਗੀ। ਅੱਛਾ ਜੀ, ਜਿਹੜੇ ਜੀ ਯੂਰਪ ਤੋਂ ਲੋਕੀ ਆਉਂਦੇ ਆ, ਉਹਨਾਂ ਨੂੰ ਪੈਨਸ਼ਨ ਲੱਗਦੀ ਆ, ਉਹਨਾਂ ਨੇ ਉੱਥੇ ਕਟਾਈ ਹੋਈ ਹੁੰਦੀ ਆ ਜੀ, ਉਹ ਪੈਨਸ਼ਨ ਇੱਥੇ ਆਉਂਦੀ ਆ ਜੀ, ਨਹੀਂ ਤਾਂ ਉਹਨਾਂ ਨੂੰ ਵੀ ਤਾਂ ਸਾਡੀ ਲੱਗਦੀ ਆ। ਇਹ ਨੀ ਵੀ ਸਾਡੇ ਇੰਡੀਅਨ ਵਾਲੇ ਜਿਹੜੇ ਆਉਂਦੇ ਆ ਵੀ ਉਹਨਾਂ ਨੂੰ ਦਸੀਂ ਸਾਲੀ ਲੱਗਦੀ ਆ ਜੀ, ਸਾਡੇ ਜਿਹੜੇ ਇੰਡੀਅਨ ਆਉਂਦੇ ਆ ਜੀ, ਜੇ ਉਹਨਾਂ ਨੂੰ ਇੰਡੀਆ ਤੋਂ ਪੈਨਸ਼ਨ ਕੋਈ ਮਿਲਦੀ ਵੀ ਆ, ਉਹ ਕਦੀ ਇੱਥੇ ਟਕਲੇ ਆ ਨਹੀਂ ਕਰਦੇ ਵੀ ਮੈਨੂੰ ਇੰਡੀਆ ਤੋਂ ਵੀ ਪੈਨਸ਼ਨ ਮਿਲਦੀ ਆ, ਚਾਹੇ ਉਹਨਾਂ ਨੂੰ 10 ਸਾਲੀ ਲੱਗੇ ਚਾਹੇ 20 ਸਾਲੀ ਲੱਗੇ, ਉਹ ਹਾਈਡ ਕਰਦੇ। ਯੂਰਪੀਨ ਲੋਕੀ ਹਾਈਡ ਨੀ ਕਰਦੇ ਜੀ ਜੀ। ਆਪਾਂ ਮੁੜ ਕੇ ਉਲਟਾ ਇਹਨੂੰ ਡਿਸਕ੍ਰਿਮੀਨੇਸ਼ਨ ਲੈ ਲੈਂਦੇ ਹਾਂ, ਇਹ ਨੀ ਵੀ ਸਾਡੇ ਵਿੱਚ ਆਪ ਗਲਤੀਆਂ, ਅਸੀਂ ਆਪ ਫੇਰਾ ਫੇਰੀਆਂ ਕਰਦੇ ਹਾਂ, ਆਪਣੇ ਪੜਦੇ ਲਗਾਉਂਦੇ ਹਾਂ, ਉਹ ਨੰਗੇ ਉਹ ਨਾ ਕਰੀਏ, ਉਹ ਜ਼ਾਹਰ ਕਰੋ ਤੇ ਡਿਸਕ੍ਰਿਮੀਨੇਸ਼ਨ ਨਾਲ ਹਰੇਕ ਗੱਲ ਨੂੰ ਨਾ ਹੋਵੇ ਜੀ। ਠੀਕ ਹੈ ਜੀ ਸਾਹਿਬ, ਥੈਂਕ ਯੂ। ਸਰ ਗਗਨ ਸਿੰਘ ਜੀ, ਇੱਕ ਮਿੰਟ ਆ ਮੇਰੇ ਕੋਲ, ਮੈਂ ਟੌਪ ਆਫ ਦਾ ਆਵਰ ਜਾਣਾ ਹੈ ਖਬਰਾਂ ਤੋਂ, ਤੁਹਾਡਾ ਸਵਾਗਤ ਲਾਈਨ ਨੰਬਰ 2। ਸਤਿ ਸ਼੍ਰੀ ਅਕਾਲ ਜੀ, ਸਮਾਂ ਦੇਣ ਦੇ ਲਈ ਬਹੁਤ ਬਹੁਤ ਸ਼ੁਕਰੀਆ। ਬਹੁਤਾ ਤਾਂ ਨਹੀਂ ਜੀ, ਤੁਹਾਡੇ ਮਾਧਿਅਮ ਰਾਹੀਂ ਨੇਤਿਆਂ ਨੂੰ ਸਾਰਿਆਂ ਨੂੰ ਮੈਸੇਜ ਦੇ ਰਿਹਾ ਵੀ ਕੱਲ ਨੂੰ ਅਸੀਂ ਆਉਣਾ ਆ, 4 ਜੂਨ ਦੀ ਈਮੇਲ ਕੀਤੀ ਆ, ਬਾਕੀ ਕੱਲ ਨੂੰ ਦੱਸਾਂਗੇ ਵੀ ਡਿਸਕ੍ਰਿਮੀਨੇਸ਼ਨ ਕੀ ਹੁੰਦਾ। ਤੇ ਦੂਜੀ ਗੱਲ, ਜਿਹੜੇ ਅੱਜ ਜ਼ਿਆਦਾ ਸੰਘ ਪੜ ਪੜ ਕੇ ਬੋਲਦੇ ਆ ਨਾ ਵੀਰ, ਉਹਨਾਂ ਦਾ ਅੱਜ ਵੀ ਧੰਨਵਾਦ ਆ ਬਹੁਤ, ਪਰ ਵਕਤੋਂ ਖੁੰਝੀ ਡੂਮਣੀ ਉਹ ਚੱਕਰ ਨਾ ਕਰਿਆ ਕਰੋ, ਜਦੋਂ ਬੋਲਣ ਦੀ ਲੋੜ ਹੁੰਦੀ ਉਦੋਂ ਤੁਸੀਂ ਪੂਛਾ ਲਕੋ ਕੇ ਦਾ ਭੱਜ ਜਾਂਦੇ ਆ। ਧੰਨਵਾਦ। ਗੱਲ ਬਹੁਤ ਪਤੇ ਦੀ ਗਗਨ ਸਿੰਘ ਹੋਣਾ ਨੇ ਕੀਤੀ, ਜਦ ਡਿਸੀਜ਼ਨ ਮੇਕਿੰਗ ਹੋਣੀ ਹੈ
उस समय असी फिर यारियाँ मैनू कोई कौन कहूँ फिर मैं सामने किमें आजमा। एक मैनू बहुत निजी तौर पर यह तजर्बा जिहड़ा मैं तुहाडे नाल सांझा करना चाहुंदा इलैक्शन का, मदद तेरी असी करांगे पर तेरे कैंपेन ऑफिस नहीं आना सी, असी सामने नहीं आ सकते। इस दुनिया च आके तुसी गुलामी जिहदी मर्जी मदद करो, खुल के तो आओ बाहर बई मैं इहदी मदद करदा। यह गल गगन सिंह उन्हां दी बिल्कुल ठीक है कि यह चीज़ा जब हुण लंघ गया समा इहदे ते हुण असी बोल सकते हैं जिन्ना मर्जी बोल सकते हैं। पर औजला साहब मैं डिस्क्रिमीनेशन मैं पेंशन की गल नहीं सरार जी कर रहा, पेंशन मिले ना मिले ये तो इमीग्रेशन का रौला है। जिमें तुसी कदे आए होवोंगे तुहानू तुहाडे धी पुत ने सद्या हो, इस तरह ही बच्चे हुण अपने मापियां नू सद्दना चाहुंदे आ, वह क्यों लॉटरी सिस्टम ते जाण बई, वह क्यों इस तरह हो पे, क्यों उन्हां नू इस तरह सोचना पवे कि यह सानू लाइन च लगना पैना, सानू लॉटरी ते लगना पैना, सानू जिहड़ा भी इस तरह अड़ीकना पैना, समा मिलेगा वो असी गल करांगे। हुण खबरों का समय, खबरों तो बाद आके इस नूं मैं कंकलूड करूँगा कि असल एग्जैक्टली होना की चाहिए, किस तरह ये जिहड़ा इशू है जिहड़ा यह ठीक हो सकता, किस तरह नहीं हो सकता, तो ये आके मैं खबरों तो तुरंत बाद आके इस पर गलबात करदा तो इनू कंकलूड करांगा। तो अगे तीन चार छोटे छोटे होर जड़े जड़े ने इशू ने वो तुहाडे सन्मुख होणगे। बीसी ग्रीनस पार्टी की आगू सोनिया फरस्टीनो ने ऐलान किया है कि उन्होंने सरकार मेंटल हैल्थ नू मेडिकल सर्विस प्लान अधीन लेके आवेगी। उन्होंने कहा है कि इस लई एक बिलियन डॉलर्स इन्वेस्ट किए जाएंगे। सोनिया ने कहा है कि हुण समा आ गया है कि मेंटल हैल्थ नू भी बाकी हैल्थ इशूज वांग लिया जाना चाहिए है, इसकी फंडिंग पब्लिक हैल्थ सिस्टम विचों होनी चाहिए है। उन्होंने कहा कि वह एनगजाइटी डिप्रैशन आदि संबंधी प्रोग्राम लैके आएंगे और कम्यूनिटी बेस्ड मेंटल हैल्थ और रिहैब सेंटर खोलेंगे। बीसी एनडीपी नेता जॉन हॉर्गन अज वैनकूवर विच पार्टी का कैंपेन प्लेटफॉर्म लॉन्च करेंगे। इस प्लेटफॉर्म राही सरकार के किए कामों की जानकारी लोगों तक पहुंचाई जाएगी। कुकटलम विच दो वख-वख हादसों में तीन व्यक्तियों के जख्मी होने का समाचार है, इस विच एक तीन साल का बच्चा भी शामिल है। जख्मियों को हस्पताल पहुंचाया गया, यह घटना सोमवार शाम को वापरी है, पुलिस इस मामले की जांच कर रही है। एक खबर मुताबिक ओंटारियो विच मास्क की वरतों करन नाल कोविड के केसों में 25% तक कमी दर्ज की गई है। SFU वालों यह रिसर्च ओंटारियो के 34 वख-वख पब्लिक हैल्थ रीजन विच की गई है। बीसी विच सोमवार नूं कोविड के 358 नवे मामले सामने आउण नाल सूबे विच कोविड के कुल मामलों की गिणती 9,739 हो गई है। इस संबंधी जानकारी दिंदिआं सूबे दी प्रोविंशियल हैल्थ ऑफिसर डॉक्टर बोनी हैनरी का कहना है कि वीकेंड के 358 नवे मामले सामने आए हैं। दस दईए कि सूबे विच कोविड नाल हुण तक कुल 242 मौतां हो चुकियां हन। बीसी विच 66 कोविड पीड़ित हस्पताल विच दाखिल हन, जिन्हां विचों 16 नूं ICU विच रख्या गया है। जिक्रयोग है कि 8,115 व्यक्ति कोविड तों रिकवर भी कर चुके हन। एक कोविड आउटब्रेक होण नाल डेल्टा हॉस्पिटल नूं पार्शियल तौर पर बंद किए जाने का समाचार है। फ्रेजर हैल्थ अथॉरिटी मुताबिक नवे मरीज दाखिल नहीं किए जाएंगे पर एमरजेंसी सेवावां जारी रहनगियां। इस दे नाल ही पहलां तो तय कीतियां सर्जरीज तय किए समय मुताबिक ही होणगियां। अगली खबर भारत तो है जिथे एक कोला घपले विच साबका केंद्रीय मंत्री दिलीप रे नूं दोषी करार किया गया है। विशेष जज भरत प्राशर ने अटल बिहारी वाजपेई सरकार विच कोला मंत्री रहे रे नूं अपराधिक साजिश ते होर दोषां तहत दोषी करार दिता है। अदालत ने कोला मंत्रालय के दो सीनियर अधिकारियों प्रदीप कुमार बैनर्जी और नित्यानंद गौतम और CTL के डायरेक्टर महेंद्र अग्रवाल नूं भी दोषी करार दिता है। पंजाब के सेहत और परिवार भलाई मंत्री बलवीर सिंह सिद्धू भी कोरोना महामारी की लपेट विच आ गए हैं। मंगलवार नूं बाद दोपहर उन्होंने कोरोना नमूने की रिपोर्ट पॉजिटिव आई है। इस गल की पुष्टि मोहाली के सिविल सर्जन डॉक्टर मनजीत सिंह ने की है। उन्होंने दस्या कि सेहत मंत्री नूं हल्का जिहा बुखार सी अते गला खराब सी। सेहत मंत्री ने खुद ही अज सवेरे मोहाली के 6 फेज स्थित सरकारी हस्पताल विच कोरोना लई सैंपल दिता सी अते बाद दुपहर मंत्री बलवीर सिंह सिद्धू की रिपोर्ट पॉजिटिव आई है। जिक्रयोग है कि सेहत मंत्री ने बीते दिन संगरूर विच किसान विरोधी खेती कानूनों के खिलाफ राहुल गांधी की किसान रैली विच शिरकत की सी। मुख्यमंत्री समेत होर सीनियर आगुआं नाल स्टेज सांझी की गई सी। अते खबरां दा इह बुलेटिन इत्थे ही समाप्त हुंदा है। शेरे पंजाब न्यूज़ रूम तो मैं हाँ सरबमीत सिंह। शेरे पंजाब 600 AM ते तुसी हरजीत सिंह गिल दे नाल शामिल हो हरजीत सिंह गिल शो दे विच। शेरे पंजाब radio.ca ऐप एक हफ्ते दे विच तुहाडे सन्मुख होना है, किते भी ट्यून इन कर सकते हो। 100-150 किलोमीटर आले दुआले वैनकूवर तो घट्टो घट विक्टोरिया विसलर कलोना कैमलूप्स सियाटल तक, सियाटल तो परले बन्ने भी ट्रकरस नूं मैं बेनती करदा कि ट्यून इन करया करो 600 AM ते जांदे जांदे सुनिया करो, तुहाडे नाल जिहड़ी गलबात हुंदी रहे शामिल भी होया करो। 778-222-0600 नंबर
दो कॉलरस इस ते मैं होर लैके इस नूं कंक्लूड करांगा। सरदार जसवीर सिंह तुसी एयर ते हो मैनीटोबा तो? सरदार जी मैनू सॉरी मैं दूजी बारी आना पिया। जी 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 मैं क्लैरिफाई करना, सरदार होनी कह के गए ने भाई जिहड़ी पेंशन दी गल आ ना इह दो कैटागरीज ने, इह समझण दी लोड़ आ श्रोतियां नूं। जी ਜਿਹੜੀ ਲੋਕਾਂ ਨੂੰ ਯੂਰਪ ਦਿਆਂ ਨੂੰ ਇੱਥੇ ਪੈਨਸ਼ਨ ਮਿਲਦੀ ਆ ਉਹ ਮਿਲਦੀ ਆ ਜਿਹੜੇ ਉੱਥੇ ਕੰਮ ਕਰਕੇ ਆਏ ਹੁੰਦੇ ਨੇ ਔਰ ਉਹਨਾਂ ਦੀ ਪੈਨਸ਼ਨ ਦੀ ਉਮਰ ਹੋ ਜਾਂਦੀ ਆ ਤੇ ਜਿਹੜੀ ਉਹਨਾਂ ਦੀ ਕੰਮ ਦੀ ਪੈਨਸ਼ਨ ਆ ਉਹ ਜਿਹੜੇ ਮੁਲਕ 'ਚ ਕਾਮਨਵੈਲਥ 'ਚ ਰਹਿੰਦੇ ਆ ਉੱਥੇ ਮਿਲਦੀ ਹੈ। ਜੀ ਜੀ ਅਸੀਂ ਇੱਥੇ ਕੈਨੇਡਾ ਦੇ ਵਿੱਚ ਕੰਮ ਕਰਦੇ ਹਾਂ, ਸਾਨੂੰ ਜਦੋਂ ਪੈਨਸ਼ਨ ਲੱਗ ਗਈ ਅਸੀਂ ਜੇ ਪੰਜਾਬ 'ਚ ਜਾ ਕੇ ਰਹਿਣਾ ਚਾਹੀਏ ਤਾਂ ਸਾਨੂੰ ਪੈਨਸ਼ਨ ਉੱਥੇ ਜਾਊਗੀ। ਮੈਂ ਜਿਹੜੀ ਗੱਲ ਕੀਤੀ ਸੀ ਉਹ ਕੀਤੀ ਸੀ ਵੀ ਜਿਹੜੇ ਬੰਦੇ ਯੂਰਪ 'ਚੋਂ ਆਉਂਦੇ ਨੇ ਪਰਿਵਾਰ ਦੇ ਨਾਲ ਜਿਨ੍ਹਾਂ ਨੂੰ 10 ਸਾਲ ਹੋ ਜਾਂਦੇ ਨੇ ਉਹਨਾਂ ਨੂੰ ਓਲਡ ਪੈਨਸ਼ਨ ਲੱਗ ਜਾਂਦੀ ਹੈ। ਜੀ ਸਾਡੇ ਬੰਦਿਆਂ ਨੂੰ ਓਲਡ ਪੈਨਸ਼ਨ ਨਹੀਂ ਸੀ ਲਾਉਂਦੇ ਕਿਉਂਕਿ ਸਾਡੇ ਨਾਲ ਇਹ ਡਿਸਕ੍ਰਿਮੀਨੇਸ਼ਨ ਕਰਦੇ ਨੇ, ਇਹਨੂੰ ਡਿਸਕ੍ਰਿਮੀਨੇਸ਼ਨ ਕਹਿੰਦੇ ਨੇ ਔਰ ਇਸ ਨੂੰ ਲੋਕਮੀ ਡਿਸਕ੍ਰਿਮੀਨੇਸ਼ਨ ਕਹਿੰਦੇ ਨੇ, ਚਤਰਾਈ ਵਾਲੀ ਕਹਿੰਦੇ ਨੇ। ਉਹ ਕਈ ਵਾਰੀ ਪੜ੍ਹੇ ਹੋਏ ਲੋਕ ਆਪਣੀ ਬੋਲੀ ਦੀ ਬਜਾਏ ਆਪਣੇ ਆਕਿਆਂ ਦੀ ਬੋਲੀ ਬੋਲਣ ਦੀ ਕੋਸ਼ਿਸ਼ ਕਰਦੇ ਨੇ, ਕਾਨੂੰਨ ਨੂੰ ਸਮਝ ਕੇ ਉਸ ਦੀ ਸਹੀ ਤਰਜਮਾਨੀ ਤੇ ਸਹੀ ਜਾਣਕਾਰੀ ਦੇਣੀ, ਇਹ ਬੰਦੇ ਦਾ ਇਖਲਾਕ ਹੋਣਾ ਚਾਹੀਦਾ। ਧੰਨਵਾਦ ਸਰਦਾਰ। ਧੰਨਵਾਦ ਜੀ ਬਹੁਤ ਬਹੁਤ ਗਰਵਲ ਸਾਹਿਬ ਫੇਰ ਆਉਣ ਦੇ। ਸਰ ਚਰਨ ਸਿੰਘ ਔਜਲਾ ਜੀ ਤੁਸੀਂ ਵੀ ਆ ਗਏ ਦੁਬਾਰਾ? ਹਾਂਜੀ ਮੈਂ ਵੀ ਦੁਬਾਰਾ ਆ ਗਿਆ ਜੀ। ਜੀ ਜੀ ਦੱਸੋ। ਮੈਂ ਤਾਂ ਹੀ ਗੱਲ ਕੀਤੀ ਸੀ ਪੈਨਸ਼ਨ ਦੀ, ਆ ਕਾਲਰ ਨੇ ਜਿੱਦਾਂ ਕਿਹਾ ਸੀ ਵੀ ਏਸ਼ੀਅਨ ਤਾਂ, ਪਰ ਜਿਹੜੀ ਇਮੀਗ੍ਰੇਸ਼ਨ ਦੀ ਗੱਲ ਕਰ ਰਹੇ ਹਾਂ ਸਰਦਾਰ ਜੀ, ਅੱਗੇ ਵੀ ਲਾਟਰੀ ਸਿਸਟਮ ਚੱਲਿਆ, ਅਸੀਂ ਵੀ ਮਾਂ ਪੇ ਸੱਦੇ ਆ, ਹੋਰ ਵੀ ਸੱਦੇ ਆ, ਸਾਰੇ ਕੋਟਾ ਹੁੰਦਾ ਸੀ ਵੀ 30,000 ਲੈਣਾ, ਉਹ ਤੋਂ ਮਗਰੋਂ ਫਿਰ ਵੇਟ ਕਰੋ ਅਗਲੇ ਸਾਲ 30,000-35,000 ਲੈਣਾ, ਉਹ ਤੋਂ ਮਗਰੋਂ ਵੇਟ ਕਰੋ, ਵੇਟ ਕਰ ਕਰਕੇ ਆਏ ਆ ਜੇ ਹੁਣ ਇਹ ਹੁਣ ਵੀ ਜੇ ਲਾਟਰੀ ਕਰਤੀ ਉਹਨਾਂ ਜਾਂ ਵੇਟਿੰਗ ਸਿਸਟਮ ਕਰਤਾ ਤੇ ਸੋਕੇ ਇਹਦੇ 10,000 ਤੇ 30,000 ਦਾ ਫਰਕ ਹੈ ਔਜਲਾ ਸਾਹਿਬ? ਹਾਂਜੀ ਇਹ ਫਰਕ ਹੈ। ਥੈਂਕ ਯੂ। ਇਹ ਇਹ ਜ਼ਰੂਰ ਫਰਕ ਆ ਵੀ ਇਹਨਾਂ ਨੂੰ ਕੋਟਾ ਥੋੜਾ ਵਧਾਉਣਾ ਚਾਹੀਦਾ। ਜੇ ਮੇਰੇ ਖਿਆਲ ਔਜਲਾ ਸਾਹਿਬ 30,000 ਹੋ ਜਾਏ ਫਿਰ ਲੋਕਾਂ ਨੂੰ ਐਂ ਹੋਊਗਾ ਵੀ ਚੱਲ ਜੇ 1,00,000 ਬੰਦਾ ਵੱਧ ਤੋਂ ਵੱਧ ਅਪਲਾਈ ਕਰ ਰਿਹਾ, ਕਿਉਂਕਿ ਇਕੱਲੇ ਪੰਜਾਬੀ ਨਹੀਂ ਸਾਰੇ ਅਪਲਾਈ ਕਰਦੇ ਨੇ, ਫਿਰ 1,00,000 ਬੰਦਾ 3 ਸਾਲਾਂ 'ਚ ਆ ਜਾਣਾ, ਬੰਦੇ ਆਰਾਮ ਨਾਲ ਬੈਠਣਗੇ, ਐਤਕੀ ਨਹੀਂ ਵੀ ਚੱਲ ਅਗਲੀ ਵਾਰ ਆ ਜੂਗੀ ਬਾਰ। ਹਾਂਜੀ ਅੱਗੇ 30-35,000 ਕੋਟਾ ਹੁੰਦਾ ਸੀ ਸਾਰੇ ਮੁਲਕਾਂ ਦਾ। ਜੀ ਜਿੰਨੇ ਮਰਜ਼ੀ ਆ ਜਾ, ਜਿੰਨੇ ਉਹ 'ਚ ਆ ਗਏ ਆ ਗਏ, ਨਹੀਂ ਦੂਸਰੇ ਨੈਕਸਟ GR ਚਾਹੁੰਦੇ ਆ। ਮੈਂ ਵੀ ਮਾਂ ਬਾਪ ਸੱਦੇ ਆ, ਆਪਣੇ ਫਾਦਰ ਨੇ ਲਾ ਵੀ ਸੱਦੇ ਆ, 3-3 ਸਾਲ ਅਸੀਂ ਵੇਟ ਕੀਤਾ ਉਹਨਾਂ ਨੂੰ। ਅੱਛਾ ਔਜਲਾ ਸਾਹਿਬ ਕਿਹੜੇ ਕਿਹੜੇ ਸਨ ਚ ਆਏ ਤੁਸੀਂ ਇੱਥੇ? 1970 ਜੀ। ਬੱਲਾ 50 ਸਾਲਾਂ ਦੇ ਵਿੱਚ, ਹੁਣ ਮੈਨੂੰ ਤੁਸੀਂ ਵੱਡੇ ਆ ਸਤਿਕਾਰ ਤੋਂ, 50 ਸਾਲਾਂ ਦੇ ਵਿੱਚ ਕੈਨੇਡਾ ਕਿੱਥੇ ਖੜਾ ਤੇ ਅਸੀਂ ਕਿੱਥੇ ਖੜੇ ਆ ਭਾਈਚਾਰੇ ਦੇ ਤੌਰ ਤੇ, ਇਹਨੂੰ ਜੇ ਆਪਾਂ ਕੰਕਲੂਡ ਕਰੀਏ ਹੁਣ? ਅਸੀਂ ਤੇ ਬਹੁਤ ਪਿੱਛੇ ਖੜੇ ਆ ਤੇ ਕੈਨੇਡਾ ਠੀਕ ਖੜਾ ਆ। ਸਾਡੇ ਚ ਕੀ ਕਮੀ ਹੈ? ਹਾਂਜੀ ਅਸੀਂ ਕੀ ਅਸੀਂ ਪਿੱਛੇ ਕਿਉਂ? ਸਾਡੇ ਚ ਕਮੀ ਇਹ ਆ, ਬਹੁਤ ਕਮੀਆਂ ਆ। ਹੁਣ ਜਿਵੇਂ ਪਰਸਾਂ ਉੱਥੇ ਰੈਲੀ ਨਿਕਲੀ ਆ, ਉਹਦੇ ਜੇ ਦੇਖੋ ਤਾਂ ਕੀ ਹੋਇਆ ਆ, ਵਿੱਚੇ ਖਾਲਿਸਤਾਨ, ਵਿੱਚੇ ਆਹ, ਵਿੱਚੇ ਆਹ। ਇਹ ਖਾਲਿਸਤਾਨ ਦਾ ਮੁੱਦਾ ਇੱਥੇ ਚੱਕੀ ਫਿਰਦੇ, ਇੰਡੀਆ ਜਾ ਕੇ ਚੱਕਣ ਖਾਲਿਸਤਾਨ ਦਾ ਮੁੱਦਾ। ਹਾਂਜੀ ਬਾਕੀ ਜਿਹੜੀ ਰੈਲੀ ਕਰਨੀ ਆ ਉਹ ਰੈਲੀ ਕਰੋ, ਉਹਦਾ ਮੁੱਦਾ ਲਵੋ। ਇਹ ਨਾ ਵੀ ਇੱਕ ਸਾਈਂ 3-4 ਮੁੱਦੇ ਇਕੱਠੇ ਕਰਕੇ ਤੇ ਕਾਰਾਂ ਲੈ ਜਾਓ। 800 ਕਾਰ ਕਹਿੰਦੇ, 800 ਕਾਰ ਕੋਈ ਨੀ ਸੀ, ਮਸਾਂ 150-200 ਕਾਰ ਹੋਣੀ। ਤੇ ਬਾਕੀ ਭਾਈਚਾਰਾ ਜਿਹੜਾ ਸੱਚ ਤੇ ਪਹਿਰਾ ਨਹੀਂ ਦਿੰਦਾ ਉਹਦੇ ਬਾਰੇ ਵੀ ਆਪਾਂ ਗੱਲ ਕਰੀਏ, ਕਿੱਥੇ ਖੜੇ ਆ ਭਾਈਚਾਰਾ ਸੱਚ ਨੂੰ ਸੱਚ ਕਹਿਣ ਦੀ ਜ਼ਰੂਰਤ ਰੱਖਦਾ? ਗਲਤ ਕੁਛ ਹੋ ਰਿਹਾ ਸਰਕਾਰ ਦੇ ਵਿੱਚ, ਗਲਤ ਕਹਿਣ ਦੀ ਅਸੀਂ ਜ਼ਰੂਰਤ ਰੱਖਦੇ ਹਾਂ ਜਾਂ ਕਿਸੇ ਅਸੀਂ ਪਾਰਟੀ ਦੇ ਭਗਤ ਹੋ ਕੇ ਉਹਦੀਆਂ ਗਲਤ ਨੂੰ ਵੀ ਸਹੀ ਕਹਿੰਦੇ ਹਾਂ? ਇਹ ਅਸੀਂ ਸੱਚ ਨੀ ਕਹਿੰਦੇ ਜੀ, ਅਸੀਂ ਜੇ ਕਿਸੇ ਕੋਈ ਪਾਰਟੀ ਗਲਤ ਆ ਉਹਨੂੰ ਵੀ ਅਸੀਂ ਸੱਚ ਹੀ ਕਹਿੰਦੇ। ਜੇ ਕੋਈ ਸਾਨੂੰ ਬੰਦਾ ਜਾਣਦਾ ਨਾ MLA ਜਾਂ ਕੋਈ ਵੀ ਆ, ਅਸੀਂ ਕਹਿੰਦੇ ਜੀ 100% ਰਾਈਟ ਹੀ ਹੈ, ਸਹੀ ਕਰਦਾ ਹੈ ਜੀ। ਔਜਲਾ ਸਾਹਿਬ ਸਾਡੇ ਸੱਚ ਬੋਲਣ ਦੀ ਹਿੰਮਤ ਨੇ ਜੀ। ਧੰਨਵਾਦ ਔਜਲਾ ਸਾਹਿਬ, ਧੰਨਵਾਦ। ਥੈਂਕ ਯੂ ਜੀ। ਥੈਂਕ ਯੂ ਸਰਦਾਰ ਚਰਨ ਸਿੰਘ ਔਜਲਾ। ਇਹਨੂੰ ਮੈਂ ਕੰਕਲੂਡ ਕਰਾਂ, ਅਗਲੇ ਹਿੱਸੇ 'ਚ ਆਪਾਂ ਗੱਲਾਂ ਹੋਰ ਕਰਨੀਆਂ ਨੇ। ਦੇਖੋ ਇੱਕ ਤਾਂ ਜਦ ਆਪਾਂ ਸਾਂਝੇ ਕਿਸੇ ਮੁੱਦੇ 'ਤੇ ਗੱਲ ਕਰਦੇ ਹਾਂ ਤਾਂ ਪਾਰਟੀ ਪਲੈਟਫਾਰਮ ਤੋਂ ਉੱਪਰ ਜਾਣਾ ਪੈਣਾ, ਸੱਚ ਨੂੰ ਸੱਚ ਕਹਿਣ ਦਾ ਹੀਹਾ ਕਰਨਾ ਪੈਣਾ। ਅਤੇ ਕੁਛ ਇਸ ਗੱਲ 'ਤੇ ਬਈ ਸਾਨੂੰ ਸਮਾਂ ਹੋ ਗਿਆ, ਅਸੀਂ ਗੋਲਡਨ ਪੰਜਾਬੀ ਹਾਂ, ਜਿਹੜੇ ਜਿਨ੍ਹਾਂ ਨੇ ਹੁਣ ਆਉਣਾ ਉਹਨਾਂ ਨੂੰ ਅੰਡਰ ਆਰਮ ਯੂਜ਼ ਨਹੀਂ ਕਰਨਾ ਆਉਂਦਾ, ਉਹਨਾਂ ਤੋਂ ਮੁਸ਼ਕ ਆਉਂਦਾ, ਇਹ ਗੱਲ ਨੂੰ
ਕੱਢਣਾ ਚਾਹੀਦਾ, ਕਿਉਂਕਿ ਜਿੱਦਣ 40-50 ਵਰੇ ਜਾਂ 20 ਵਰੇ ਅਸੀਂ ਆਏ ਸੀ ਅੰਡਰ ਆਰਮ ਦਾ, ਸਾਨੂੰ ਵੀ ਨਹੀਂ ਸੀ ਪਤਾ ਪੰਜਾਬ 'ਚ ਲਾਉਣਾ ਕੀ ਹੈ, ਪਾਊਡਰ ਪਾਉਂਡਸ ਦਾ ਹੀ ਭੁੱਖਦੇ ਆਏ ਹਾਂ। ਇੱਥੇ ਆ ਕੇ ਹੁਣ ਜਿਹੜੀ ਇਹ ਗੱਲ ਹੈ, ਦੋ ਪਾਰਟੀਆਂ ਮੇਨ ਸਟ੍ਰੀਮ ਦੀਆਂ ਨੇ, ਕੰਸਰਵੇਟਿਵ ਅਤੇ ਲਿਬਰਲ ਦੋਨੇ ਹੀ, ਇੱਕ ਕੰਸਰਵੇਟਿਵ ਟਾਈਟ ਰੱਖ ਕੇ ਉਹਨਾਂ ਦੀ ਆਈਡਿਓਲੋਜੀ ਆ, ਦੱਸਣ ਚਾਹੇ ਨਾ ਦੱਸਣ ਉਹਨਾਂ ਦਾ ਮਨ ਹੈ, ਉਹ ਇਮੀਗ੍ਰੇਸ਼ਨ ਨੂੰ ਵਰਕ ਪਰਮਿਟ ਵੀ ਈਵਨ ਕਹਿਣੀ ਕਹਿੰਦਾ ਸੀ ਈਸਟਰਨ ਯੂਰਪ ਤੋਂ ਬੰਦੇ ਆਉਣ, ਇਹਨਾਂ ਨਹੀਂ ਅਤੇ ਅਸੀਂ ਚਾਹਾਂ ਅਤੇ ਸਮੋਸੇ ਚਾਹ ਪਾਰਟੀ, ਅਤੇ ਉਹ ਹੱਸ ਕੇ ਕਹਿੰਦਾ ਯੂ ਗਾਈਜ਼ ਆਰ ਟੂ ਗੁੱਡ, ਚਾਹ ਇਜ਼ ਟੂ ਗੁੱਡ, ਸਮੋਸਾ ਇਜ਼ ਟੂ ਗੁੱਡ। ਸੋ ਇਹਦੇ ਬਾਅਦ ਦੂਜੇ ਨੇ ਜਿਹੜੇ ਕ੍ਰੈਚਾਂ ਜਾਂ ਪੀਰੇ ਟਰੂਡੋ ਜੀ, ਉਹ ਚਾਰਟਰ ਆਫ ਰਾਈਟਸ ਦੇ ਉਹਦਾ ਪੁੱਤ ਗਾਹਾਂ ਜਿਹੜਾ ਉਸ ਪਿਤਾ ਦੀ ਕੀਤੀ ਬਦੌਲਤ ਜਿੱਤ ਗਿਆ, ਅਤੇ ਲੋਕਾਂ ਨੇ ਲਿਬਰਲ ਪਾਰਟੀ ਦਾ ਪਿਆਰ ਕੀਤਾ, ਕਿਉਂਕਿ ਲਿਬਰਲ ਪਾਰਟੀ ਜਿਹੜੀ ਇਮੀਗ੍ਰੇਸ਼ਨ ਦੇ ਹੱਕ 'ਚ ਰਹਿੰਦੀ ਹੈ ਅਤੇ ਮਨਿਓਰਟੀਜ਼ ਦੇ ਹੱਕ 'ਚ ਰਹਿੰਦੀ ਹੈ, ਲੋਕਾਂ ਨੇ ਵੋਟਾਂ ਪਾਤੀਆਂ। ਅਤੇ ਉਹਦੇ ਬਾਅਦ ਜਿਹੜਾ ਵਰਕ, ਜਿਹੜਾ ਸੁਪਰ ਵੀਜ਼ਾ ਜਿਹੜਾ ਬੰਦ ਨਾ ਹੋਇਆ ਉਹ ਵੀ ਦਿੱਤੇ ਗਏ, ਉਹਦੇ ਵਿੱਚ ਆ ਕੇ ਲੋਕ ਜਿਹੜੀਆਂ ਹੰਗਰੀ ਸ਼ਾਰਕਸ ਬੈਠੀਆਂ ਨੇ ਉਹਨਾਂ ਦੇ ਆ ਕੇ ਮੂਹਰੇ ਮੂੰਹ 'ਤੇ ਉਹਨਾਂ ਦੀ ਪ੍ਰੇ ਉਹਨਾਂ ਦੀ ਬਣਾ ਕੇ ਉਹਨਾਂ ਦੇ ਮੂਹਰੇ ਸਿੱਟਤਾ। 60,000, 50,000, 70,000, ਪ੍ਰਧਾਨ ਮੰਤਰੀ ਟਰੂਡੋ ਨੂੰ ਜੋ ਕਿ 60,000 ਕਹਿੰਦਾ, ਉਹ ਕਹਿੰਦਾ ਇਜ਼ ਦੈਟ ਰਾਈਟ। ਸਟੂਡੈਂਟਾਂ ਦੀ ਗੱਲ ਜੇ ਕੋਈ ਇਮੀਗ੍ਰੇਸ਼ਨ ਮਿਨਿਸਟਰ ਨੂੰ ਕਹਿੰਦਾ, ਉਹ ਕਹਿੰਦਾ ਲੰਬਰ ਦੇ ਬਰਾਬਰ ਪੈਸੇ ਆਉਂਦੇ ਨੇ। ਭਾਈਚਾਰਾ ਵੋਟਾਂ ਦੇ ਵੇਲੇ ਉਹ ਫਿਰ ਸਾਨੂੰ ਜਾਣਦਾ, ਸਾਡਾ ਵਿਆਹ, ਸਾਡੇ ਭੋਗ, ਸਾਡੀ ਰਿਸ਼ਤੇਦਾਰੀ, ਫਿਰ ਮੈਨੂੰ ਫਿਰ ਉਹਨੇ ਚਿੱਠੀ ਦੇ ਤੀ ਸੀ ਵਿਜ਼ਿਟ ਵੀਜ਼ੇ ਲਈ, ਫਿਰ ਅਸੀਂ ਵੋਟਾਂ ਇਹ ਪਾਉਂਦੇ ਹਾਂ। ਜਦ ਕੜਿੱਕੀ 'ਚ ਫਸਦੇ ਹਾਂ ਫਿਰ ਅਸੀਂ ਰੌਲਾ ਪਾਉਂਦੇ ਹਾਂ, ਡਿਸੀਜ਼ਨ ਜਿੱਦਣ ਬਣਾਉਣੇ ਨੇ ਉਸ ਦਿਨ ਅਸੀਂ ਫਿਰ ਰਿਸ਼ਤੇਦਾਰੀਆਂ ਕੱਢਦੇ ਹਾਂ, ਇਲਾਕਾ ਕੱਢਦੇ ਹਾਂ, ਇਹ ਦੁਆਬੇ ਦਾ ਹੈ, ਦੁਆਬੀਏ ਆਪਾਂ ਵੋਟਾਂ ਇਹਨੂੰ ਪਾਈਏ, ਇਹ ਮਲਵਈ ਹੈ, ਇਹ ਬਾਈ ਨੂੰ ਵੋਟਾਂ ਅਸੀਂ ਪਾਈਏ, ਅਸੀਂ ਮਾਝੇ ਦੇ ਤਾਂ ਵਿਚਾਰੇ ਕੱਢਦੇ ਬਹੁਤ ਘੱਟ ਨੇ ਭਾਊ ਤਾਂ, ਅਤੇ ਇਹ ਦੋਨੇ ਫਿਰ ਖਿੱਤਿਆਂ 'ਚ ਅਸੀਂ ਆਪਣੇ ਆਪ ਨੂੰ ਪਾਉਂਦੇ ਹਾਂ। ਮੇਰੇ ਕਹਿਣ ਦਾ ਮਤਲਬ ਇਹ ਹੈ ਬਈ ਇਹ ਸਾਰੀਆਂ ਚੀਜ਼ਾਂ ਧਿਆਨ ਗੋਚਰੇ ਚਾਹੀਦੀਆਂ ਨੇ ਕਿ ਵਿਜ਼ਿਟ ਵੀਜ਼ਾ ਜਿਹੜਾ ਵਰਕ ਪਰਮਿਟ, ਅਤੇ ਇਹ 15 ਦੀ ਇਲੈਕਸ਼ਨ ਦੇ ਤੋਂ ਬਾਅਦ 19 ਵਾਲੀ ਇਲੈਕਸ਼ਨ ਦੇ ਵਿੱਚ ਹੈ ਨਹੀਂ ਸੀ, ਇਹਦੇ 'ਤੇ ਕਿੱਡੇ ਮੁੱਦਿਆਂ 'ਤੇ ਗੱਲ ਹੋਈ, ਸ਼ਰੇਆਮ ਜੱਗ ਜ਼ਾਹਰ ਹੋਈਆਂ ਚੀਜ਼ਾਂ, ਸ਼ਰੇਆਮ ਗਲੋਬ ਐਂਡ ਮੇਲ 'ਚ ਛਾਪੀਆਂ ਚੀਜ਼ਾਂ, ਫੋਟੋਆਂ ਦੇ ਨਾਲ ਕੰਸਲਟੈਂਟਾਂ ਦਾ ਨਾਂ ਲੈ ਕੇ ਸਭ ਕੁਛ ਛਾਪਿਆ ਹੋਇਆ, ਫਿਰ ਵੀ ਲੋਕਾਂ ਨੂੰ ਪਤਾ ਨਹੀਂ ਲੱਗਿਆ ਕਿ ਕੀ ਹੋ ਰਿਹਾ। ਕਾਰਨ ਇਹ ਹੈ, ਉਹ ਕਹਿੰਦੀ ਅੱਜ ਵਿਆਹੀ, ਕਹਿੰਦੀ ਲੋਕਾਂ ਦੀਆਂ ਕਿੱਡੀਆਂ ਕਿੱਡੀਆਂ ਕੁਆਰੀਆਂ ਫਿਰਦੀਆਂ, ਮੈਂ ਆ ਗਿਆ, ਉਹ ਕਹਿੰਦਾ ਬਾਕੀ ਪੰਜਾਬ 'ਚੋਂ ਨਹੀਂ ਬੰਦੇ ਆਉਣੇ ਚਾਹੀਦੇ, ਬਸ 50 ਵਰੇ ਵਾਲੇ, 40 ਵਰੇ ਵਾਲੇ, 30 ਵਰੇ ਵਾਲੇ, 20 ਵਰੇ, ਪੁੱਛੋ ਤਾਂ ਸਹੀ ਕਿਸੇ ਬਾਪ ਦੀ ਅੱਖ 'ਚ ਉਤਰਿਆ ਹੋਇਆ ਮੋਤੀਆ, ਅਤੇ ਡਾਲਰ ਚਾਹੀਦਾ 23,000, ਮੈਨੂੰ ਫੋਨ ਕਰਕੇ ਕਰਿਓ ਤਾਂ ਕੋਈ ਫੋਨ, ਕਿਸੇ ਦੀ ਬੈਂਕ 'ਚ 23,000 ਹੋਵੇ ਮੈਨੂੰ ਕਰਿਓ ਫੋਨ, ਹੁਣੇ ਮੈਂ ਨੌਂ ਲੈ ਕੇ ਮਾਣ ਨਾਲ ਕਹਾਂ ਜਿਹੜਾ ਕੋਈ ਕਹੇ ਮੇਰੀ ਬੈਂਕ 'ਚ 23,000 ਰੁਪਇਆ। 90% ਬੰਦੇ ਚੈੱਕ ਟੂ ਚੈੱਕ ਜਿਉਂ ਰਹੇ ਨੇ, 2 ਸਾਲਾਂ ਬਾਅਦ 10,000-15,000 ਡੋਲ ਜਿਹੜਾ ਜੁੜਦਾ, ਜਾਨੂੰ ਪੰਜਾਬ ਦੇਸ਼, ਪੰਜਾਬ ਵਤਨ ਹਾਕਾ ਮਾਰ ਲੈਂਦਾ, 15,000 ਦੀਆਂ ਲੈ ਕੇ ਟਿਕਟਾਂ ਜਾ ਕੇ ਜ਼ੀਰੋ ਫੇਰ, ਕਿੱਥੇ ਕਿਹੜਾ ਦੇਸ਼, ਕਿਹੜੀ ਗੱਲ, ਕਿਹੜੀ ਵਾਧਾ, ਕੀ ਚਾਹੁੰਦੇ ਹਾਂ ਅਸੀਂ, ਕੀ ਦੇਸ਼ ਦੇ ਵਿੱਚ ਕੀ ਵਧੀਆ ਜ਼ਿੰਦਗੀ, ਫਿਰ ਇਹਦੇ ਨਾਲੋਂ ਪੰਜਾਬ ਸੌਖੇ ਨਹੀਂ ਸੀ, ਜੇ ਰੋਟੀ ਪ੍ਰਸ਼ਾਦਾ ਹੀ ਛਕਣਾ ਸੀ ਫਿਰ ਪੰਜਾਬ ਪ੍ਰਸ਼ਾਦਾ ਤਾਂ ਮਿਲੀ ਜਾਂਦੇ, ਆਏ ਕਾਹਦੇ ਲਈ, ਕਿ ਆਉਣ ਵਾਲਾ ਭਵਿੱਖ ਵਧੀਆ ਹੋਵੇ, ਸਾਡਾ ਵਧੀਆ ਹੋਵੇ, ਵਾਤਾਵਰਨ ਵਧੀਆ ਹੋਵੇ, ਦੇਸ਼ ਵਧੀਆ ਹੋਵੇ। ਪਰਦੇਸੀ ਹੋਣਾ ਪਾਪ ਹੈ, ਕੋਈ 50 ਵਰੇ ਪਹਿਲਾਂ ਆ ਗਿਆ, 60 ਵਰੇ ਆ ਗਿਆ, ਜਿੰਨਾ ਮਰਜ਼ੀ ਮੋਢਿਆਂ 'ਤੇ ਲਾਈ ਚੱਲੇ, ਇਹ ਹੁਣ ਅਗਲਾ ਇਹ ਹੋ ਸਕਦਾ ਵੀ ਜੇ ਨਹੀਂ ਫਿਰ ਇੱਥੇ ਵਧੀਆ ਮੁੜ ਜਾਓ, ਇਹ ਨਹੀਂ ਗੱਲ ਕਿਸੇ ਦਾ, ਇਹ ਬਾਪੂ ਦਾ ਨਹੀਂ ਹੈ, ਕਨੇਡਾ, ਕਨੇਡਾ ਸਾਰਿਆਂ ਦਾ, ਕੋਈ 400 ਵਰੇ ਪਹਿਲਾਂ ਆ ਗਿਆ, ਕੋਈ 300 ਵਰੇ, ਕੋਈ 200, ਪੁਰਖੇ ਸਾਡੇ 100 ਵਰੇ ਪਹਿਲਾਂ ਆ ਗਏ। ਪਰ ਲੋਕੋ, ਕਹਾਣੀ ਇੱਕ ਗੱਲ ਦਾ ਹੀ ਖਿਆਲ ਰੱਖਿਆ ਕਰੋ, ਸੱਚ 'ਤੇ ਖੜਨਾ ਸਿੱਖੋ, ਜਿਹੜੇ ਤੁਹਾਡੇ ਮੁੱਦੇ ਨੇ, ਹੁਣ ਇੱਥੇ 2.5 ਮਿੰਟ ਬੋਲਣ ਦੇ ਨਾਲ ਤੁਹਾਡੇ ਮੁੱਦੇ ਤਾਂ ਬਾਹਰ ਆ ਜਾਣਗੇ, ਜਾਂ ਤੁਸੀਂ ਕਮਿਊਨਿਟੀ ਦੇ ਵਿੱਚ ਐਕਟਿਵਿਜ਼ਮ ਦੇ ਵਿੱਚੋਂ ਮੂਹਰਲੀਆਂ ਸਫਾਂ ਦੇ ਵਿੱਚ ਹੁੰਦੇ ਹੋ, ਫਿਰ ਜਦ ਚੋਣਾਂ ਆਉਂਦੀਆਂ ਨੇ ਮੂਹਰਲੀਆਂ ਸਫਾਂ 'ਚ ਖੜ੍ਹਨ ਵਾਲੇ ਬੰਦਿਆਂ ਨੂੰ ਫਿਰ ਸੱਚ ਬੋਲਣਾ ਚਾਹੀਦਾ। ਉਸ ਸਮੇਂ ਅਸੀਂ ਖੇਸ ਲਈ ਫਿਰਦੇ ਹਾਂ ਸਿਰ 'ਤੇ, ਮੈਨੂੰ ਦੇਖਣਾ ਲਵੇ ਮੈਂ ਕਿਹਦੇ ਕੋਲ ਗਿਆ, ਫਿਰ ਉਹ ਵਿਗੜ ਜੂ, ਫਿਰ ਆਹ ਵਿਗੜ ਜੂ, ਫਿਰ ਇੱਥੇ ਵਿਗੜ ਜੂ, ਉਹ ਮੇਰਾ ਨਾਂ ਕੱਢ ਦਿਉ, ਮੈਨੂੰ ਦੱਸੀ ਨਾ, ਊਂ ਤੇਰੇ ਨਾਲ ਆ ਪਰ ਅਸੀਂ ਆ ਨਹੀਂ ਸਕਦੇ ਤੇਰੇ ਕੋਲ, ਇੱਕ ਇਹ ਬਹੁਤ ਵੱਡੀ ਬਣ ਗਈ ਹੈ। ਇਹ ਕਿਹੜੀ ਗੱਲ ਕਰਕੇ ਕਰਨੀ ਆ, ਆਪੋਜੀਸ਼ਨ ਕਰਨੀ ਆ, ਆਪੋਜੀਸ਼ਨ ਕਰੋ, ਹੱਕ 'ਚ ਖੜਨਾ ਹੱਕ 'ਚ ਖੜੋ, ਪਰ ਨਿਖਰ ਕੇ ਸਾਹਮਣੇ ਆਓ।
ਐਡੀ ਮੈਨੂਪਲੇਸ਼ਨ, ਐਡੇ ਮੈਨੂਪਲੇਟਰ। ਉਹ ਕਹਿੰਦੇ ਸਾਡੀਆਂ ਡੀਪ ਪੋਕਟਸ ਨੇ, ਅਸੀਂ ਪੈਸਾ ਦੇਵਾਂਗੇ ਮੀਡੀਆ ਤੋਂ ਬੁਲਾਵਾਂਗੇ, ਅਸੀਂ ਪੈਸਾ ਦੇਵਾਂਗੇ ਕਾਲਰਾਂ ਤੋਂ ਬੁਲਾਵਾਂਗੇ, ਅਸੀਂ ਪੈਸਾ ਦੇਵਾਂਗੇ ਫੋਨ ਦੇ ਕੇ ਗੱਲ ਕਰਾਵਾਂਗੇ। ਕਮਾਲ ਹੋ ਗਈ ਯਾਰ, ਕਿਹੜੇ ਦੇਸ਼ 'ਚ ਅਤੇ ਕਿਹੜੀਆਂ ਗੱਲਾਂ। ਜੇ ਆਪਣਾ ਭਵਿੱਖ ਸਵਾਰਨਾ ਹੈ, ਸੱਚ 'ਤੇ ਖੜੋ। ਇੱਕ ਬਹੁਤ ਵੱਡਾ ਮੁੱਦਾ ਆਉਂਦਾ ਪੰਜਾਬ ਦੇ ਮਸਲਿਆਂ ਬਾਰੇ ਇੱਥੇ ਗੱਲ ਕਰਨ ਦੀ, ਕਿਉਂ ਨਹੀਂ ਗੱਲ ਕਰ ਸਕਦੇ? ਫਿਰ ਤਾਂ ਗਦਰੀ ਪਾਰਟ, ਗਦਰ ਦੇ ਜਿਹੜੇ ਯੋਧੇ ਸੀ ਉਹਨਾਂ ਨੂੰ ਵੀ ਨਹੀਂ ਸੀ ਜਾਣਾ ਚਾਹੀਦਾ, ਫਿਰ ਉਹ ਇੱਥੇ ਰਹਿੰਦੇ ਦੇਸ਼ ਆਜ਼ਾਦ ਕਰਾਉਣ ਲਈ ਕਿਉਂ ਗਏ? ਫਿਰ ਤਾਂ ਫਿਦਲ ਕਾਸਤਰੋ ਨੂੰ ਮੈਕਸੀਕੋ ਦੇ ਵਿੱਚੋਂ ਜਾ ਕੇ, ਬਿਲਕੁਲ ਨਹੀਂ ਸੀ ਮੈਕਸੀਕੋ ਦੇ ਜਾ ਕੇ ਕਿਊਬਾ ਜਿਹੜਾ ਉਹ ਆਜ਼ਾਦ ਕਰਾਉਣਾ ਚਾਹੀਦਾ। ਫਿਰ ਚੇ ਗਵੇਰੇ ਨੂੰ ਨਹੀਂ ਸੀ ਆਉਣਾ ਚਾਹੀਦਾ ਅਰਜਨਟੀਨਾ ਤੋਂ, ਨਹੀਂ ਜਾਣਾ ਚਾਹੀਦਾ ਸੀ ਉਹਨੂੰ ਬੋਲੀਵੀਆ ਦੇ ਵਿੱਚ। ਇਹ ਨਹੀਂ ਹੁੰਦੀ, ਇਨਸਾਨ ਦਾ ਹੀ ਆਪਣੀ ਫਿਤਰਤ ਹੈ, ਕਿਹੜੇ ਇਨਸਾਨ ਨੇ ਕਿਹੜੀ ਸੋਚ ਨਾਲ ਜਿਉਣਾ। ਕਿਸੇ ਨੇ ਵਿਰੋਧਤਾ ਕਰਨੀ ਆ, ਉਹਦੀ ਉਹ ਸੋਚ ਆ, ਕਿਸੇ ਨੇ ਹੱਕ 'ਚ ਗੱਲ ਕਰਨੀ ਆ, ਉਹਦੀ ਸੋਚ ਆ, ਪਰ ਕੰਡੈਮ ਨਹੀਂ ਅਸੀਂ ਕਰ ਸਕਦੇ ਵੀ ਫਲਾਣੇ ਬੰਦੇ ਆਹ ਗੱਲ ਕਰਦੇ ਆ। ਜੇ ਤੁਹਾਨੂੰ ਕੰਡੈਮ ਉਹਨਾਂ ਦੇ ਖਿਲਾਫ ਦੀ ਰਾਏ ਹੈ ਕਿਸੇ ਚੀਜ਼ ਦੇ ਬਾਰੇ, ਕਿਸੇ ਦੀ ਉਹਦੀ ਹੱਕ 'ਚ ਵੀ ਰਾਏ ਆ। ਸੋ ਇਹ ਥੋੜ੍ਹਾ ਜਿਹਾ ਆਪਾਂ ਨੂੰ, ਮਤਲਬ ਜਦ ਅਸੀਂ ਡਬਲ ਡਵਿੱਡੀ ਗੱਲ ਕਰਦੇ ਹਾਂ ਨਾ, ਉਹ ਮਾੜੀ ਆ। ਕਿਸੇ ਦੇ ਤਾਂ ਹਿੱਕ 'ਤੇ ਨਹੀਂ ਨਾ ਚੜ੍ਹਦਾ ਕੋਈ ਆਜ਼ਾਦੀ ਦੀ ਗੱਲ ਕਰਦਾ ਵੀ ਗੱਡੀ ਕਿਸੇ ਦੇ ਸਿਰ 'ਤੇ ਚਾੜ ਲਈ ਉਹਨੇ, ਉਹ ਆਪਣੇ ਤੁਰੇ ਫਿਰਦੇ ਆ, ਉਹਦੇ ਨਾਲ ਕੁਛ ਘਾਟਾ ਨਹੀਂ ਵਾਧਾ ਨਹੀਂ। ਇਸ ਤਰ੍ਹਾਂ ਹੀ ਹੁੰਦੇ ਆ ਜਿਹੜੇ ਬਾਹਰਲੇ ਦੇਸ਼ਾਂ ਦੇ ਵਿੱਚ, ਇਸ ਤਰ੍ਹਾਂ ਹੀ ਹੁੰਦੇ ਆ। ਵਿਕੀਲੀਕ ਵਾਲੇ ਅਸਾਂਜੇ ਦਾ ਕੋਈ ਰੌਲਾ ਨਹੀਂ ਸੀ ਅਮਰੀਕਾ ਨਾਲ, ਉਹਨੇ ਸੱਚ ਦੱਸਿਆ ਅਤੇ ਜਲਾ ਵਤਨ ਹੋ ਕੇ ਆਸਟ੍ਰੇਲੀਆ 'ਚੋਂ ਧੱਕੇ ਖਾਂਦਾ ਫਿਰਦਾ, ਅਤੇ ਦੁਨੀਆ ਐੱਫ ਬੀ ਆਈ ਉਹਦੇ ਪਿੱਛੇ ਫਿਰਦੀ ਆ, ਸੀ ਆਈ ਏ ਓਪਰੇਟਿਵ ਉਹਦੇ ਪਿੱਛੇ ਫਿਰਦੇ ਵੀ ਡੁੱਕ ਦਿਆਂਗੇ ਫੜ ਕੇ। ਫਿਰ ਉਹਨੂੰ ਲੋੜ ਨਹੀਂ ਸੀ ਹੈ ਕੁਛ ਕਰਨ ਦੀ ਇਹੋ ਜਿਹੀ। ਮਤਲਬ ਹਰ ਇੱਕ ਦੀ, ਹਰ ਮਿੱਟੀ ਦੀ ਆਪਣੀ ਖਸਲਤ ਹੈ, ਹਰ ਮਿੱਟੀ ਨਾ ਭੁਰਦੀ ਹੈ ਨਾ ਹੀ ਜ਼ਖਮੀ ਮੱਥਾ ਹਰ ਇੱਕ ਝੁਕਦਾ। ਇਹ ਫਰਕ ਹੈ ਹਰ ਇੱਕ ਮੱਥੇ ਦਾ ਅਤੇ ਹਰ ਇੱਕ ਮਿੱਟੀ ਦਾ। ਸ਼ੇਰੇ ਪੰਜਾਬ ਸੁਣ ਰਹੇ ਹੋ ਤੁਸੀਂ ਹਰਜੀਤ ਸਿੰਘ ਗਿੱਲ ਸ਼ੋਅ ਦੇ ਵਿੱਚ। ਅਗਲੇ ਵਿਸ਼ੇ 'ਤੇ ਜਾਣ ਤੋਂ ਪਹਿਲਾਂ ਮੇਰੇ ਨਾਲ ਇੱਕ ਕਾਲਰ ਨੇ ਗੱਲਬਾਤ ਕਰਨੀ ਚਾਹੁੰਦੇ ਨੇ। ਸਰਦਾਰ ਤਰਲੋਚਨ ਸਿੰਘ ਜੀ, ਤੁਸੀਂ ਏਅਰ 'ਤੇ ਹੋ। ਜੀ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਜੀ ਮੈਂ ਨਾ ਤੁਹਾਡਾ ਇੱਕ ਹੁਣੇ ਮੈਂ ਰੇਡੀਓ ਔਨ ਕੀਤਾ ਸੀ, ਤੁਹਾਡੀ ਮੈਂ ਟੌਪਿਕ ਸੁਣ ਰਿਹਾ ਸੀ ਲਾਟਰੀ ਸਿਸਟਮ ਤੇ ਵੀ ਪੇਰੈਂਟਸ ਨੂੰ ਬੁਲਾਉਣ ਬਾਰੇ ਜੀ। ਜੀ ਜੀ। ਤੇ ਕਹਿੰਦੇ ਆ ਨਾ ਵੀ ਜੇ ਤੁਹਾਡਾ ਆਪਦਾ ਨਾਂ ਦਿਮਾਗ ਕੰਮ ਕਰਦਾ ਹੋਵੇ, ਕਿਸੇ ਆਂਢੀ ਗੁਆਂਢੀ ਸਿਆਣੇ ਦੀ ਰਾਇ ਲੈ ਲਈਦੀ ਹੈ ਤਾਂ ਸਿਆਣੇ ਨੂੰ ਦੇਖ ਲਈਦਾ ਜੀ। ਤੇ ਜੀ ਮੈਂ, ਮੇਰੇ ਫਰੈਂਡ ਹੈਗੇ ਆਸਟ੍ਰੇਲੀਆ ਦੇ ਵਿੱਚ, ਮੈਂ ਉਹਨਾਂ ਤੋਂ ਸੁਣਿਆ ਸੀਗਾ, ਉਹ ਕਹਿੰਦੇ ਵੀ ਇਹਨਾਂ ਨੇ ਇੱਕ ਸਿਸਟਮ ਚਲਾਇਆ ਹੈਗਾ, ਤੁਸੀਂ ਆਪਦੀ ਪੇਰੈਂਟਸ ਨੂੰ ਬੁਲਾਉਣ ਵਾਸਤੇ ਵੀ ਲੱਖ ਡਾਲਰ ਸਾਨੂੰ ਜਮ੍ਹਾਂ ਕਰਵਾਓ ਤੇ ਆਪਦੇ ਪੇਰੈਂਟਸ ਨੂੰ ਇੱਥੇ ਬੁਲਾ ਲਓ ਜੀ। ਠੀਕ ਹੈ ਜੀ। ਮੈਂ ਇਹ ਨਹੀਂ ਚਾਹੁੰਦਾ ਵੀ ਆਪਣੇ ਲੋਕ, ਚੱਲ ਪੰਜਾਬੀ ਭਾਈ ਕਈ ਇਹੋ ਜਿਹੇ ਵੀ ਹੈਗੇ ਆ, ਉਹਨਾਂ ਦੀ ਇਨਕਮ ਨਹੀਂ ਹੈਗੀ ਲੱਖ ਡਾਲਰ ਦੇਣ ਦੀ, ਕੰਮ ਸੇ ਕੰਮ 10,000, 20,000, 30,000, 40,000 ਡਾਲਰ ਲੈ ਲੈਣ। ਇੱਕ ਤਾਂ ਕੈਨੇਡਾ ਗਵਰਨਮੈਂਟ ਨੂੰ ਇਨਕਮ ਆਊਗੀ, ਠੀਕ ਹੈ ਜੀ, ਨਾਲੇ ਉਹਨਾਂ ਦੇ ਜਿਹੜੇ ਵੀਰ ਭੈਣ ਭਰਾ ਹੈਗੇ ਨੇ ਜੀ, ਉਹਨਾਂ ਦੇ ਪੇਰੈਂਟਸ ਇੱਥੇ ਆ ਜਾਣਗੇ। ਜੀ ਜੀ। ਤੇ ਨੰਬਰ 2 ਜੀ, ਜੇ ਗਵਰਨਮੈਂਟਾਂ ਕਹਿੰਦੀਆਂ ਵੀ ਸਾਨੂੰ ਜੇ ਬਜ਼ੁਰਗ ਇੱਥੇ ਆਉਣਗੇ ਸਾਨੂੰ ਉਹਨਾਂ ਨੂੰ ਪੈਨਸ਼ਨ ਦੇਣੀ ਪਊਗੀ, ਉਮਰ ਹੁਣ ਇਹਨਾਂ ਨਾਲ ਉੱਦਾਂ ਹੀ ਗੱਲ ਕਰ ਲੈਣਾ, ਜਿਹੜੇ ਵੀਰ ਭੈਣ ਭਰਾਵਾਂ ਦੇ ਬਜ਼ੁਰਗ ਮਾਂ ਪਿਓ ਉੱਥੇ ਰਹਿੰਦੇ ਆ, ਉਹਨਾਂ ਨਾਲ ਗੱਲ ਕਰ ਲੈਣ ਵੀ ਓਕੇ ਤੁਸੀਂ ਆਪਦੇ ਮਾਂ ਪਿਓ ਨੂੰ ਇੱਥੇ ਬੁਲਾ ਲਓ, ਅਸੀਂ ਉਹਨਾਂ ਨੂੰ ਸਿਰਫ ਮੈਡੀਕਲ ਦੀ ਸਹੂਲਤ ਦੇ ਦਾਂਗੇ ਵੀ ਜਿਹੜੀ ਹਰ ਇੱਕ ਨੂੰ ਬਜ਼ੁਰਗ ਨੂੰ ਉਮਰ ਦੇ ਵਿੱਚ ਚਾਹੀਦੀ ਆ, ਉਮਰ ਦੇ ਨਾਲ ਨਾਲ ਅਸੀਂ ਉਹਨਾਂ ਨੂੰ ਮੈਡੀਕਲ ਦੀ ਸਹੂਲਤ ਦੇ ਸਕਦੇ ਹਾਂ, ਬਟ ਉਹਨਾਂ ਨੂੰ ਇੱਥੇ ਅਸੀਂ ਕੰਮ ਨਹੀਂ ਕਰਨ ਦੇ ਸਕਦੇ, ਨਾ ਹੀ ਅਸੀਂ ਇੱਥੇ ਉਹਨਾਂ ਨੂੰ ਪੈਨਸ਼ਨ ਦੇ ਸਕਦੇ ਹਾਂ। ਜੀ ਜੀ। ਇਹ ਚੀਜ਼ ਨੂੰ ਲੈ ਕੇ ਭਾਜੀ ਦੋਵਾਂ ਦੀ ਮਸਲਾ ਹੱਲ ਹੋ ਜਾਣਾ, ਕਾਹਤੋਂ ਨਹੀਂ ਇਹ ਚੀਜ਼ਾਂ ਸੋਚਦੇ ਲੀਡਰ ਜੀ, ਇਹ ਪੋਲੀਟੀਸ਼ੀਅਨ ਕਾਹਤੋਂ ਨਹੀਂ ਇਹ ਚੀਜ਼ਾਂ ਸੋਚਦੇ ਜੀ ਇਹ? ਥੈਂਕ ਯੂ ਭਾਜੀ। ਥੈਂਕ ਯੂ ਵੀਰ ਜੀ। ਉਹ ਤਾਂ ਨਹੀਂ ਜੀ ਸੋਚਦੇ, ਜਦ ਬੰਦਾ ਖੁਸ਼ਹਾਲ ਹੋ ਜਾਂਦਾ ਨਾ, ਕੁੱਲੀ ਗੁੱਲੀ ਝੁੱਲੀ ਤੋਂ ਬਾਹਰ ਨਿਕਲਣ ਲੱਗ ਜਾਂਦਾ, ਉਹ ਫਿਰ ਸੋਚਣ ਲੱਗ ਜਾਂਦਾ। ਜਦੋਂ ਭੁੱਖਮਰੀ 'ਚ ਰਹੂ, ਫਿਰ ਉਹ ਚੁੱਲ੍ਹੇ ਮੰਜਾ ਕੰਮ, ਚੁੱਲ੍ਹਾ ਮੰਜਾ ਕੰਮ ਇਹਦੇ 'ਚ ਰਹੂ। ਸੋ ਸੋਚਣ ਦੇ ਨਾ ਹੋ ਜਾਣ, ਖੁਸ਼ਹਾਲ ਨਾ ਹੋ ਜਾਵੇ, ਟੱਬਰ ਨਾ ਆ ਜਾਣ, ਇਹ ਇੱਕ ਬਹੁਤ ਵੱਡਾ ਇਸ਼ੂ ਆ। ਵਪਾਰਕ ਸੰਦੇਸ਼ਾਂ ਤੋਂ ਬਾਅਦ ਛੋਟੀਆਂ ਛੋਟੀਆਂ ਖਬਰਾਂ, ਅਤੇ ਬੀ ਸੀ ਲਿਬਰਲ ਦੇ ਵਿਲਕਿਨਸਨ ਦਾ ਸਰੀ ਦੀ ਪੁਲਿਸ ਦੇ ਰੈਫਰੈਂਡਮ ਦਾ ਲੋਕਾਂ ਨੇ ਕੀ ਜਵਾਬ ਦਿੱਤਾ, ਹੁਣੇ ਆਉਣਾ ਵਾਪਸ। ਇਸ ਹਿੱਸੇ ਦੇ ਵਿੱਚ ਇੱਕ ਦੋ ਖਬਰਾਂ, ਇੱਕ ਤਾਂ ਮਿਡਲ ਈਸਟ ਦੇ ਵਿੱਚ, ਮੱਧ ਪੂਰਬ ਦੇ ਵਿੱਚ ਅਜ਼ਰਬਾਈਜਾਨ ਅਤੇ ਅਰਮੀਨੀਆ ਦੀ ਜਿਹੜੀ ਲੜਾਈ ਹੈ, ਨੈਗਰਾਨੋ ਦੇ ਵਿੱਚ ਚੱਲ ਰਹੀ ਹੈ, ਉਹਦੇ ਉਹਨੇ ਅਲੱਗ ਰੰਗ ਬਦਲ ਦਿੱਤਾ। ਅਸਾਦ ਉਹਦੇ 'ਤੇ ਗੱਲਾਂ ਕਰਨ ਲੱਗ ਗਿਆ। ਅਸਾਦ ਕਹਿੰਦਾ ਮੈਂ ਇਹਦੇ 'ਚ ਇੰਟਰਸਟਡ ਹਾਂ, ਉਹ ਕਹਿੰਦਾ ਵੀ ਆਪਣਾ ਵੇਖ ਨਹੀਂ ਹੁੰਦਾ ਅਤੇ ਦੂਜੇ ਵੱਲ ਝਾਕਣਾ। ਰਸ਼ੀਆ ਅਰਮੀਨੀਆ ਦੇ ਵਿੱਚ ਫੌਜੀ ਅੱਡਾ ਬਣਾਈ ਬੈਠਾ,
तुर्की अजरबाईजान दे नाल गब्बे सन दे विच इस लोग जड़े इस थोड़े जे खिते दे जिन्हां नूं कदे खुद मुख्तियारी दित्ती सी अजरबाईजान ने ते उहदी लड़ाई लड़ रहे ने उत्थे अरमीनियम दे क्रिश्चियन ने ते मुजलम तुर्क ने उत्थे सो ओह हुण खिते ते शैलिंग हो रही आ दस दिन तो वध हो गया उजाड़ा हो रहा वह बहुत वड्डा एक इशू मिडल ईस्ट चल रहा है ये चलते ही रहते हैं ये हट जाना ईरान वल हो जाना इराक नू सऊदी अरब दे विच गड़बड़ चल रही है तो उधरों कवेत का नवा क्राउन प्रिंस चाहिए यह कुछ ना कुछ उत्थे चली जाना नाल ही नाल। दूसरा जड़ा मैं गलबात करनी चाहना चर्च ऑफ इंग्लैंड ने हुण गलतियां मनियां ने भी साढ़े चर्चा के विच बच्चों के नाल कुकर्म हुंदा रहा तो असी लुकाउंदे रहे चर्च की एक बहुत लंबी दास्तां है जिथे अब्यूज चाहे अमरीका दे विच होवे 30-30 साल 40-40 साल जिहड़ी उहनां दे उपर पादरी पादरियां दा कंट्रोल पूरी सरकार है एक वैटिकन उपर बैठा है वैटिकन दी अपनी करंसी अपना झंडा अपना सारा कुछ है उहनां दा सॉवरन एक स्टेट दे तौर ते वैटिकन दे विच पोप रहिंदा है पर यह गल्लां लुकदियां रही ट्रंप ते बाइडन कनेडा दे विचों कनेडा लई कौन चंगा हो ट्रंप दी दा मिस्टर टैरिफ उन्हें कदे ला देना कदे रह जाना पर बाइडन भी कह रहा कहिंदा 500 अरब लाऊं हुण मेड इन अमेरिका दी ओह गल असीं करनी है कैनेडा दा दी जिहड़ी हुण दी सरकार आ डेमोक्रैट्स नाल उहनां दी वधिया बणदी है बस सरपंच नाल तां बड़ा औखा है हुण प्रेजिडेंट ट्रंप ते प्राइम मिनिस्टर ट्रूडो दी बाला ओह अलाइन नहीं हुंदे तुहानूं पता है कि जद एक समिट तों बाद जहाज 'च बैठे तां पिछों बयान ट्रूडो ने दे दिता सी ਤਾਂ ਉਹ ਕਹਿੰਦਾ ਵੀ ਮੈਨੂੰ ਬੈਕ ਸਟੈਬ ਕੀਤਾ ਇਹ ਟਰੰਪ ਦੇ ਸਟਾਫ ਨੇ ਕਿਹਾ ਸੀ ਸੋ ਆਉਣ ਵਾਲਾ ਸਮਾਂ ਉੱਧਰ ਨੂੰ ਨਿਗਾਹ ਬਹੁਤ ਹੈ ਲੋਕਾਂ ਦੀ ਕਿ ਹੋਏਗਾ ਦੂਜੀ ਗੱਲ ਜਿਹੜਾ ਹੁਣ 20 ਮਿੰਟ ਮੈਂ ਗੱਲ ਕਰਨੀ ਚਾਹੁੰਦਾ ਬੀ ਸੀ ਲਿਬਰਲ ਦੇ ਲੀਡਰ ਐਂਡਰਿਊ ਵਿਲਕਿਨਸਨ ਨੇ ਜਦ ਇਹ ਕਹਿਤਾ ਵੀ ਰੈਫਰੈਂਡਮ ਸਰੀ 'ਚ ਮੈਂ ਲੈ ਕੇ ਆਊਂ ਜਾਂ ਮੇਰੀ ਸਰਕਾਰ ਬਣ ਗਈ ਕਿ RCMP ਚਾਹੀਦੀ ਹੈ ਕਿ ਸਿਟੀ ਪੁਲਿਸ जर्नलिस्ट ने एक नोन जिहड़े लिखते भी ने ब्रॉडकास्टिंग भी 980 ते काम करते हैं माइक स्मिथ बहुत बोल्ड ने खुला बोलते हैं उन्होंने वोटिंग शुरू करा दी बई दसो कि रेफरेंडम के हक च है तो कि खिलाफ 70% के करीब लोगों ने खिलाफ दे विच वोट पाती 5200 के करीब लोगों ने उस हिस्सा लिया 24 घंटे के करीब हो गए हुण इहदे ते पैंतड़ा तो कोई भी राजसी लीडर इस तरह पैंतड़ा नहीं लैंदा भी बैठा ही कितने गल कर दूँ नहीं वह पूरा कैलकुलेट करके भी केड़ियां सीटां सरी दियां जिहड़ियां मार्जन ते ने केड़ियां इहदे विच फायदा दे सकदियां ने की RCMP दे झंडे कित्थे ने झंडे किसे दे लान च लाउणे एक गल आ वोट पैणी एक गल आ एक जिहड़ा इहदे विचों स्मैल जिहड़ी सड़े हुए अंडियां दी आउंदी आ उह इह आउंदी आ कि कम्यूनिटी कितने डिवाइड ना हो जाए यह गल मुड़ के की RCMP इन सरी दिने जिदे उदे ऑर्गेनाइजर ने उन्हों का मुड़ मुड़ के ट्वीट ते जां पब्लिकली जां सोशल मीडिया ते कहना कि यह साउथ एशियन लोगों की पुलिस है ये जड़ी गल जड़ी है वह आने वाले समय दे विच गड़बड़ वाली लगती है इस तरह नहीं है RCMP भी इत्थे रहिंदी रही उदा दा मॉडल एक लख तो बड़ी वसों वाले किसी भी शहर के नहीं गुआढ़ी डेल्टा च पुलिस है पोर्ट मूडी की पुलिस है वैनकू अपने उदे बाद अपने एबसपोर्ट की पुलिस है वैनकूवर की पुलिस है न्यू वैस्ट की पुलिस है तो फिर सरी की पुलिस लोगों ने वोटा जब पाती मेयर का एक नका दो नकाती प्रोग्राम एक मैं जिहड़ी लाइट रेल रोड बंद करके स्काई ट्रेन लैके जानी है लैंगली तक दूसरी मैं सरी पुलिस बनाउणी है अप्रूवल हो गई उस तो बाद जिहड़ा बोर्ड बन गया चीफ दी भाल लगभग नेड़े लगी हुई है लभ रहे ने एप्लीकेशन आ रही ने छेती पता लग जाऊगा चीफ कौन है इस ते आके एंड पहला एक दिन गल हुई फिर गल दबती तो ये जिहड़ा हुण इशू नाल ही एक पुल का बड़ा इशू जिहड़ा चल रहा बई टनल वर्सिज ब्रिज टनल वर्स ब्रिज ब्रिज के जब हक च गल करते हो गल ये भी नाल कहो भी ब्रिज ते टोल लगना
क्योंकि NDP ने यह गल कही कि ब्रिज ते टोल लगना सी, उस तो अगे जिहड़ा मेयर दा बोर्ड है GVRD आ वह उन्होंने अपने लोगों तो पुछया, लोग ब्रिज के हक च नहीं सी, सो उन्होंने सुरंग बना दी। फिर हुण अगे इशू चलता है कि देखो जी ये डेंजरस गुड्स वाले किन्ने लोड आउंदे ने ये देखा जाऊगा। एलेक्स फ्रेजर जी घूम के आउंदे ने, $50 वध फीस भी आ उहदी, वह उन्होंने मिलती है। बाकी बंदिश होएगी कुछ ना कुछ, टनल दे विच बंदिश होएगी, टनल दे विच कोई एक्सीडेंट हो गया उहदे च एयरलिफ्ट करन दी मुश्किल होएगी, पर दिन दे विच 5-7 हज़ार 10 हज़ार जिहड़ियां कारां निकलदियां ने आउण जाण दियां उहनां दा टोल फिर $15 जां लगना सी, ते मुड़ के कित्थे आउणा सी उहनां ने, एलेक्स फ्रेजर ते जां जाऊगा पटेलो नूं ते जां 176 पै के सीधे जाणगे पोर्टमैन नूं। ये भी नाल ही आपां नूं गल देखनी चाहिए है, एक चीज़ नहीं है बई, एक चीज़ का एक NDP दे लीडर हॉर्गन होनी ये कहें दिया, कहें दे भी मैं लोगों नूं सुनदा, लोग ये कहिंदे ने, लोगों के मेयर ये कहिंदे ने भी सानू टनल चाहिए आ, सानू ब्रिज नहीं चाहिए। मेयर हर भी इस गल ते बजिद सी कि सानू ब्रिज चाहिए, पर जिहड़ी जां टोल लगनी है सेंटर का कोई पैसा नहीं आना। हुण टनल दे विच सेंटर वालिया ने फैडरल गवर्नमेंट ने हिस्सा पाउणा, ये गल वो गल ठीक है। कुछ का गड्डिया 100 दे विचों 1000 दे विचों 2 गड्डिया दूर दी जाना पै सकता ट्रकां नू, पर 998 जिन्होंने टोल देनी सी वो उन्हां खातर टोल क्यों देण, ये भी गल सानू ध्यान गोचरे चाहिए। इस तरह पटोलो की गल है, पटोलो दे विच जिहड़ियां लेनज़ ने 2 जां 2 जां 4 जां 4 गां किन्नियां लेनज़ ने, इधर नूं तां 4 है, 2 स्कॉट नूं चले जाणगियां, 2 किंगजॉन नूं चले जाणगियां। न्यू वेस्ट च नूं कित्थे इंफ्रास्ट्रक्चर है, मैकब्राइड दियां 2 दियां जगह 4 लेनां कित्थे बणनगियां, पहलां किहनूं ढाउणगे, 2 निकलदियां ने, इक रॉयल नूं पै जांदियां, इक सिद्धी चले जांदी है। मेरे इशू उहदे बाद हस्पताल दी गल, हस्पताल दे विच इह गल चल रही है वी हॉस्पिटल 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 की 3 वरियां दे विच ही सरी दे विच परलो आ गई भी 3 लख तो 6 लख बंदे हो गए। 17 तक लिबरल सरकार किन्ने साल रही है, इस चीज़ का क्यों नहीं ख्याल रखा जाता। उस समय लिबरल सरकार ने अपने टेनोअर दे विच ब्रिज क्यों ना बनाया बई, जाते जाते ब्रिज किमें बन गया, हस्पताल की जमीन जिहड़ी है वह लिबरल ने क्यों बेची, कोई एंड्रयू विलकिनसन नूं पुछ सकता कि वह गल दस सकते ने, इह गल नूं एक जमीन खरीदी हुई बेचती, दूजी सरकार ने वादा किया ठीक है उन्होंने कमियां होनगियां हले बई, उन्होंने कैपिटल फंडिंग ते जमीन हले 9 KPU तो आके हॉस्पिटल दे 9 नहीं हुई, ये चीज़ा चल रही होनगियां, पर जमीन बेचनी ते जमीन की मलकीयत 9 करवानी एक गवर्नमेंट दे डिपार्टमेंट तो दूजे गवर्नमेंट दे डिपार्टमेंट दे विच केड़ा वैलिड है। इस तरह मेरे ख्याल डूज एंड डोंट्स जिहड़ियां ने सानू पता होनियां चाहीदियां ने कि ठीक है की गलत है, फिर इस पर वोट पाई जाए। 7 78 2 22 0 600 अपने को 10 मिनट किहड़े होर इशू ने थोड़े खिते दे जिथे भी तुसी सुन रहे हो प्रोग्राम, सरी दे डेल्टा दे रिचमंड दे वैनकूवर दे जिहड़े खिते दे विच बैठे हो तुसी, थोड़े इशू किहड़े ने ते किहड़ी सरकार नूं तुसी किहड़ी पार्टी नूं चुनना चाहुंदे हो। चरण सिद्धू जी लाइन नंबर 1 जी। हैलो जी, सत श्रीकाल। मेरा मुद्दा ना तो है नहीं कुछ, क्योंकि मैं वर्ण भी रहना, पर मैं तो सरी वाले नहीं कहना सी, जागपो सरी वाले जागपो ये जो रेफरेंडम कराते फिरते हैं ना, मैं वर्ण भी रहना, जदों गिल साहब तुम उठ किया मैं अपने घर आई नूं कहा, साढ़े तो बच्चे भी बड़े आ, खैर मैं आप होर नहीं कुछ कर सकते, घट्टों घट कंटिन्यू उसे आपदियां लोथां तो दिखा ही सकते हैं, जाके भी असं खड़े हैं इतने, तो इन्हों शर्म नहीं आती मेरे हिसाब ना भी जेडे जवाकों के उत्ते भी निक्के निक्के के उत्ते मरिया के उत्ते भी सियासत करते हैं, जागपो सरी वाले इन्होंने रेफरेंडम की ना सारे हरा के दिखाओ, हम निकलो बाहर स्पैशली सरी के फिर इन्हों पता लगू रेफरेंडम की हों, यह मरी हुई जमीन वाले बंदे आ जे गल करते भी रेफरेंडम कराओ, रेफरेंडम होया नहीं अगे, तो मैं कहना मैं दुख त लगता भी साडा तलक भी है नहीं गा, पर मरी हुई जमीन वाले बंदे आ जे गल करते
ਇਹਨਾਂ ਨੂੰ ਦੱਸ ਦਿਓ ਤੁਸੀਂ ਐਤ ਕਿਉਂ ਭਾਵੇਂ ਨਾ ਵੋਟਾਂ ਪਾਓ ਪਰ ਇਹ ਉਹਨਾਂ ਰਾਈਡਿੰਗ ਦੇ ਵਿੱਚ ਜਾ ਕੇ ਵੋਟ ਪਾ ਕੇ ਇਹਨਾਂ ਦੱਸੋ ਵੀ ਆਹ ਹੁੰਦਾ ਰੈਫਰੈਂਡਮ ਘਰੇ ਬਹਾਓ ਇਹਨਾਂ ਨੂੰ ਖਾਓ ਰੋਟੀ ਅੱਜ ਘਰੇ ਬਹਿ ਕੇ ਪੀਓ ਸ਼ਰਾਬਾਂ ਥੈਂਕ ਯੂ ਬਾਈ ਥੈਂਕ ਯੂ ਸਿੱਧੂ ਸਾਹਿਬ ਸਰ ਗੁਰਮੁਖ ਸਿੰਘ ਦਿਓਲ ਜੀ ਲਾਈਨ ਨੰਬਰ 2 ਹਾਂਜੀ ਸਤਿ ਸ਼੍ਰੀ ਅਕਾਲ ਗੱਲ ਸਾਹਿਬ ਸਤਿ ਸ਼੍ਰੀ ਅਕਾਲ ਵੀਰ ਜੀ ਦੂਜੇ ਇਸ਼ੂਆਂ ਦੇ ਤਾਂ ਹਾਲੇ ਚੱਲੀ ਜਾਣੀ ਗੱਲ ਜੋ ਤੁਸੀਂ ਬਾਕੀ ਮੈਂ ਪੁਲਿਸ ਵਾਲੇ ਇਸ਼ੂ ਤੇ ਗੱਲ ਕਰਦਾ ਕਰੋ ਦੇਖੋ ਮੈਂ ਸਪੈਸ਼ਲੀ ਤਕਰੀਬਨ ਸਾਰੇ ਕੈਂਡੀਡੇਟ ਮੈਨੂੰ ਲੱਗਦਾ ਕੁਛ ਨਵੇਂ ਵੀ ਹੈ ਡਾਕਟਰ ਬਲਜਾਤ ਸਿੰਘ ਜਿਹੜੇ ਨਹੀਂ ਕਿਸੇ ਮਤਲਬ ਪੋਸਟ ਤੇ ਹੈਗੇ ਪਰ ਗੈਰੀ ਸਿੰਘ ਜਿਹੜੇ ਫਰੀਦਕੋਟ ਤੋਂ ਖੜੇ ਆ ਕਿਸੇ ਪੈਨੋਰਾਮਾ ਜਾਈ ਸਿੰਘ ਇੱਧਰ ਰਹਿੰਦੇ ਤੇ ਇਹ ਸਕੂਲ ਟਰਸਟੀ ਵੀ ਹੈਗੇ ਰਾਈਟ ਨਾਓ ਪਰ ਮੈਨੂੰ ਨਹੀਂ ਪਤਾ ਵੀ ਇਹ ਸਕੂਲ ਟਰਸਟੀ ਦੀ ਇਹਨਾਂ ਦੀ ਪੋਸਟ ਜੇ ਜਿੱਤ ਜਾਂਦੇ ਆ ਤਾਂ ਫਿਰ ਚਲੋ ਓਬਵੀਅਸਲੀ ਛੱਡਣੀ ਪਊਗੀ ਪਰ ਜੇ ਲੋਸਟ ਕਰ ਜਾਂਦੇ ਰਹੂਗੀ ਜਾਂ ਨਹੀਂ ਰਹੂਗੀ ਕੋਈ ਹੈ ਆਈਡੀਆ ਮੇਰੇ ਖਿਆਲ ਜੇ ਤੁਹਾਨੂੰ ਅਗਲੀ ਨਈ ਜਗ੍ਹਾ ਮਿਲਦੀ ਜੀ ਤੁਹਾਨੂੰ ਰਿਜ਼ਾਈਨ ਜਦ ਕਰਨਾ ਪੈਣਾ ਜਿਹੜੇ ਅਗਲੀ ਪੋਸਟ ਤੇ ਜਾਣਾ ਉਹਨਾਂ ਨੇ ਇਸ ਤਰ੍ਹਾਂ ਹੀ ਰਹਿਣਾ ਜੇ ਕੋਈ MLA MP ਲੜਨਾ ਚਾਹੁੰਦਾ ਹੈ ਜੇ ਉਹ MP ਨਹੀਂ ਬਣਦਾ MLA ਹੈਗਾ ਓਕੇ ਫਿਰ ਮੈਂ ਇਹ ਇਹਨਾਂ ਨੂੰ ਕਾਰਗੂ ਕਰਦਾ ਆ ਵੀ ਜਿੱਦਣ ਸਰੀ ਸਿਟੀ ਆਫ ਸਰੀ ਦੀ ਇਲੈਕਸ਼ਨ ਹੋਈ ਸੀਗੀ ਉਦਣ ਮੈਨੀਫੈਸਟੋ ਦੇ ਵਿੱਚ ਜਿਹੜੀ ਅੱਜ ਡਗਮ ਕਲਮ ਦੀ ਸਲੇਟ ਸੀਗੀ ਇਹਨੀ ਮੈਨੀਫੈਸਟੋ ਦੇ ਵਿੱਚ ਲਿਖ ਕੇ ਦਿੱਤਾ ਹੈਗਾ ਵੀ ਅਸੀਂ ਸਿਟੀ ਆਫ ਸਰੀ ਦੀ ਇਲੈਕਸ਼ਨ ਲੜ ਰਹੇ ਹਾਂ ਪਲੀਸ ਇਸ ਮੁੱਦਿਆਂ ਦੇ ਉੱਤੇ ਉਹ ਮੰਨ ਲਓ ਬਰਬਲੀ ਕੋਈ ਗੱਲ ਨਹੀਂ ਸੀਗੀ ਰਿਟਨ 'ਚ ਸੀਗੀ ਕਹਿਣ ਤੋਂ ਭਾਵ ਆ ਉਹ ਰੈਫਰੈਂਡਮ ਨਾਲੋਂ ਵੀ ਵੱਡੀ ਗੱਲ ਕਰਕੇ ਇਲੈਕਸ਼ਨ ਲੜੀ ਗਈ ਉਦੋਂ ਇਹਨਾਂ ਸਣੇ ਜਿੰਨੇ ਬਾਕੀ ਕੈਂਡੀਡੇਟ ਸੀਗੇ ਉਦਣ ਇਹਨਾਂ ਦੇ ਮੂੰਹ 'ਚ ਘੁੰਗੜੀਆਂ ਪਈਆਂ ਸੀਗੀਆਂ ਉਦਣ ਇਹਨੀ ਕਿਉਂ ਨਹੀਂ ਗੱਲ ਕੀਤੀ ਵੀ ਸਾਡੀ ਅਸੀਂ ਇਹਦੇ ਨਾਲ ਐਗਰੀ ਨਹੀਂ ਹੈਗੇ ਵੀ ਰੈਫਰੈਂਡਮ ਹੁਣੇ ਕਰਾਓ ਇਹ ਲੋਕਾਂ ਦੀ ਮਨੀ ਵੇਸਟ ਕਰਦੇ ਆ ਤੇ ਉਦੋਂ ਗੈਰੀ ਸਿੰਘ ਜਾਂ ਹੁਣ ਤੱਕ ਇਹ ਲੋਕ ਕਿਉਂ ਚੁੱਪ ਕਰ ਰਹੇ ਇਹ ਕਿਉਂ ਨਹੀਂ ਲੀਡ ਹੋ ਕੀਤਾ ਮੋਹਰੇ ਲੋਕਾਂ ਨੂੰ ਹੋ ਕੇ ਮੈਂ ਗੈਰੀ ਸਿੰਘ ਨੂੰ ਸਪੈਸ਼ਲੀ ਕਹਿਣਾ ਚਾਹੁੰਦਾ ਮੈਸੇਜ ਦੇਣਾ ਚਾਹੁੰਦਾ ਤੇ ਤੂੰ ਇਹ ਰੈਫਰੈਂਡਮ ਦੇ ਹੱਕ 'ਚ ਖੜ ਮੈਨੂੰ ਕੋਈ ਇਤਰਾਜ਼ ਨਹੀਂ ਪਰ ਨਾਲ ਹੀ ਇਹ ਵੀ ਆਪਣੇ ਸਿਟੀ ਆਫ ਸਰੀ ਤੋਂ ਸਕੂਲ ਟਰਸਟੀ ਤੋਂ ਰਿਜ਼ਾਈਨ ਕਰ ਜੇ ਤੇਰੇ 'ਚ ਦਮ ਆ ਮੁੜ ਕੇ ਇਲੈਕਸ਼ਨ ਲੜ ਮੈਂ 1000 2000 ਜਿੰਨੇ ਬੰਦੇ ਚਾਹੀਦੇ ਮੈਂ ਉਹਨਾਂ ਦੇ ਸੈਨ ਕਰਾ ਕੇ ਦਿੰਦਾ ਵੀ ਇਹ ਬੰਦੇ ਨੇ ਸਾਡੇ ਨਾਲ ਧੋਖਾ ਕੀਤਾ 2 ਸਾਲ ਪਹਿਲਾਂ ਬੋਲਿਆ ਨਹੀਂ ਅੱਜ ਇੱਕ ਲਿਬਰਲ ਦੀ ਸੀਟ ਬਦਲੇ ਸਾਡੇ ਨਾਲ ਧੋਖਾ ਕਰਨ ਲੱਗਾ ਤੇ ਜੇ ਇਹਦੇ ਵਿੱਚ ਐਡੀ ਆ ਵੀ ਲੋਕਾਂ ਦਾ ਹੱਕ ਆ ਰੈਫਰੈਂਡਮ ਕਰਾਉਣਾ ਤਾਂ ਸਾਡਾ ਵੀ ਹੱਕ ਆ ਵੀ ਤੈਨੂੰ ਮੁੜ ਕੇ ਵੋਟ ਲੋਕ ਪਾਉਣ ਤਾਂ ਤੈਨੂੰ ਚੁਣ ਨਹੀਂ ਤਾਂ ਕੋਈ ਨੈਤਿਕ ਤੌਰ ਤੇ ਕੋਈ ਹੱਕ ਨਹੀਂ ਇਹਨਾਂ ਦਾ ਬਣਦਾ ਇਹ ਧੱਕੇ ਦੇ ਨਾਲ ਆਪਣੀਆਂ ਬੁਰਕੀਆਂ ਇਹਨਾਂ ਨੂੰ ਮਿਲੀਆਂ ਲਿਬਰਲ ਸੀਟ ਲੋ ਤੇ ਲੋਕਾਂ ਨੂੰ ਮੂਰਖ ਬਣਾਉਣ ਲੱਗੇ ਆ ਤੇ ਮੈਂ ਸਪੈਸ਼ਲੀ ਸਾਰੇ ਕੈਂਡੀਡੇਟਾਂ ਨੂੰ ਲਿਬਰਲ ਲਾਣਾ ਬਾਕੀ ਚਲੋ ਇਸ਼ੂਆਂ ਦੇ ਉੱਤੇ ਸੂਬੇ ਦੇ ਹੋਰ ਹੋਊਗੇ ਕੋਈ ਸਲੇਟ ਤਾਂ ਹੈ ਨੀ ਸੀ ਉਹਨਾਂ ਨੇ ਤਾਂ ਇਹ ਮੁੱਦਿਆਂ ਤੇ ਚੋਣ ਨੀ ਲੜੀ ਸਕੂਲ ਟਰਸਟੀ ਨੇ ਗਿੱਲ ਸਾਹਿਬ ਉਹਦੇ ਵਿੱਚ ਡਗ ਮਕਲਮ ਦੀ ਸਲੇਟ ਨੇ ਸਕੂਲ ਟਰਸਟੀ ਦੀ ਸਲੇਟ ਨਹੀਂ ਖੜੀ ਕੀਤੀ ਅਸੀਂ ਆਪ ਚੋਣੇ ਸੀਗੇ ਮੈਂ ਖੁਦ ਵੋਟ ਪਾਈ ਹੈ ਇਹਨਾਂ ਨੂੰ ਪਰ ਉਦੋਂ ਇਹਨਾਂ ਲੋਕਾਂ ਨੇ ਕਿਉਂ ਨੀ ਵਿਰੋਧ ਕੀਤਾ ਇਹ ਕਿਤੇ ਹੋਰ ਪਲੈਨਟ ਤੇ ਰਹਿੰਦੇ ਸੀਗੇ ਇਹਨਾਂ ਨੂੰ ਪਤਾ ਨੀ ਸੀਗਾ ਵੀ ਇਹ ਕਾਹਦੇ ਲਈ ਵੋਟਾਂ ਪੈ ਰਹੀਆਂ ਇਹਨੇ ਵੀ ਤਾਂ ਖੁਦ ਵੋਟ ਪਾਈ ਆ ਉਸ ਮੁੱਦੇ ਤੇ ਜਾਂ ਵਿਰੋਧ ਜਾਂ ਹੱਕ 'ਚ ਇਹਨੀ ਲੋਕਾਂ ਨੂੰ ਕਿਉਂ ਨੀ ਉਦੋਂ ਕਿਹਾ ਵੀ ਆਹ ਸਾਡੇ ਨੇ ਮਾੜਾ ਜਿਹਾ ਚੰਗਾ ਅੱਜ 2 ਸਾਲ ਬਾਅਦ ਇਹ ਬੋਲਣ ਲੱਗ ਪਏ ਆ ਜਾਂ 1.5 ਸਾਲ ਬਾਅਦ ਉਦੋਂ ਕੀ ਇਹ ਕਿਉਂ ਚੁੱਪ ਰਹੇ ਆ ਮੇਰਾ ਆਰਗੂ ਇਹ ਆ ਵੋਟ ਤਾਂ ਮੈਂ ਵੀ ਇਹਨਾਂ ਨੂੰ ਪਾਈ ਹੋ ਆ ਤੇ ਮੈਂ ਇਹ ਕਹਿੰਦਾ ਵੀ ਇਹ ਰਿਜ਼ਾਈਨ ਕਰਨ ਤੇ ਮੁੜ ਕੇ ਇਹ ਇਲੈਕਸ਼ਨ ਲੜਨ ਸਕੂਲ ਟਰਸਟੀ ਦੀ ਤੇ ਫਿਰ ਮੈਨੂੰ ਜਿੰਨੇ ਇਹਨਾਂ ਨੂੰ ਸਾਈਨ ਚਾਹੀਦੇ ਆ 1000 2000 5000 ਦੇ ਅਸੀਂ ਸਾਈਨ ਦਿੰਦੇ ਆ ਤੇ ਚੈਲੰਜ ਜੇ ਰੈਫਰੈਂਡਮ ਕਰਾਉਣਾ ਚਾਹੁੰਦੇ ਆ ਤੇ ਮੈਂ ਵੀ ਇਹ ਕਰਾਉਣਾ ਚਾਹੁੰਦਾ ਵੀ ਇਹਨਾਂ ਨੂੰ ਕੋਈ ਹੱਕ ਨਹੀਂ ਹੈਗਾ ਦਿਲ ਸਾਹਿਬ ਇੱਕ ਗੱਲ ਜ਼ਰੂਰ ਕੋਈ ਹੋਣੀ ਚਾਹੀਦੀ ਹੈ ਮੰਨ ਲਓ ਮੈਂ MLA ਹਾਂ MP ਦੀ ਇਲੈਕਸ਼ਨ ਆ ਗਈ ਉਹ ਕਹਿੰਦਾ ਮੈਂ MP ਖੜਨਾ MLA ਤੋਂ ਰਿਜ਼ਾਈਨ ਨਹੀਂ ਕਰਨਾ MP ਨਾ ਬਣੇ ਤਾਂ MLA ਦੁਆਰਾ ਹੈਗੇ ਹੋ ਤੁਸੀਂ ਮੈਨੂੰ ਇਹ ਜਿਹੜਾ ਕੁਛ ਮੈਨੂੰ ਲੱਗਦਾ ਇਹਦੇ 'ਤੇ ਕੋਈ ਸੋਧ ਜ਼ਰੂਰ ਹੋਣੀ ਚਾਹੀਦੀ ਹੈ ਕੋਈ MLA ਹੈ ਉਹ ਮੇਅਰ ਬਣਨਾ ਚਾਹੁੰਦਾ ਉਹ ਮੇਅਰ ਨਾ ਬਣਿਆ ਹੋਇਆ MLA ਰਹਿ ਜੂ ਦੇਖੋ ਜੀ ਲੋਕਾਂ ਦੇ ਉਹੀ ਤਾਂ ਗੱਲ ਆ ਉਹ ਉਧਰੋਂ ਚਲੋ ਮੈਂ ਨਹੀਂ ਮੰਨਦਾ ਵੀ NDP ਨੇ ਗਲਤ ਕੀਤਾ ਸਹੀ ਕੀਤਾ ਇਲੈਕਸ਼ਨ ਕਾਲ ਕਰਕੇ ਇਹ ਵੀ ਤਾਂ ਉਹੀ ਕੁਛ ਕਰ ਰਹੇ ਆ ਇਹ ਉਧਰੋਂ MLA ਮੰਨ ਲਓ ਬਣ ਜਾਂਦਾ ਤੇ ਇਹਦੀ ਇਲੈਕਸ਼ਨ ਦੇ ਮੁੜ ਕੇ ਹੋਣੀ ਉਹ ਸਿੱਧੇ ਉਹ ਸਰੀ ਦੇ ਲੋਕ ਪੈਸੇ ਦੇਣ ਤੇ ਲੋਕਾਂ ਨੂੰ ਮੂਰਖ ਬਣਾਇਆ ਜਾਂਦਾ ਆਪਣੀਆਂ ਸਕਿਓਰ ਕਰਦੇ ਆ ਸਾਰਾ ਕੁਛ ਕਰਦੇ ਆ ਤੇ ਮੇਰੇ ਖਿਆਲ ਨਾਲ ਹੁਣ ਇਹਨਾਂ ਨੂੰ ਇਸ ਚੀਜ਼ ਲਈ ਤਿਆਰ ਰਹਿਣਾ ਪੈਣਾ ਜਵਾਬ ਦੇਣ ਦੇ ਲਈ ਵੀ ਅਬ ਜੇ ਰੈਫਰੈਂਡਮ ਕਰਾਉਣੇ ਤਾਂ ਦੂਜੇ ਵੀ ਰੈਫਰੈਂਡਮ ਵੀ ਨਾਲੇ ਹੋਣੇ ਆ ਆਪਣੀ ਜਿਹੜੀਆਂ ਤੁਹਾਡੀਆਂ ਸੀਟਾਂ ਆ ਤੇ ਮੇਰੇ ਖਿਆਲ ਨਾਲ ਹੁਣ ਫੇਸ ਟੂ ਫੇਸ ਜਿੱਦਾਂ ਹੋਵਾਂਗੇ ਗੱਲ ਕਰਾਂਗੇ ਜ਼ਰੂਰ ਇਹਨਾਂ ਨੂੰ ਸਵਾਲ ਕਰਾਂਗੇ ਪਰ ਇਹਨਾਂ ਨੂੰ ਸਾਰੇ ਲਿਬਰਲ ਉਹਨਾਂ ਨੂੰ ਮੈਂਬਰ ਜਿੰਨੇ ਇੱਥੇ ਸਾਡੇ ਸਰੀ ਤੋਂ ਲੜ ਰਹੇ ਜ਼ਰੂਰ ਨੋਟ ਕਰ ਲੈਣ ਵੀ 2 ਸਾਲ ਇਹ ਮੂੰਹ ਚੁੱਪ ਕਿਉਂ ਰਹੇ ਕਿਹੜੀਆਂ ਸਟਰੀਟਾਂ ਤੇ ਜਾ ਕੇ ਇਹਨਾਂ ਨੇ ਮੰਨ ਲਓ ਫੱਟੇ ਚੱਕ ਕੇ RCMP ਦੇ ਹੱਕ 'ਚ ਧਰਨੇ ਲਾਏ ਸੀਗੇ ਤੇ ਹੁਣ ਉਹ ਇੱਕ ਆਪਣੀ ਟਿਕਟ ਬਦਲੀ ਡਰਾਮੇਬਾਜ਼ੀ ਸ਼ੁਰੂ ਕਰ ਲਈ ਆ ਜਿਹੜੇ ਅਸਲੀ ਮੁੱਦੇ ਆ ਇਹ ਹਸਪੀਟਲ ਹੀ ਪਵਾ ਲੈਣਾ ਲਿਬਰਲ ਤੋਂ ਵੱਡੀ ਗੱਲ ਆ ਜੇ ਇਹਨਾਂ ਨੂੰ ਇੱਦਾਂ ਲੱਗਦਾ ਵੀ ਵਿਲਕਨਸਨ ਇੱਦਾਂ ਕਹਿੰਦਾ ਆ ਇਹ ਮੈਂ ਰੈਫਰੈਂਡਮ ਕਰਾਉਣ ਦੇ ਹੱਕ 'ਚ ਆ ਫਿਰ ਇੱਕ ਸਰੀ ਦਾ ਹਸਪੀਟਲ ਹੀ ਪਵਾ ਕੇ ਦੇਖ ਲਊਗਾ ਆਪਣੇ ਮੈਨੀਫੈਸਟੋ ਦੇ ਵਿੱਚ ਜਿਹਨਾਂ 'ਚ ਜ਼ਰੂਰਤ ਹੈਗੀ ਆ ਇਹ ਕਹਿਣਾ ਨਹੀਂ ਚਾਹੀਦਾ ਇਹ ਬੁਰਕੀਆਂ ਦੇ ਉੱਤੇ ਗਿੱਜੇ ਹੋਇਆ ਇਹ ਸਿਰਫ ਇਹਨਾਂ ਨੂੰ ਅੱਜ
ਭਾਈ ਜੀ ਬਾਕੀ ਇਹ ਆ ਵੀ ਰੈਫਰੈਂਡਮ ਤਾਂ ਬਾਅਦ ਦੀ ਗੱਲ, ਬਾਕੀ ਇਹ ਐਨ ਡੀ ਪੀ ਨੇ ਵੀ ਨੀ ਕੁਛ ਕੀਤਾ, ਬਾਕੀ ਰਹੀ ਗੈਰੀ ਸਿੰਘ ਦੀ, ਉਹਨੂੰ ਕਿਹੜਾ ਪਤਾ ਸੀਗਾ ਵੀ ਮੈਂ MLA ਦੇ ਨੋਮੀਨੇਟ ਹੋ ਜਾਣਾ ਬਾਈ ਜੀ, ਜਿਹੜੀ ਝੱਕ ਛੱਡਣ ਵਾਲੀ ਗੱਲ ਹੈ, ਕਿਤੇ MLA MP ਨੂੰ ਨੀ ਪਤਾ ਹੁੰਦਾ ਵੀ ਮੈਂ ਨੋਮੀਨੇਟ ਹੋ ਜਾਣਾ ਕਿ ਨਹੀਂ ਹੋ ਜਾਣਾ, ਨਾ ਉਹ ਤਾਂ ਆਫਟਰ ਨੋਮੀਨੇਸ਼ਨ ਤੋਂ ਬਾਅਦ ਹੀ ਹੈ ਪ੍ਰੋਸੈਸ, ਹੈ ਨਾ, ਕੋਈ ਵੀ ਹਾਂ ਵੀ ਛੱਡਣੀ ਸੀਟ ਜਾਂ ਨਹੀਂ ਛੱਡਣੀ। ਨੋਮੀਨੇਸ਼ਨ ਤਾਂ ਹੋਈ ਨੀ ਜੀ ਰਣਜੀਤ ਸਿੰਘ ਜੀ, ਇਸ ਵਾਰ ਰੌਲਾ ਇਸ ਗੱਲ ਦਾ, ਨੋਮੀਨੇਸ਼ਨ ਨੀ ਹੋਈ, ਸਿੱਧੇ ਪਿੱਕ ਕੀਤੇ ਨੇ ਕੈਂਡੀਡੇਟ, ਹੋ ਗਿਆ ਉਸ ਤੋਂ ਬਾਅਦ ਹੀ ਹੋਇਆ, ਉਸ ਤੋਂ ਪਹਿਲਾਂ ਤਾਂ ਕਿਸੇ ਨੂੰ ਪਤਾ ਹੀ ਨਹੀਂ ਹੁੰਦਾ ਵੀ ਮੈਂ ਡਿਕਲੇਅਰ ਹੋ ਜਾਣਾ ਕਿ ਨਹੀਂ ਫਾਈਨਲ, ਕਿਸੇ ਦੀ ਜੇਬ ਨਹੀਂ ਹੁੰਦੀ ਨਹੀਂ ਜੀ। ਬਾਕੀ ਰਹੀ ਗੱਲ ਕੈਂਡੀਡੇਟ ਕੋਈ ਵੀ ਹੈ, ਚਾਹੇ NDP ਦਾ ਚਾਹੇ ਉਹ ਵਾਅਦਿਆਂ ਤੇ, ਤਾਂ ਕੋਈ ਵੀ ਨੀ ਖੜਿਆ ਇੱਥੇ, ਸੈਂਟਰ ਚ ਖੜਾ ਨਾ ਇੱਥੇ ਖੜਾ ਪ੍ਰੋਵਿੰਸ ਚ, ਉਹ ਫਿਰ ਸਾਰਿਆਂ ਦਾ ਬਾਈਕਾਟ ਕਰ ਲਓ ਜਾਂ ਸਾਰਿਆਂ ਨੂੰ ਰੀਕਾਲ ਕਰ ਲਓ ਇਹਨਾਂ ਨੂੰ। ਬਿਲਕੁਲ ਠੀਕ ਹੈ, ਜਿਹੜਾ ਕੋਈ ਵਾਅਦਾ ਪੂਰਾ ਨਹੀਂ ਕਰਦਾ ਉਹਦੇ ਤੇ ਫਿਰ ਐਕਸ਼ਨ ਤਾਂ ਹੋਣਾ ਚਾਹੀਦਾ, ਇਹ ਤਾਂ ਗੱਲ ਠੀਕ ਹੈ ਤੁਹਾਡੀ। ਹਾਂਜੀ, ਥੈਂਕ ਯੂ। ਵਪਾਰਕ ਸੰਦੇਸ਼ਾਂ ਤੋਂ ਬਾਅਦ ਵਾਪਸ ਆਉਂਦੇ ਹਾਂ, ਹੋਰ ਕਾਲਰ ਜਿਹੜੇ ਤੁਸੀਂ ਹੋ ਉਹਨਾਂ ਨਾਲ ਸਾਰਿਆਂ ਨਾਲ ਗੱਲ ਕਰਦੇ ਹਾਂ। ਤੁਹਾਡੇ ਆਪਣੇ ਸਾਰਿਆਂ ਦੇ ਇਹ ਵਿਚਾਰ ਨੇ, ਤੁਸੀਂ ਜਿਹੜਾ ਆਪਣੀ ਮਨ ਦੀ ਗੱਲ ਕਹਿ ਸਕਦੇ ਹੋ, ਇਹਦੇ ਨਾਲ ਸਹਿਮਤ ਜਾਂ ਅਸਹਿਮਤ ਰੇਡੀਓ ਦਾ ਹੋਣਾ ਇਹ ਜ਼ਰੂਰੀ ਨਹੀਂ, ਤੁਹਾਡੀ ਆਪਣੀ ਆਵਾਜ਼ ਹੈ, ਤੁਸੀਂ ਗੱਲ ਕਰ ਸਕਦੇ ਹੋ। ਐਜ਼ ਲੌਂਗ ਐਜ਼ ਸਾਡੇ ਸ਼ਬਦ ਵਧੀਆ ਨੇ, ਕਿਸੇ ਦੇ ਖਿਲਾਫ਼ ਅਸੀਂ ਸਤਿਕਾਰਤ ਸ਼ਬਦ ਵਰਤਦੇ ਹਾਂ, ਤੁਸੀਂ ਆਪਣੀ ਗੱਲ ਕਰ ਸਕਦੇ। CRTC ਇਹ ਨਹੀਂ ਹੈ ਕਿ ਲੋਕਾਂ ਦੀ ਆਵਾਜ਼ ਬੰਦ ਹੋ ਗਈ, ਮੇਨ ਸਟ੍ਰੀਮ ਸੁਸਾਇਟੀ ਦੇ 980 ਵਰਗੇ ਕਦੇ ਸੁਣਿਓ, ਰੇਫ ਮੇਅਰ ਅਤੇ ਬਿਲ ਗੁੱਡ ਵਗੈਰਾ ਸੁਣੇ ਹੋਣਗੇ, ਜੇ ਅਸੀਂ ਇਹ ਲਵਾਦੇ ਥੱਲੇ ਵੀ ਨਹੀਂ ਜੀ ਇਹ ਤਾਂ ਬੋਲਣ ਨਹੀਂ ਦਿੰਦੇ, ਇਹ ਨਹੀਂ ਗੱਲ ਹੈ, ਤੁਸੀਂ ਆਪਣੀ ਗੱਲ ਕਰ ਸਕਦੇ ਹੋ। ਅਤੇ ਕੁਛ ਕਾਲਰ ਗੱਲਬਾਤ ਕਰਨੀ ਚਾਹੁੰਦੇ ਨੇ ਇਸ ਇਸ਼ੂ ਦੇ ਬਾਰੇ। ਲਾਈਨ ਨੰਬਰ 2 ਸਰ ਸਿਮਰਨਜੀਤ ਸਿੰਘ ਬੈਰੀ ਜੀ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਵੀਰ ਜੀ। ਹਾਂਜੀ ਸਰ, ਮੈਨੂੰ ਤਾਂ ਲੱਗਦਾ ਇਹਨਾਂ ਨੇ ਆਪਣੇ ਸਦੀ ਦੀਆਂ ਜਿਹੜੀਆਂ ਹੈਗੀਆਂ ਸੀਟਾਂ ਇਹਨਾਂ ਨੂੰ ਧੱਕਾ ਹੀ ਦੇ ਦਿੱਤਾ ਇਹਨਾਂ ਨੇ ਬਿਆਨ ਦੇ ਕੇ ਇਹਨੇ ਲਿਬਰਲ ਵਾਲਿਆਂ ਨੇ, ਕਿਉਂਕਿ ਇਹਨਾਂ ਨੇ ਕੈਲਕੂਲੇਸ਼ਨ ਵਗੈਰਾ ਕੀਤੀ ਹੋਣੀ ਵੀ ਇਹ ਤਾਂ ਸਾਡੇ ਹੱਥੋਂ ਸਲਿਪ ਜਾ ਹੀ ਰਹੀਆਂ ਸੀਟਾਂ, ਤੇ ਕਿਉਂ ਨਾ ਆਪਾਂ ਵਾਈਟ ਰੌਕ, ਸਾਊਥ ਸਰੀ ਜਿੱਥੇ ਆ ਜ਼ਿਆਦਾ ਫੱਟੇ ਲੱਗੇ ਆ, ਕੀਪ ਦਾ ਸਰੀ, RCMP ਇਹਨਾਂ ਨੂੰ ਹੋਲਡ ਕਰ ਲਈਏ। ਤੇ ਇਹਨਾਂ ਨੇ ਇੱਕ ਸਟ੍ਰੈਟਜੀ ਖੇਡੀ ਆ, ਇਹਨਾਂ ਨੇ ਸਾਰੇ ਪੰਜਾਬੀ ਜਿਹੜੇ ਆਪਣੇ MLA ਖੜੇ ਆ ਇੱਥੇ ਲਿਬਰਲ ਵੱਲੋਂ, ਉਹਨਾਂ ਨੂੰ ਧੱਕਾ ਹੀ ਦੇ ਦਿੱਤਾ ਇੱਕ ਤਰ੍ਹਾਂ ਨਾ, ਜੇ ਇਹਨਾਂ ਦੇ ਹੋਣੀ ਨੀ ਇਹ ਸੁਣ ਰਹੇ, ਜੇ ਕੱਲ ਨੂੰ ਇਹ ਜਿੱਤ ਵੀ ਜਾਂਦੇ ਤੇ ਇਹਨਾਂ ਦੇ ਇਹ ਕੀ ਇਹਨਾਂ ਦੇ ਮੁੱਦੇ ਹੱਲ ਕਰਨਗੇ। ਸਰੀ ਨੂੰ ਥਰਡ ਕਲਾਸ ਮਤਲਬ ਜਿਵੇਂ ਇੱਕ ਅਨਗੌਲੇ ਕੀਤਾ ਗਿਆ ਸਾਰਿਆਂ ਵੱਲੋਂ ਹੀ, ਉਹਨੂੰ ਤਾਂ ਤੀਜਾ ਹਸਪਤਾਲ ਆਉਣਾ ਚਾਹੀਦਾ ਸੀ ਜੀ ਵਾਦੀ ਦੇ ਹਿਸਾਬ ਨਾਲ, ਆਪਾਂ ਦੂਜੇ ਲਈ। ਮੈਂ ਇੱਕ ਹੀ ਮੇਰਾ ਇਹ ਆ ਵੀ 3 ਸਾਲਾਂ ਦੇ ਵਿੱਚ, 3 ਸਾਲਾਂ 'ਚ ਤਾਂ ਨਹੀਂ ਸਰੀ ਵੱਧ ਗਈ, 3 ਸਾਲਾਂ 'ਚ ਤਾਂ 30,000 ਬੰਦਾ ਆਇਆ, 6.5 ਲੱਖ ਬੰਦਾ ਹੈ, 17 'ਚ NDP ਵਾਲੇ ਆਏ ਨੇ, ਪਹਿਲਾਂ 12-13 ਸਾਲ ਲਿਬਰਲ ਨੇ ਰਾਜ ਕੀਤਾ, ਤੇ ਕਿਉਂ ਨਾ ਗੱਲ ਹੋਈ ਵੀ ਹਸਪਤਾਲ ਦੀ ਉਸ ਸਮੇਂ। ਹਾਂਜੀ ਬਿਲਕੁਲ ਸਹੀ ਗੱਲ, ਹੁਣ ਤਾਂ ਤੀਜਾ ਬਣਨਾ ਚਾਹੀਦਾ, 16 ਸਾਲ ਰਹਿ ਕੇ ਗਏ, ਚੰਗੀਆਂ ਧਾਂਦਲੀਆਂ ਕੀਤੀਆਂ ਇਹਨਾਂ ਨੇ, ਵਿੱਚ ICBC ਦੇਖ ਲਓ ਕਿੱਧਰ ਨੂੰ ਲੈ ਗਏ ਸਾਰੀ ਵਿੱਚੋਂ ਪੈਸਾ ਕੱਢ ਕੇ, ਇਹਨਾਂ ਨੂੰ NDP ਵਾਲਿਆਂ ਨੂੰ ਥੋੜਾ ਚਾਂਸ ਦੇਣਾ ਚਾਹੀਦਾ, ਚਲੋ ਜੇ 3-3 ਸਾਲ ਦੀ ਟਰਮ ਹੋਈ ਹੈ ਹਜੇ ਇਹਨਾਂ ਦੀ, ਵਾਹਵਾ ਕੰਮ ਇਹਨਾਂ ਨੇ ਵਿੱਚੋਂ ਕਰਦੇ ਆ ਪੂਰੇ, ਤੇ ਟਨਲ ਵਾਲਾ ਚਲੋ ਜਿਵੇਂ ਤੁਸੀਂ ਦੱਸਿਆ ਵੀ ਗਾਂ ਬੋਟਲ ਨੈਕ ਹੋ ਜੂ ਜਾਂ ਹੋਰ ਇਨਫਰਾਸਟ੍ਰਕਚਰ ਵੀ ਜੇ ਡਿਵੈਲਪ ਹੋਵੇ ਤਾਂ ਹੀ ਫਿਰ ਪੁਲ ਪਲ ਬਣਾਉਣ ਦੇ ਫਾਇਦੇ ਆ, ਇੱਧਰੋਂ 10 ਲਾਈਨਾਂ ਬਣਾ ਕੇ ਗਾਂ ਭੱਜੇ ਭੱਜੇ ਜਾਓ, ਗਾਂ ਜਾ ਕੇ ਫੇਰ ਮਰਜ ਹੋਈ, ਚਲੋ ਉੱਥੇ ਜਾ ਕੇ ਇਕੱਠਾ ਹੋ ਜੇ ਸਾਰਾ ਟ੍ਰੈਫਿਕ, ਤਾਂ ਉਹਦਾ ਕੋਈ ਫਾਇਦਾ ਨਹੀਂ, ਨਾਲੇ ਟੈਕਸ ਫੇਰ ਸਾਨੂੰ ਵੱਧ ਦੇਣਾ ਪਊ ਟੋਲ, ਫੇਰ ਜੇ ਟੋਲ ਦੇਣਗੇ ਫੇਰ ਲੋਕੀ ਭੱਜਣਗੇ ਐਲੈਕਸ ਦੇ ਦੂਜੇ ਪਾਸੇ ਨੂੰ, ਫੇਰ ਕੋਈ ਫਾਇਦਾ ਤਾਂ ਹੋਇਆ ਨੀ, ਉਹ 1 ਬਿਲੀਅਨ ਲਾ ਕੇ ਤੇ ਟੋਲ ਲਾ ਕੇ ਲੋਕਾਂ ਨਾਲ, ਜੇ ਟਨਲ ਨਾਲ ਸੋਲੂਸ਼ਨ ਨਿਕਲਦਾ ਥੋੜਾ ਬਹੁਤ। ਧੰਨਵਾਦ ਵੀਰ ਜੀ, ਥੈਂਕ ਯੂ। ਸੁਖੀ ਜੀ ਲਾਈਨ ਨੰਬਰ 2, ਲਾਈਨ ਨੰਬਰ 3 ਤੁਸੀਂ ਏਅਰ ਤੇ ਹੋ। ਹੈਲੋ, ਸਤਿ ਸ਼੍ਰੀ ਅਕਾਲ ਸਰ। ਸਤਿ ਸ਼੍ਰੀ ਅਕਾਲ ਵੀਰ ਜੀ। ਗੱਲ ਸਾਹਿਬ, ਮੈਂ ਸਭ ਤੋਂ ਪਹਿਲਾਂ ਤੱਕ ਬੇਨਤੀ ਇਹ ਕਰਨੀ ਚਾਹੁੰਦਾ ਕਿ ਕਦੇ ਵੀ ਇਹ ਸੋਚ ਕੇ ਵੋਟ ਨਾ ਪਾਏ ਕੋਈ ਸਾਡਾ ਕੈਂਡੀਡੇਟ ਹੈਗਾ, ਸਾਡਾ ਜਾਂ ਗੋਰਾ ਜਾਂ ਜੋ ਵੀ ਹੈਗਾ ਕਿਸੇ ਵੀ ਕਮਿਊਨਿਟੀ ਦਾ ਹੋਵੇ ਜੀ, ਪਲੀਜ਼ ਉਸ ਨੁਮਾਇੰਦੇ ਨੂੰ ਦੇਖ ਲਿਓ ਕਿ ਉਹਦੀ ਕੁਆਲਿਟੀ ਹੈਗੀ ਆ ਜਾਂ ਜਿਹੜੇ ਪਹਿਲਾਂ ਵੀ ਆਪਣੇ ਬਣਾਏ ਹੋਗੇ ਆ, ਕਦੀ ਉਹਨੇ ਬੋਲੇ ਵੀ ਹੈਗੇ ਜਾਂ ਮੂੰਹ ਦੇ ਵਿੱਚ ਘੁੰਗਣੀਆਂ ਪਾ ਕੇ ਉੱਥੇ ਬੈਠੇ ਹੈਗੇ, ਸਿਰਫ ਆਪਣੀਆਂ ਜੋਬਾਂ ਹੀ ਸੇਫ ਕੀਤੀਆਂ ਹੈਗੀਆਂ। ਬਾਕੀ ਹੁਣ ਜਿਹੜੀ ਗੱਲ NDP ਜਾਂ ਲਿਬਰਲ ਦੀ ਰਹਿ ਗਈ ਹੈਗੀ ਆ, ਲਿਬਰਲ ਵਾਲਿਆਂ ਨੇ ਇੱਕ ਦਹਾਕੇ ਤੋਂ ਉੱਪਰ ਰਾਜ ਕੀਤਾ ਆਪਣੇ BC ਦੇ ਵਿੱਚ, ਠੀਕ ਹੈ ਜੀ, ਜੋ ਕੁਛ ਉਹਨੇ ਕੀਤਾ ਲੋਕਾਂ ਦੇ ਸਾਰੇ ਸਾਹਮਣੇ ਹੈਗਾ, ਠੀਕ ਆ, ਉਹਨੇ ਵੀ ਕਈ ਕੰਮ ਕੀਤੇ ਹੈਗੇ ਆ, ਪਰ ਜਿਹੜਾ ਹਸਪੀਟਲ ਦਾ ਮੁੱਦਾ ਹਮੇਸ਼ਾ ਹੀ ਸਰੀ ਨੂੰ ਕਹਿ ਲਓ ਕਿ ਇਹਨੇ ਪਛਾੜ ਕੇ ਰੱਖਿਆ, ਕਿਸੇ ਨੇ ਵੀ ਉਸਨੂੰ ਪਹਿਲ ਨਹੀਂ ਦਿੱਤੀ ਹੈਗੀ, ਨਾ ਲਿਬਰ ਵਾਲਿਆਂ ਨੇ ਵੀ ਨਹੀਂ ਦਿੱਤੀ ਹੈਗੀ। ਹਸਪੀਟਲ ਤਾਂ ਜਿੱਦਾਂ ਹੁਣ ਕੋਲ ਕਹਿ ਰਿਹਾ ਕਿ ਤੀਜਾ ਹਸਪੀਟਲ ਬਣ ਜਾਣਾ ਚਾਹੀਦਾ ਸੀ, ਹੁਣ ਤਾਂ ਸਰੀ ਵਿੱਚ ਜਿੰਨੀ ਲੋਕੀ ਹੈਗੇ ਆ, ਉਹਨੇ ਵੀ ਲੱਕੜ ਦਾ ਮੁੰਡਾ ਦਿੱਤਾ ਹਮੇਸ਼ਾ, ਕਹਿ ਲਓ ਕਿ ਜੀ ਪਹਿਲਾਂ ਜ਼ਮੀਨ ਵੀ ਲਈ, ਉਹ ਜ਼ਮੀਨ ਨੂੰ ਵੀ ਵੇਚ ਕੇ ਖਾ ਗਏ, ਫਿਰ ਸਭ ਤੋਂ ਵੱਡਾ ਜਿਹੜਾ ICBC ਦੇ ਵਿੱਚ ਜਿੰਨਾ ਪੈਸਾ ਪਿਆ ਹੋਇਆ ਸੀਗਾ, ਉਹ ਜਿੰਨੇ ਵੀ ਇਹਨਾਂ ਦੇ CO ਸੀ ਉਹ ਆਪਸ ਵਿੱਚ ਹੀ ਪ੍ਰੋਫਿਟ ਵੰਡੀ ਗਏ, ਜਦੋਂ ਪੈਸੇ ਵੱਧ ਗਏ ਜਾਂ ਉਹਨੂੰ ਪੈਸਿਆਂ ਨੂੰ ਕੱਢ ਕੇ ਕਦੀ BC ਹਾਈਡਰੋ ਦੇ ਵਿੱਚ ਪਾਤੇ, ਕਦੀ ਹੋਰ ਪਾਸੇ ਲੈ ਗਏ, ਉਹ ਤਾਂ ਆਪਣੇ ਗਿੱਲ ਸਾਹਿਬ ਇੱਕ ਪੂਰ
ਜੇ ਗਿੱਲ ਸਾਹਿਬ ਤੁਹਾਡਾ ਬੱਚਾ ਜਾਂ ਮੇਰਾ ਬੱਚਾ ਅੱਜ ਇੰਸ਼ੋਰੈਂਸ ਕਰਾਉਣਾ ਚਾਹਵੇ ਨਵਾਂ, ਤਾਂ ਉਹ 5-6 ਹਜ਼ਾਰ ਤੋਂ ਘੱਟ ਉਹਦੀ ਇੰਸ਼ੋਰੈਂਸ ਨਹੀਂ ਹੁੰਦੀ, ਉਹ ਬੱਚਾ ਕਿੱਦਾਂ ਇੰਸ਼ੋਰੈਂਸ ਕਰਾ ਲੂਗਾ? ਵੀਰਵਾਰ ਨੂੰ ਸੁਖੀ ਜੀ ਇਸ ਤੇ ਇੱਕ ਘੰਟੇ ਦਾ ਟਾਕ ਸ਼ੋਅ ਕਰਨਾ 9 ਤੋਂ 10 ਵਜੇ ਤੱਕ ਵੀਰਵਾਰ ਨੂੰ, ਬਈ ਇਹ ਕੀ ਹੋ ਕੀ ਰਿਹਾ, ਇਹ ਇਹ ਜਿਹੜੇ ਬਾਹਰੋਂ ਆਏ ਨੇ ਅਤੇ ਉਹਨਾਂ ਨੂੰ 40% ਡਿਸਕਾਊਂਟ ਉੱਥੇ ਦਾ ਪੇਪਰ ਦਿਖਾ ਕੇ, ਸਾਡੇ ਜਵਾਕ ਜਿਹੜੇ ਨੇ ਉਹਨਾਂ ਨੂੰ ਕਿਉਂ ਪੀਨਲਾਈਜ਼ਡ ਕਰ ਰਹੇ ਨੇ, ਇਹ ਗੱਲ ਕਰਾਂਗੇ ਵੀਰਵਾਰ ਨੂੰ। ਹਾਂਜੀ, ਥੈਂਕ ਯੂ ਜੀ, ਥੈਂਕ ਯੂ, ਆਲਰੇਡੀ ਮੇਰੇ ਏਜੰਡੇ 'ਤੇ ਆ ਜੀ। ਬਲਜੀਤ ਸਿੰਘ ਮਾਨ ਜੀ ਆਖਰੀ ਕਾਲਰ, ਲਾਈਨ ਨੰਬਰ 1, ਤੁਸੀਂ ਏਅਰ 'ਤੇ ਹੋ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਗੱਲ ਸਾਹਿਬ। ਸਤਿ ਸ਼੍ਰੀ ਅਕਾਲ ਮਾਨ ਸਾਹਿਬ। ਹਾਂਜੀ, ਮੈਂ ਉਹ ਗੱਲ ਕਰਨੀ ਸੀਗੀ ਜੀ, ਉਹ ਭਾਈ ਸਾਹਿਬ ਕਰ ਹੀ ਗਏ, ਮੈਨੂੰ ਹੋ ਗਿਆ 2 ਹਫ਼ਤੇ ਤੁਹਾਨੂੰ ਮਿਲਾਉਂਦਾ, ਇਹਨੂੰ ਫੋਨ ਨਹੀਂ ਮਿਲਦਾ। ICBC ਵਾਲੇ, ਮੈਂ ਤਾਂ ਕਹਿਣਾ ਸੀਗਾ ਤੁਹਾਨੂੰ ਵੀ ਜਵਾਕਾਂ ਦਾ ਇੰਸ਼ੋਰੈਂਸ ਦਾ ਅੱਗੇ ਆਪਾਂ ਬਹੁਤ ਰੌਲਾ ਪਾਇਆ ਉਦੋਂ। ਸੈਟਰਡੇ ਥਰਸਡੇ ਨੂੰ ਕਰੂੰਗਾ ਜੀ 9 ਤੋਂ 10 ਵਜੇ ਤੱਕ। ਹਾਂਜੀ, ਤੇ ਇੱਕ ਗੱਲ ਹੋਰ ਆ ਜੀ, ਕੱਲ੍ਹ ਨਾ ਮੈਨੂੰ ਲਿਬਰਲ ਵਾਲਿਆਂ ਦਾ ਸਾਡੇ ਏਰੀਏ ਚੋਂ ਇੱਧਰੋਂ ਫੋਨ ਆਇਆ ਸ਼ਾਮ ਨੂੰ, ਅਸੀਂ ਤਾਂ ਮਿਸ਼ਨ 'ਚ ਰਹਿੰਦੇ ਹਾਂ ਵੀ ਤੁਸੀਂ ਵੀ ਕਿਹਨੂੰ ਲਾਈਕ ਕਰਦੇ, ਕਿਹਨੂੰ ਵੋਟ ਪਾਉਣੀ, ਕਿਵੇਂ ਕਰਨੀ ਹੈ, ਜੇ ਹੋਰ ਪਾਰਟੀ ਨੂੰ ਲਾਈਕ ਕਰਦੇ ਤਾਂ 3 ਨੰਬਰ ਨੱਪੋ, ਫਲਾਨਾ ਨੱਪੋ, ਮੈਂ 3 ਨੱਪਤਾ ਜੀ ਹੈਗਾ ਨਾ। ਤੇ 15 ਮਿੰਟਾਂ ਬਾਅਦ ਮੈਨੂੰ NDP ਵਾਲਿਆਂ ਦਾ ਫੋਨ ਆ ਗਿਆ। ਅੱਛਾ, ਉਹ ਕਹਿੰਦੇ ਕਹਿੰਦੇ ਵੀ ਹਾਂ ਵੀ ਉਹ ਜਿਵੇਂ ਇਹ NDP ਵਾਲੇ ਹੀ ਜਿਵੇਂ ਮੰਨ ਲਓ ਵੀ ਕਹਿੰਦੇ ਹੋਣਗੇ ਪਹਿਲਾਂ ਵੇਚਦੇ ਵੇਖੋ ਇੱਦਾਂ ਕਰਕੇ ਲੈਣ, ਹੋਰ ਤਾਂ ਮੁੜ ਕੇ ਆਪ ਫੋਨ ਕਰਦੇ, ਕਿਉਂ ਆਪਾਂ ਤਾਂ ਪਾਉਣੀ ਤਾਂ NDP ਨੂੰ ਆ, BC ਲਿਬਰਲ ਨੂੰ ਤਾਂ ਪਾਈ ਨੀ, ਕਿਉਂਕਿ ਕੰਜ਼ਰਵੇਟਿਵ ਆਏ ਸਾਰੇ ਇਹ ਆ, ਗਲਰਾਜ ਸਿੰਘ ਚੀਮਾ ਉਹਨੇ ਵੀ ਹੁਣ ਖੜੇ ਆ, ਉਹ ਫੈਡਰਲ ਚ ਦੂਜੀ ਲਿਬਰਲ ਹੁਣ ਤਾਂ ਇੱਥੇ ਇਸ ਨੂੰ ਇਹਨਾਂ ਵਾਲੀ ਨੂੰ ਪੈ ਜਾਂਦੇ ਆ। ਇਹ ਗੱਲ ਆਈਡੀਓਲੋਜੀ ਆ ਜਿਹੜੀ, ਪਲੀਜ਼ ਸਮਝੋ, BC ਲਿਬਰਲ ਆ ਜਿਹੜੀ ਉਹ ਫੈਡਰਲ ਲਿਬਰਲ ਤੇ BC ਲਿਬਰਲ ਦੋ ਅਲੱਗ ਪਾਰਟੀਆਂ ਨੇ, ਸਮਝਿਓ। BC ਲਿਬਰਲ ਜਿਹੜੀ ਹੈ ਉਹਦੀ ਆਈਡੀਓਲੋਜੀ, ਜੇ ਤੁਸੀਂ ਉਸ ਦੇ ਉਮੀਦਵਾਰ ਵੀ ਵੇਖਦੇ ਹੋ, ਮਸਲਨ ਡਾਇਨ ਵਾਰਡਸ BC ਲਿਬਰਲ ਦੀ ਲੀਡਰਸ਼ਿਪ ਲੜੇ ਅਤੇ ਉੱਧਰੋਂ ਕੰਜ਼ਰਵੇਟਿਵ ਦੇ ਉਹ MP ਰਹੇ। ਇਹ ਕਿਹਾ ਜਾਂਦਾ ਕਿ BC ਜਿਹੜੇ ਲਿਬਰਲ ਨੇ ਉਹ ਉਹਨਾਂ ਨਾਲ ਅਲਾਈਨ ਹੁੰਦੇ ਆ। NDP ਇੱਕ ਹੀ ਹੈ, ਪਰ 2-tier ਸਿਸਟਮ ਹੈ, ਫੈਡਰਲ NDP ਅਲੱਗ ਓਪਰੇਟ ਕਰਦੀ ਹੈ, ਸੂਬੇ ਦੀ NDP ਅਲੱਗ ਓਪਰੇਟ ਕਰਦੀ ਹੈ। ਸੋ ਲਿਬਰਲਜ਼ ਇੱਕ ਨਹੀਂ ਹੈ, ਫੈਡਰਲ ਲਿਬਰਲ ਅਲੱਗ ਨੇ, ਜਸਟਿਨ ਟਰੂਡੋ ਜੀ ਦੇ ਪ੍ਰਧਾਨ ਮੰਤਰੀ ਨੇ ਜਿਹੜੀ ਪਾਰਟੀ ਦੇ, ਆਹ ਲਿਬਰਲ BC ਲਿਬਰਲ ਅਲੱਗ ਹੈ, ਇਹਨੂੰ ਸਮਝੋ। ਇਹ ਸੀ ਅੱਜ ਦਾ ਹਰਜੀਤ ਸਿੰਘ ਗਿੱਲ ਸ਼ੋਅ। 604-729-1224 ਮੇਰਾ ਸੈੱਲ ਨੰਬਰ ਆ, ਤੁਹਾਡਾ ਕੋਈ ਸੁਝਾਅ ਹੋਵੇ ਵਟਸਐਪ ਅਤੇ ਟੈਕਸ ਲਈ 778-222-0600। ਵਪਾਰਕ ਵਾਧਿਆਂ ਲਈ ਮੈਨੂੰ ਜਾਂ ਦਫ਼ਤਰ 'ਚ ਫੋਨ ਕਰ ਸਕਦੇ ਹੋ। ਕੱਲ੍ਹ ਨੂੰ 9 ਵਜੇ ਮੈਂ ਫਿਰ ਪਹੁੰਚਦਾ ਤੁਹਾਡੀ ਸੇਵਾ ਦੇ ਵਿੱਚ। ਚੜ੍ਹਦੀ ਕਲਾ 'ਚ ਰਹੋ। ਧੰਨਵਾਦ, ਬਹੁਤ ਬਹੁਤ ਥੈਂਕ ਯੂ।